democracy right now is very similar to as if the walls of Berlin were on fire. If you are quiet when you recognize ongoing injustice anywhere in the world, you are 50% responsible for the actions that injustice will cause to anyone anywhere in the world. I ask all my brothers and sisters who are Australian, who believe in our young and free and fair system, to stand with us. Sikh political prisoners and how they should be freed. Very reason we wear a turban on our head is a sign that we carry a sovereign crown and we are first responsible, and our allegiance goes to our Guru Sahib, Guru Granth Sahib, who is our living Guru, and then second to whatever state or whatever allegiance you have. ਕੀ ਫਤਿਹ। ਪ੍ਰੋਗਰਾਮ ਆਪਾਂ ਨੂੰ ਪ੍ਰੋਗਰਾਮ ਦੀ ਜਿਹੜੀ ਇੰਟਰੋਡਕਸ਼ਨ ਆ ਅਤੇ ਉਹ ਆਪਾਂ ਥੋੜ੍ਹੀ ਦੇਰ ਬਾਅਦ ਕਰ ਲੈਂਦੇ ਹਾਂ, ਕਿਉਂਕਿ ਸਾਹਮਣੇ ਉਹਨਾਂ ਨੇ ਜਿਹੜੀ ਆਪਣੀ ਫਲੈਗ ਸੈਰੇਮਨੀ ਆ ਉਹਦੇ ਬਰਾਬਰ ਹੀ ਆਪਾਂ ਜਕਾਰੇ ਅਤੇ ਨਗਾਰਾ ਲਗਾਤਾਰ ਵਜਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਦੁਬਾਰਾ ਜਿਹੜਾ ਪ੍ਰੋਗਰਾਮ ਆ ਜਿਹੜੀ ਉਹਦੀ ਇੰਟਰੋਡਕਸ਼ਨ ਆ ਆਪਾਂ ਦੁਬਾਰਾ ਉਹ ਗੱਲ ਕਰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਪਹਿਲੋਂ ਕਿ ਜਿਹੜੀ ਇੱਥੇ ਸਾਰੀ ਸੰਗਤ ਆਈ ਆ ਉਹ ਕਿਰਪਾ ਕਰਕੇ ਇੱਧਰੋਂ ਇਸ ਟੇਬਲ ਤੋਂ ਆ ਕੇ ਸਾਰੇ ਜਣੇ ਇੱਕ ਇੱਕ ਨਿਸ਼ਾਨ ਸਾਹਿਬ ਜ਼ਰੂਰ ਲੈ ਲੈਣ, ਜਾਂ ਕਿਸੇ ਵੀਰ ਪਲੀਜ਼ ਤੁਸੀਂ ਸੇਵਾ ਕਰਕੇ ਸਾਰਿਆਂ ਨੂੰ ਇੱਕ ਇੱਕ ਜਿਹੜਾ ਨਿਸ਼ਾਨ ਸਾਹਿਬ ਉਹ ਜ਼ਰੂਰ ਦੇ ਦੇਣ। ਦੂਸਰੀ ਗੱਲ ਕਿ ਐਸੀ ਟੇਬਲ ਦੇ ਉੱਤੇ ਫਸਟ ਏਡ, ਫਾਇਰ ਐਕਸਟਿੰਗੁਇਸ਼ਰ ਇੱਧਰ ਆ, ਅਤੇ ਨਾਲ ਹੀ ਤੁਹਾਡੇ ਕੋਲ ਜਿਹੜਾ ਸਨ ਬਲੋਕ ਆ ਉਹ ਇੱਥੇ ਆ ਜੀ। ਇੱਧਰਲੀ ਸਾਈਡ ਕੁਰਸੀਆਂ ਪਈਆਂ ਆ। ਜਮਾ ਨਗਾਰੇ ਅਤੇ ਜਿਹੜੇ ਜਕਾਰਿਆਂ ਤੋਂ ਬਾਅਦ ਆਪਾਂ ਜੇ ਬਜ਼ੁਰਗਾਂ ਨੇ ਥੋੜ੍ਹੀ ਦੇਰ ਬੈਠਣਾ ਹੋਊਗਾ ਅਤੇ ਉਹਨਾਂ ਲਈ ਇੱਧਰਲੀ ਸਾਈਡ ਕੁਰਸੀਆਂ। ਸੋ ਕਿਰਪਾ ਕਰਕੇ ਸਾਰੇ ਸਿੰਘ ਜੀ ਜਿਹੜੇ ਜਕਾਰਿਆਂ ਦੇ ਵਿੱਚ ਹਿੱਸਾ ਲੈਣਗੇ ਉਹ ਜ਼ਰੂਰ ਇੱਧਰਲੀ ਸਾਈਡ ਅੱਗੇ ਆ ਜਾਣ। ਅਤੇ what we're going to do in the beginning is we'll skip the introduction for now. We'll start off with drums beating and jaicaras. Then after a while, after the whole procession, we'll go to the speeches. The idea behind it is to protest the flag raising that's occurring right opposite us in the Indian consulate. So today's protest is against the Indian Republic Day. And we're going to start off with the jakaras. Can I please ask everyone to hold their nishan sahibs up? ਬੇਨਤੀ ਹੈ ਜੀ ਕਿ ਸਾਰੇ ਜਾਣੇ ਆਪਣੇ ਨਿਸ਼ਾਨ ਸਾਹਿਬ ਇੱਦਾਂ ਉੱਪਰ ਨੂੰ ਕਰਕੇ ਫੜ ਲੈਣ ਜੀ ਪਲੀਜ਼।
ਤੇ ਆਪਾਂ ਜਕਾਰਿਆਂ ਦੀ ਝੜੀ ਲਾਉਣੀ ਆ, ਕੋਈ 5 ਨਹੀਂ ਕੋਈ 10 ਨਹੀਂ, ਜਿੰਨੇ ਲਾ ਸਕਦੇ ਆ ਆਪਾਂ। ਭਾਜੀ ਰੈਡੀ ਤੁਸੀਂ? ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, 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 ਕਿਰਪਾ ਕਰਕੇ ਉਧਰ ਨੂੰ ਮੂੰਹ ਕਰਕੇ ਇੱਕ ਵਾਰੀ ਆਪਾਂ ਫੇਰ ਜਕਾਰੇ ਬਜਾ ਦਈਏ ਜੀ, ਉਧਰ ਨੂੰ ਮੂੰਹ ਕਰਕੇ। ਬੋਲੇ ਸੋ ਨਿਹਾਲ, ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਇੱਕ ਵਾਰੀ ਫੇਰ 5 ਜਕਾਰੇ, ਫੇਰ ਆਪਾਂ ਪ੍ਰੋਟੈਸਟ ਸ਼ੁਰੂ ਕਰਦੇ ਹਾਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ, ਸ੍ਰੀ ਅਕਾਲ, ਸੋ ਨਿਹਾਲ, ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਸਾਰਿਆਂ ਦਾ। ਆਪਾਂ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਸਿੰਘ ਆ ਗਏ ਨੇ, ਤੇ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਸਵਾਗਤ ਆ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਹਰੇਕ ਦੇ ਕੋਲੇ ਇੱਕ ਚੋਇਸ ਸੀਗੀ ਕਿ ਉਹ ਅੱਜ ਘਰੇ ਰਹਿ ਸਕਦੇ ਸੀਗੇ, ਕਿ ਉਹ ਆ ਕੇ ਜਿਹੜੇ ਪੰਥ ਦਰਦੀ ਹੈ, ਜੇ ਪੰਥ ਪ੍ਰਸਤੀ, ਪੰਥ ਵਾਸਤੇ ਅੱਜ ਜਿਹੜਾ ਰੋਸ ਮੁਜ਼ਾਹਰਾ ਜਿਹੜਾ ਸਾਰੀ ਸੰਗਤ ਵੱਲੋਂ ਰੱਖਿਆ ਗਿਆ ਉਹਦੇ ਵਿੱਚ ਸ਼ਮੂਲੀਅਤ ਕਰਨ। ਸੋ ਆਪਾਂ ਜਿਹੜਾ ਪ੍ਰੋਗਰਾਮ ਆ ਉਹਦੀ ਇੰਟਰੋਡਕਸ਼ਨ ਤੋਂ ਪਹਿਲਾਂ ਤੇ ਉਹਦੇ ਮੁਕੰਮਲ ਤੋਂ ਪਹਿਲਾਂ ਇੱਕ ਦੋ ਜ਼ਰੂਰੀ ਜਿਹੜੀਆਂ ਬੇਨਤੀਆਂ ਉਹ ਕਰਨੀਆਂ ਸੀਗੀਆਂ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਨਿਸ਼ਾਨ ਸਾਹਿਬ ਨੇ ਹਮੇਸ਼ਾ ਕਿਰਪਾ ਕਰਕੇ ਆਪਾਂ ਉਹਨਾਂ ਨੂੰ ਚੜ੍ਹਦੀ ਕਲਾ 'ਚ ਹਮੇਸ਼ਾ ਉੱਪਰ ਨੂੰ ਰੱਖੀਏ ਜੀ। ਖਾਸ ਕਰਕੇ ਬੱਚੇ ਜੇ ਉਹ ਥੱਕਦੇ ਨੇ ਤੇ ਆਪਾਂ ਸਵਿਚ ਕਰ ਲੈਂਦੇ ਹਾਂ, ਕੋਈ ਹੋਰ ਉਹ ਜ਼ਿੰਮੇਵਾਰੀ ਲੈ ਲਵੇ। ਦੂਸਰੀ ਬੇਨਤੀ ਇਹ ਹੈ ਕਿ ਪਾਣੀ, ਕਿਉਂਕਿ ਅੱਜ ਥੋੜ੍ਹੀ ਗਰਮੀ ਦਾ ਮੌਸਮ ਆ, ਪਾਣੀ ਉਹ ਟਰੱਕ ਦੇ ਲਾਗੇ ਆ। ਮੈਨੂੰ ਲੱਗਦਾ ਜਿਹੜੇ ਲੰਗਰ ਵਾਲੇ ਸੇਵਾਦਾਰ ਨੇ ਉਹਨਾਂ ਨੇ ਅਰੇਂਜ ਕਰ ਲਿਆ ਜਾਂ ਕਰ ਲੈਣ ਪਲੀਜ਼। ਤੀਸਰੀ ਬੇਨਤੀ ਆ, ਕਿਉਂਕਿ UV ਇੰਡੈਕਸ ਬਹੁਤ ਹਾਈ ਆ ਅੱਜ ਧੁੱਪ ਕਰਕੇ, ਤੇ ਇੱਥੇ ਜਿਹੜਾ ਸਾਹਮਣੇ ਟੇਬਲ ਆ ਉਹਦੇ ਤੇ ਸਨ ਬਲੌਕ ਪਿਆ ਹੋਣਾ, ਨਹੀਂ ਹੈਗਾ ਤੇ ਮੈਨੂੰ ਲੱਗਦਾ ਉੱਥੇ ਪਿਆ ਆ। ਸੋ ਕਿਰਪਾ ਕਰਕੇ ਤੁਸੀਂ ਸਾਰੇ ਜਣੇ ਉਸ ਚੀਜ਼ ਦਾ ਖਿਆਲ ਰੱਖਣਾ। ਇੱਧਰਲੀ ਸਾਈਡ ਕੁਰਸੀਆਂ ਪਈਆਂ ਆ, ਤੇ ਜੇ ਧੁੱਪ ਵੱਧਦੀ ਆ ਤੇ ਆਪਾਂ ਇੱਕ ਮਾਰਕੀ ਹੋਰ ਲਗਾ ਲਾਂਗੇ, ਤੇ ਬਜ਼ੁਰਗ ਜਿਨ੍ਹਾਂ ਨੇ ਆਰਾਮ ਕਰਨਾ ਥੋੜ੍ਹੀ ਦੇਰ ਲਈ ਉਹ ਇੱਥੋਂ ਕੁਰਸੀਆਂ ਲੈ ਕੇ ਜਾ ਸਕਦੇ ਨੇ। ਤੇ ਇੱਕ ਵਾਰੀ ਫੇਰ ਸਾਰਿਆਂ ਦਾ ਤਹਿ ਦਿਲੋਂ ਬਹੁਤ ਸ਼ੁਕਰਾਨਾ, ਔਰ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਜਿਹੜਾ ਭੇਖੀ ਡੰਮ ਜਿਹੜਾ ਇੰਡੀਅਨ ਸਟੇਟ ਨੇ ਬਣਾ ਕੇ ਰੱਖਿਆ ਆ ਕਿ ਉਹ ਸਭ ਤੋਂ ਵੱਡੀ ਦੁਨੀਆ ਦੀ ਜਮਹੂਰੀਅਤ ਆ, ਉਹਨਾਂ ਜਿਹੜਾ ਸੰਵਿਧਾਨ ਆ ਉਹ ਸਭ ਤੋਂ ਵਧੀਆ ਦੁਨੀਆ ਦੇ ਵਿੱਚ। ਕਿਉਂਕਿ ਸਿੱਖਾਂ ਨੂੰ ਤਾਂ ਕਲੀਅਰਲੀ ਇਸ ਚੀਜ਼ ਪਤਾ ਆ ਕਿ 47 ਤੋਂ ਬਾਅਦ ਜਦੋਂ 84 ਵਾਪਰਦਾ ਆ ਦਰਬਾਰ ਸਾਹਿਬ 'ਤੇ ਅਟੈਕ ਤੇ ਨਸਲਕੁਸ਼ੀ ਹੁੰਦੀ ਹੈ ਆਪਣੀ ਨਵੰਬਰ ਦੇ ਵਿੱਚ, ਆਪਾਂ ਨੂੰ ਬਿਲਕੁਲ ਕਲੀਅਰ ਹੋ ਜਾਂਦਾ ਆ ਕਿ ਕਿਵੇਂ ਜਿਹੜਾ ਇਹਦਾ ਸੰਵਿਧਾਨ ਆ ਉਹ ਵਰਤਦੇ ਨਾ ਇੰਡੀਅਨ ਸਟੇਟ ਵਰਤ ਕੇ, ਭਾਵੇਂ BJP ਹੋਵੇ, ਕਾਂਗਰਸ ਹੋਵੇ ਜਾਂ ਜਿਹੜਾ ਵੀ ਹੋਰ ਕੋਈ ਪਾਰਟੀ ਹੋਵੇ, ਏਜੰਡਾ ਉਹਨਾਂ ਦਾ ਸਾਰਾ ਸੇਮ ਆ ਕਿ ਉਹਨਾਂ ਨੇ ਘੱਟ ਗਿਣਤੀਆਂ ਨੂੰ ਬਿਲਕੁਲ ਖ਼ਤਮ ਕਰਨਾ ਆ। ਹਿੰਦੂ ਰਾਸ਼ਟਰ ਤੇ ਹਿੰਦੂ ਤਵੀ ਦੀ ਜਿਹੜੀ ਆਈਡੀਓਲੋਜੀ ਆ ਉਹ ਮੋਹਰੇ ਲੈ ਕੇ ਆ ਰਹੇ ਨੇ। ਸੋ ਅੱਜ ਆਪਾਂ ਇੱਥੇ ਇਕੱਠੇ ਹੋਏ ਨੇ ਉਹਨਾਂ ਵਾਸਤੇ, ਮਤਲਬ ਉਹਨਾਂ ਦੇ ਅਗੇਂਸਟ ਜਿਹੜਾ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਉਹਨਾਂ ਦੇ ਅਗੇਂਸਟ ਜਿਹੜਾ ਰੋਸ ਮੁਜ਼ਾਹਰਾ ਆਪਣਾ ਉਹਨਾਂ ਦੇ ਵਾਸਤੇ ਆ। ਦੂਸਰੀ ਗੱਲ ਹੈਗੀ ਹੈ ਕਿ ਆਪ ਜੀ ਦੀ ਸਾਰੇ ਦੀ ਜਾਣਕਾਰੀ ਲਈ ਦੱਸਦੀ ਹੈ ਕਿ ਹੁਣ ਕੁਛ ਤੱਤ ਸਾਹਮਣੇ ਆਏ ਨੇ ਇਟਲੀ ਤੋਂ ਇੱਕ ਬੀਬੀ ਆ ਮਾਰਸੀਆ ਗੌਰਜ਼ਵ, ਸ਼ਾਇਦ ਉਹਦਾ ਨਾਮ ਆ, ਦੂਸਰਾ ਨਾਮ। ਉਹਨੇ ਇੱਕ ਕਿਤਾਬ ਜ਼ਾਹਰ ਕੀਤੀ ਹੈ ਜਿਹਦੇ ਵਿੱਚ ਜਿਹੜੀ ਹਿੰਦੂ ਨੈਸ਼ਨਲਿਸਟ ਨੇ, ਹਿੰਦੂ ਤਵੀ ਨੈਸ਼ਨਲਿਸਟ ਨੇ, ਜਦੋਂ ਉਹ ਆਪਣਾ ਸੰਵਿਧਾਨ ਕੱਢਦੇ ਸੀਗੇ 1925 ਦੇ ਵਿੱਚ, ਤਾਂ 1925 ਤੋਂ ਲੈ ਕੇ 1945 ਤੱਕ ਉਹ ਸਪੈਸੀਫਿਕਲੀ ਇਟਲੀ ਤੇ ਜਰਮਨੀ 'ਚ ਜਾਂਦੇ ਨੇ ਇਹਨੂੰ ਹਿਟਲਰ ਨੂੰ ਤੇ ਮੁਸਲਿਨ ਨੂੰ ਮਿਲਣ ਕਿ ਤੂੰ ਸਾਨੂੰ ਦੱਸ ਬਈ ਕਿਵੇਂ ਘੱਟ ਗਿਣਤੀਆਂ ਦੇ ਉੱਤੇ ਗਲਬਾ ਪਾ ਕੇ ਰੱਖਿਆ ਜਾ ਸਕਦਾ, ਤੂੰ ਸਾਨੂੰ ਮਦਦ ਕਰਕੇ ਜਿਹੜਾ RSS ਦਾ ਸੰਵਿਧਾਨ ਆ, ਜਿਹੜਾ ਹੁਣ ਤਕਰੀਬਨ ਇੰਡੀਆ ਦਾ ਸੰਵਿਧਾਨ ਬਣ ਹੀ ਚੁੱਕਾ ਆ, ਉਹਨੂੰ ਅਸੀਂ ਕਿਸ ਤਰੀਕੇ ਨਾਲ ਬਣਾਈਏ। ਸੋ ਇੱਥੋਂ ਆਪਾਂ ਨੂੰ ਪਤਾ ਲੱਗਦਾ ਆ ਕਿ ਜੋ ਇਹਨਾਂ ਦੀਆਂ ਅੱਜ ਤੋਂ 100 ਸਾਲ ਪਹਿਲਾਂ ਨੀਤੀਆਂ ਸੀਗੀਆਂ ਉਹ ਕੁਝ ਸਾਫ਼ ਨਹੀਂ ਸੀਗੀਆਂ, ਬਿਲਕੁਲ ਘਟੀਆ ਸੀਗੀਆਂ, ਔਰ ਹਮੇਸ਼ਾ ਉਹਨਾਂ ਨੇ ਜਿਹੜਾ ਉਹ ਹਿੰਦੂ ਤਵੀ ਦਾ ਜਿਹੜੀ ਸੋਚ ਆ ਉਹਨੂੰ ਹਮੇਸ਼ਾ ਪ੍ਰਮੋਟ ਕੀਤਾ, ਉਹਦੇ ਲਈ ਹਮੇਸ਼ਾ ਉਹ ਅੱਗੇ ਆਏ ਨੇ। ਇੱਕ ਚੀਜ਼ ਇਹ ਵੀ ਹੈ, ਸਾਹਮਣੇ ਇੱਕ ਅਸੀਂ ਪੋਸਟਰ ਪੜ੍ਹਦੇ ਸੀਗੇ ਪ੍ਰੋਟੈਸਟ ਦੇ ਵਿੱਚ, ਇਹਨਾਂ ਨੇ ਆਪਣੇ ਵੀਰਾਂ ਨੇ ਲਗਾਇਆ, ਉਹ ਕਹਿੰਦੇ ਵੀ ਜਿਹੜਾ ਤਿਰੰਗਾ ਇਹ ਵੀ ਇਹਨਾਂ ਦਾ ਸਕਾ ਨਹੀਂ, ਜਦੋਂ ਇਹਨਾਂ ਦਾ ਹਿੰਦੂ ਰਾਸ਼ਟਰ ਗਿਆ ਤੇ ਇਹਨਾਂ ਨੇ RSS ਵਾਲਾ ਜਿਹੜਾ ਫਲੈਗ ਆ ਉਹ ਇਹਨਾਂ ਨੇ ਇੰਡੀਆ ਦਾ ਫਲੈਗ ਕਰ ਦੇਣਾ ਹੈ। ਸੋ ਅੱਜ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਦਾ ਰੋਸ ਕਰਦੇ ਹਾਂ, ਜਿਹੜੇ ਹਿਸਾਬ ਦੇ ਨਾਲ ਇਹ ਆਪ ਦਾ ਸੰਵਿਧਾਨ ਵਰਤ ਕੇ ਘੱਟ ਗਿਣਤੀਆਂ ਦੇ ਉੱਤੇ ਨਸਲਕੁਸ਼ੀ ਵਰਤਾਉਂਦੇ ਨੇ। ਟਾਈਮ ਟੂ ਟਾਈਮ ਆਪਾਂ ਨੂੰ ਪਤਾ ਲੱਗਦਾ, ਇੱਕ ਕਲਾਸਿਕ ਐਗਜ਼ਾਮਪਲ ਜਿਹੜਾ ਤੁਸੀਂ ਕੱਲ੍ਹ ਪਰਸੋਂ ਸੁਣਿਆ ਹੋਣਾ ਕਿ ਰਾਮ ਰਹੀਮ ਨੂੰ ਛੱਡ ਦਿੰਦੇ ਨੇ 3 ਵਾਰੀ ਕੁਛ ਪਿਛਲੇ ਮਹੀਨਿਆਂ ਦੇ ਵਿੱਚ। 40 ਦਿਨ ਲਈ ਉਹ ਬਾਹਰ ਆਉਂਦਾ ਤੇ ਉਹ ਕੇਕ ਕੱਟਦਾ ਆ ਤਲਵਾਰ ਦੇ ਨਾਲ, ਤੇ ਉਹਨੂੰ ਇੱਕ ਨਾਇਕ ਵਜੋਂ ਇੱਕ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਆ। ਬਨਾਮ ਆਪਾਂ ਜਦੋਂ ਸਿੱਖ ਕੈਦੀਆਂ ਦੀ ਗੱਲ ਕਰਦੇ ਹਾਂ ਤੇ ਸਿੱਖ ਸਿਆਸੀ ਕੈਦੀ ਆ ਜਿਹੜੇ ਉਹ ਪੰਜਾਬ ਵਿੱਚ ਵੀ ਨਹੀਂ ਰੱਖੇ ਜਾਂਦੇ, ਤਿਹਾੜ ਜੇਲ੍ਹ ਦੇ ਵਿੱਚ ਨੇ, ਤੇ ਉਹਨਾਂ ਨੂੰ ਰਿਹਾਈ ਵਾਲਾ ਜਿਹੜਾ ਉਹਨਾਂ ਦਾ ਮੁੱਦਾ ਆ ਉਹ ਤਾਂ ਕੋਰਟ ਤੱਕ ਵੀ ਨਹੀਂ ਪਹੁੰਚਦੀ ਵੀ ਨਹੀਂ ਹੁੰਦੀ। ਸੋ ਇੱਦਾਂ ਦੀਆਂ ਹੁਣ ਆਪਾਂ ਹੌਲੀ ਹੌਲੀ ਇਸ ਪ੍ਰੋਗਰਾਮ ਦੇ ਦੌਰਾਨ ਉਦਾਹਰਨਾਂ ਦੇਵਾਂਗੇ, ਸਾਡੇ ਬੁਲਾਰੇ ਇਹਦੇ ਬਾਰੇ ਗੱਲ ਕਰਨਗੇ। ਅੱਗੇ ਇੱਕ ਚੀਜ਼ ਕਿ ਜਿਹੜੇ ਇੱਥੇ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੀ ਤੇ ਬਾਕੀ ਘੱਟ ਗਿਣਤੀਆਂ ਦੀ ਮੰਗ ਆ, ਆਸਟ੍ਰੇਲੀਆ ਦੇ ਸਿੱਖਾਂ ਦੀ ਜਿਹੜੀ ਘੱਟ ਗਿਣਤੀਆਂ ਦੀ ਤੇ ਸਿੱਖਾਂ ਦੀ ਤੇ ਘੱਟ ਗਿਣਤੀਆਂ ਦੀ ਜਿਹੜੀ ਮੰਗ ਆ ਉਹ UN ਚਾਰਟਰ ਦੇ ਅਧੀਨ ਆਉਂਦੀ ਆ, ਇੰਟਰਨੈਸ਼ਨਲ ਲਾਅ ਦੇ ਅਧੀਨ ਆਉਂਦੀ ਆ, ਤੇ ਆਸਟ੍ਰੇਲੀਆ ਦੇ ਜਿਹੜੇ ਲਾਅ ਨੇ ਉਹਨਾਂ ਦੇ ਅਧੀਨ ਆਉਂਦੀ ਆ। ਉਸ ਤੋਂ ਬਾਹਰ ਸਾਡੀ ਕੋਈ ਮੰਗ ਨਹੀਂ, ਉਹ ਆਪ ਅਲਾਉ ਕਰਦੇ ਨੇ ਤੇ ਆਪ ਇੱਥੇ ਜਿਹੜੀ ਆਪਾਂ ਨੂੰ ਪਰਮਿਸ਼ਨ ਮਿਲੀ ਆ ਉਹ ਇਸ ਚੀਜ਼ ਦੇ ਹਮਾਇਤੀ ਨੇ। ਅੱਗੇ ਅਸੀਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦੇ ਹੋਏ ਜਾਣਕਾਰੀ ਲਈ ਦੱਸ ਦਈਏ ਕਿ ਸਾਡੇ ਨਾਲ ਅੱਜ 3 ਤੇ 4 ਫ੍ਰੀਲੈਂਸ ਮੀਡੀਆ ਵਾਲੇ ਜੁੜੇ ਹੋਏ ਨੇ,
ਉਹਨਾਂ ਦਾ ਮੈਂ ਨਾਮ ਲਊਂਗਾ ਥੋੜੀ ਦੇਰ ਦੇ ਵਿੱਚ। ਹੋ ਸਕਦਾ ਵੀ ਆਪ ਜੀ ਨੂੰ ਆ ਕੇ ਉਹ ਥੋੜੇ ਸ਼ਬਦਾਂ ਦੇ ਵਿੱਚ ਪੁੱਛਣ ਵੀ ਤੁਹਾਨੂੰ ਅੱਜ ਕਿਵੇਂ ਮਹਿਸੂਸ ਹੋ ਰਿਹਾ ਆ, ਅੱਜ ਤੁਹਾਡਾ ਮੈਸੇਜ ਕੀ ਆ, ਤੇ ਤੁਸੀਂ ਬਿਲਕੁਲ ਉਹਨਾਂ ਨੂੰ ਦੱਸਣਾ, ਕਿਉਂਕਿ ਇਸ ਚੈਨਲਾਂ ਰਾਹੀਂ ਪਿਛਲੀ ਵਾਰੀ 23,000 ਵਿਊ ਆਏ ਸੀਗੇ ਆਪਾਂ ਨੂੰ ਆਪਣੀ ਪ੍ਰੋਟੈਸਟ 'ਤੇ, ਬਹੁਤ ਦੂਰ ਤੱਕ ਲੈ ਮੈਸੇਜ ਲੈ ਕੇ ਜਾਂਦੇ ਨੇ। ਅੱਗੇ ਜਿਹੜੀ ਗੱਲ ਹੈ ਆਪਾਂ ਪ੍ਰੋਟੈਸਟ ਸ਼ੁਰੂ ਕਰਨ ਤੋਂ ਪਹਿਲਾਂ 5 ਮਿੰਟ ਅੰਗਰੇਜ਼ੀ 'ਚ ਉਹਨਾਂ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਟੁਡੇ ਵੀ ਆਰ ਹੇਅਰ as representatives of the Sikh community and other minorities of the South Asian, specifically the Indian continent. Today we are here to condemn and protest against the Indian Republic, the Indian Republic Day. The Indian Republic Day is celebrated as an epitome of the so-called self-proclaimed largest secular and democratic country in the world. They are breeding faster than rats are at the moment, and they have this Nazi-like fascist ideology that is promoting a particular agenda through the Indian state mechanism that is specifically designed to eradicate and completely annihilate with whatever method possible, either through carnage, systematic cleansing, drugs or genocide, to completely eradicate minorities and Sikhs in India. We want to also clarify that at this point, and then I'll repeat this request again in Punjabi, that there's a poster just at the front here. I think it says anti-Hindu, anti-India is not anti-Hindu. We want to let you know that the Sikh faith has never ever or will never ever advocate against anybody's faith. Our fight is not against the Hindus, our fight is not against the Islam religion or any other religion, but our fight is against the Hindu Tavi tyranny, the particular ideology that is bringing about the so-called cult of nationalism in India. And this cult of nationalism has got its roots in Italy and in Germany, when the nationalist RSS leaders of India in 1925 to 1945 go to Mussolini and go to Hitler to specifically ask them for an input in how to better design their constitutional agenda that brings about constitutional slavery. So our protest here today is to highlight those constitutional slavery India is using right now to kill the rights of Indian minorities. Hello. Our particular demand here today is to stop the bluff and is to stop the so-called pretense of the largest democracy in the world. They are not the largest democracy in the world. They probably are because they're multiplying faster than rats are, so that credit can go to them. But anything else is a complete bluff. Our call here today is also to our fellow Australians, because as Nobel Peace Prize Desmond Tutu says, if you are quiet when you recognize ongoing injustice anywhere in the world, you are 50% responsible for the actions that injustice will cause to anyone anywhere in the world. So we call upon our Sikh brothers as well, Australian brothers as well and sisters as well, to help us through this protest, to understand what we are here for, understand our demands, and show in good faith what Australia believes fair and young, that we are together in this fight. Our demands, or the demands of the Sikhs and the minorities in India at the moment, are well within the UN Charter of Laws. You can look that up. Well within the international law and well within the Australian law. If they weren't, we wouldn't have our police brothers just looking over and smiling at us and looking at us and saying, yes, we are here for you. So sorry, I can't see you guys, but thank you for being here. The last bit before we start this particular protest is just to let you know about what we are going to be doing here today. We'll have a combination of speakers who will speak both in English and Punjabi.
you guys are more than welcome to during the ongoing of the protest to ask somebody any specific questions you may have. Obviously, they will have a right to say yes or no, but they are more than welcome to do that. And we want to specifically welcome everybody in terms of free media that are here today, because one of the systematic constitutional slavery points that the Indian government is carrying out today or is going on at the moment is systematic eradication of free media in India. And it's now called, it's not even called Modi media, it's now called Godi media. Godi is actually stands for the word lap. So the entire media plays in the lap of Modi is the idea why it's called Godi media, because it rhymes with Modi as well. And Godi media essentially just means state-controlled media that only speaks to promote nationalism, nationalism that is Nazi-like and fascist. So we are here today. We are going to be the second state in the world when it comes down to Sikh diaspora to carry out today's protests. So specifically Sikh diaspora. The Sikhs in Melbourne have already carried out their protest. I believe it's almost finishing right now. They have been in front of the Indian consulate to send out the same message. We are going to be the second. And God bless this land, because sunrise occurs here first, so we get to lead the world a bit on that way. Followed by, there's one in Punjab, there was one overnight. So this is the Indian occupied side of Punjab. And there'll be one today, and then obviously a couple of protests to follow in America and Canada. So this is actually a series of different protests. There's a couple of free media channels that run out of America at this moment who are going to be covering these different protests for everyone to see. So ਆਪਾਂ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜਾ ਅੱਜ ਦਾ ਪ੍ਰੋਟੈਸਟ ਆ, ਤੁਸੀਂ ਸਾਰਿਆਂ ਨੇ ਵਰਲਡ ਸਿੱਖ ਪਾਰਲੀਮੈਂਟ ਦੀ ਪ੍ਰੈਸ ਰਿਲੀਜ਼ ਦੇਖ ਲਈ ਹੋਣੀ ਆ। ਉਸ ਪ੍ਰੈਸ ਰਿਲੀਜ਼ ਦੇ ਵਿੱਚ ਸਾਰੀ ਪੰਥ ਪ੍ਰਸਤੀ ਤੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਸਿੱਖ ਜਾਂ ਪੰਜਾਬੀ ਆਰਗੇਨਾਈਜੇਸ਼ਨਸ ਨੇ, ਭਾਈਚਾਰਾ ਸਾਰਾ ਆਪਣਾ, ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਜਿੱਥੇ ਜਿੱਥੇ ਵੀ ਹੈਗੇ ਨੇ ਉਹ ਆ ਕੇ ਇੰਡੀਅਨ ਕੌਂਸੂਲੇਟ ਦੇ ਸਾਹਮਣੇ ਪ੍ਰੋਟੈਸਟ ਕਰਨ। ਆਪਾਂ ਦੂਜਾ ਸ਼ਹਿਰ ਹੁੰਦੇ ਹਾਂ 26 ਤਰੀਕ ਨੂੰ, ਪਹਿਲਾਂ ਮੈਲਬਨ ਸੀ, ਹੁਣ ਪਰਥ ਆ। ਪਰਥ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਆ, ਫਿਰ ਬਾਅਦ 'ਚੋਂ ਅਮਰੀਕਾ, ਜਦੋਂ ਉੱਥੇ 26 ਤਰੀਕ ਹੁੰਦੀ ਆ ਅਮਰੀਕਾ, ਅਤੇ ਫਿਰ ਕੈਨੇਡਾ ਦੇ ਵਿੱਚ ਵੀ ਆ। ਸੋ ਮੈਂ ਬੇਨਤੀ ਕਰੂੰਗਾ, ਪਹਿਲੇ ਬੁਲਾਰੇ ਆਪਣੇ ਨੇ, ਜਿਹੜੇ ਪਹਿਲੇ ਬੁਲਾਰੇ ਨੇ ਉਹਨਾਂ ਦੇ ਥਿੰਕ ਸੱਟ ਲੱਗੀ ਹੋਈ ਆ, ਥੋੜ੍ਹਾ ਜਿਹਾ ਬ੍ਰੇਕ ਰਿਕੁਐਸਟ ਕਰ ਰਹੇ ਨੇ। ਪਹਿਲੇ ਬੁਲਾਰੇ ਨੂੰ ਬੇਨਤੀ ਕਰੂੰਗਾ ਕਿ ਦਵਿੰਦਰ ਸਿੰਘ, ਇਹਨਾਂ ਨੇ ਸ਼ੁਰੂ ਤੋਂ ਜਦ ਦੇ ਇਹਨਾਂ ਨੇ ਇਸ ਕਾਜ਼ਜ਼ ਨੂੰ ਸਪੋਰਟ ਕੀਤਾ। ਬੰਦੀ ਸਿੰਘਾਂ ਦੀ ਹਮੇਸ਼ਾ ਇਹਨਾਂ ਨੇ ਗੱਲ ਕੀਤੀ ਆ। ਮੈਂ ਬੇਨਤੀ ਕਰੂੰਗਾ ਕਿ ਉਹ ਜਿਹੜੀ ਗੱਲ ਆ 1-2 ਮਿੰਟ ਲਈ ਪੰਜਾਬੀ ਆਪਣੀ ਇੰਗਲਿਸ਼ ਵਿੱਚ ਕਵਰ ਕਰ ਦੇਣ, ਕਿ ਜਿਹੜਾ ਫ੍ਰੀਲੈਂਸ ਮੀਡੀਆ ਉਹਨਾਂ ਨੂੰ ਪਤਾ ਲੱਗ ਜਾਵੇ ਤੁਹਾਡੀ ਸਪੀਚ ਕਾਹਦੇ ਬਾਰੇ ਹੈ। ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਵਿਚਾਰ ਸਾਂਝੇ ਕਰਨਗੇ। ਦਵਿੰਦਰ ਸਿੰਘ here is going to be our first speaker. You'll see that there's a poster just right behind us on the truck, and it speaks about releasing freeing up Sikh political prisoners. Now these prisoners have been, most of them, in Indian jails outside Punjab for almost 32 years beyond their release dates. This is not because they are in jail for 32 years, and most of the allegations that have been put on them are pure allegations of when they stood up for their faith and what they believed in. On the contrary, there is a rapist and a murderer called Ram Rahim who has been released for the third time for 40 days on parole because he had to carry out some functions, and he's welcomed like a hero when he's presented a big cake and asked to cut that with a sword, as if getting out of jail is almost what a hero carries out. So can I please welcome Davinder Singh on the stage to share his views on this, and I request everyone to please face this way. Obviously, when you see a bit of activity on the other side, we are not allowed to cross the road. We are not supposed to. ਬੇਨਤੀ ਹੈ ਜੀ, ਜੋ ਦੂਜੀ ਸਾਈਡ 'ਤੇ ਕੁਛ ਵੀ ਆਪਾਂ ਕਿਸ ਵੀ ਤਰ੍ਹਾਂ ਦੀ ਹਰਕਤ ਦੇਖਦੇ ਆ, ਕੋਈ ਆਉਂਦਾ ਜਾਂਦਾ, ਆਪਾਂ ਰੋਡ ਨਹੀਂ ਕ੍ਰੋਸ ਕਰਕੇ ਪਾਰਲੀ ਸਾਈਡ ਜਾਣਾ, ਬਟ ਤੁਸੀਂ ਉੱਧਰ ਨੂੰ ਮੂੰਹ ਕਰਕੇ ਨਿਸ਼ਾਨ ਸਾਹਿਬ ਲਹਿਰਾ ਕੇ ਅਤੇ ਜਕਾਰੇ ਅਤੇ ਜਿਹੜੇ ਨਗਾਰੇ ਵਾਲੇ ਸਿੰਘ ਆ ਉਹ ਫਿਰ ਤੁਹਾਡੇ ਨਾਲ ਨਗਾਰਿਆਂ ਨਾਲ ਜਿਹੜਾ ਆਪਣਾ ਸ਼ਮੂਲੀਅਤ ਕਰਨਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बोले सो निहाल देख देख पंथ की राज करेगा। सारियां समूह संगतां नूं वाहिगुरू जी का खालसा वाहिगुरू जी की फतेह। बहुत बहुत धन्यवाद तुसीं सारे इत्थे आए अपना समा कढ के एंड many thanks to all the media group who are here today to support us. बंदी ਸਿੰਘਾਂ ਦੇ मुद्दे ते आपां इत्थे आए हैं वो देखण नूं तो बड़ा एक मसला इदां पेश करते हैं जिद्दां किसी क्रिमिनल नूं अंदर बंद किया है तो उस तो बाद उन्होंने बड़िया मुश्किलों ने रिहा नहीं करते। पर जे देखा जाए तो ये अगे तुहाडे दिमाग ते तुहाडे मनां ते एक्चुअली सट मारना चाहुंदे ने कि तुहाडी अगली जनरेशनां जिहड़ियां ने वो डरन जदों इन्हां दी हिस्टरी देखण कि जिहड़े बंदे 30-30 साल तो बंद ने या 40-40 साल तो बंद ने ते उन्होंने नहीं तुसीं गवर्नमेंट छड्डदी ते अगे मावां बच्चिआं नूं थोड़ा जिहा डरा के रखण कि तुसीं इदां दा काम नहीं करना। तो बेसिकली ये जिहड़े अंदर जेलों च बंद ने जां उन्होंने नहीं छड्ड रहे उहदे पिछे सब तो वड्डा जिहड़ा कारण है वो यही है कि अगलियां जिहड़ियां नस्लां ने अगली जनरेशनां ने कि उन्हां दे मन दे विच इक डर पैदा किया जाए कि कानून तो उपर उठ के भी जिहड़ी सरकार आ वो कुछ भी कर सकती है। तो थोड़ी जी बेनती की सी इन्हों ने क्योंकि दूसरे मीडिया वाले भी है कि थोड़ा जिहा आपां दे विच भी इन्हां दे नाल रूबरू होना है। Thanks again for all these media groups for coming here. We are here today just to protest against the policy of Indian government against the one nation, one language and one religion rule. So this is what they're planning to introduce largest spoken language, which is Hindi. They want to introduce to everywhere in India. They want it to introduce in every state, and they're promoting only one religion all over the country. So by saying them a democratic, it's not a democratic way to just promote a one religion, one language. So it's exactly the way opposite of Australian democracy, where the multiculturalism is promoted. So over here, we are supported if we want to learn our language, if we want to teach our language, or we want to appear differently to anybody. But in India, it's going actually all the opposite way. So this is why we are here. So we are opposing the new policies, the new rules, the new agendas, so which can't be seen in the constitution, but they are applied everywhere, and you can actually view them if you see all the news or social media. So we have never accepted independence because it hasn't come through the right way. It was actually given us by chance, not by choice. So sooner the British left India, the power actually came to the wrong people, and this legacy has been continued. So one of the British statesmen, Winston Churchill, actually stated, he says, sooner the British are going to leave India, the country will be in the hands of goons and the looters. And actually the country worked hard to prove him right. So there is no judiciary, there is no actually independent courts. The police is not independent, even the military is not independent. It actually has been used by the government time to time to suppress anybody who actually stand against the Indian government. So these political prisoners are a pretty good example of them. Like even if the constitution doesn't allow them to free speech, and they've been jailed for 20 years or 14 years, and it's still
over 10 years or so, and they're still in the jail. And the government actually doesn't want to answer to anybody. There's nobody in the UN who actually raises these concerns, and the government actually always skip these questions as well. And these prisoners, actually, they're not terrorists. They're not criminals. They have a clean history. The only thing is they have raised their voice against the government policies, and the government actually put them in a jail, and they are there for the last 32 years. And the family members, most of them had been died or gone away, or the police actually misplaced them, and there's nobody there who actually can run to the courts, go to the politicians or so. So this is basically a straight threat to the people who actually can stand for their rights in the future. So they actually want to scare the people away. So not only in our state, only in Punjab, but in a lot of other states in India where there are a lot of mining industries. So all these media is owned by the government or the capitalists, we can say. And these capitalists actually want to recover their land, which are full of resources. And these lands are actually captured not by their choice, but they actually are moved from there. And while they're moved from there, and to spread the hatred, these people are mostly, which are the tribal communities. They're not much educated in our terms, we can say, and they are just pushed away. They are actually killed in the fake encounters. They are labeled as Marxists. They are labeled as communists, and that's how they started. They just misuse them. They just misplace them, and all these people who actually own these lands, which are worth billions, and these people you can see in the big cities, and they're left there on the foot payments, and they're begging there, but they actually own all these resources. They actually the natives for not hundreds of years, but thousands of years. But what happens, all this Indian media, they actually label them as Marxist or terrorist and spread hatred against them. So the capitalists actually can own their land, and the people who actually protest against these policies, they are against kept as a political prisoners. So there are a lot of political prisoners, not just from Punjab, but from the other states as well. And they are being rotting in the jails just because their lands have a lot of resources. They don't want to give to the rich mining companies. And in the contrary, the poor people in India, they are denied rights in the justice system. They're not looked after. There's nobody there. And you probably go one or twice, and then you're knocked down. So the government actually enjoys to promote the criminals. The criminals actually are good politicians there, and in the recent years they have been promoted well. And we just, as mentioned, these world's the biggest rapists who actually have raped hundreds of women, not 1, 2, or 3. And he's actually, the government is planning to set him free. They just sending him out on parole for 10, 20 days, and after again a month, they send him again out for the parole. So they're making a platform to release him free because it's a big political figure. So the human rights, basically, in India, they actually not looked after. There's nobody there. The Indian actually media doesn't promote it to the overall in the world. They actually tries to cut it off. Even on the social media, they actually ban the Facebook pages or Twitter or so. So the thing doesn't come out. So it's pretty much compared to China, but it's another way around. They have their own way to do it. Promoting this one religion, one country, one language, one country, and especially promoting all these rapists and criminal people, it's actually gonna put India in the very, very dark hands, and we don't have a good future there. So we always hear
We always here for injustice, not only just for our state, but if it happened in any other state or any other country, we can be approached all the time. We'll be here all the time. So this is what we are here for. We just have written a lot of emails, memorandum to the government, but end of the day, they don't have any simple answer. So we'll be here again. If it doesn't go through, we'll be here every year. And I thank you everybody for coming here and thank you for your support. ਸਾਰੇ ਵੀਰਾਂ ਦਾ ਤੁਹਾਡਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਕੰਪਲੇਂਟਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ ਕਿ ਆ ਨਹੀਂ ਹੋ ਰਿਹਾ ਪਰ ਉਹ ਨਹੀਂ ਹੋ ਰਿਹਾ, ਪਰ ਤੁਹਾਨੂੰ ਵੀ ਪਤਾ ਕਿ ਜਿਹੜਾ ਸਾਡਾ ਇੰਡੀਆ ਦਾ ਸਿਸਟਮ ਹੈ ਉਹਦੇ ਵਿੱਚ ਈਮੇਲਾਂ ਕਰਨ ਦੇ ਨਾਲ ਜਾਂ ਮੈਮੋਰੈਂਡਮ ਦੇ ਨਾਲ ਜਾਂ ਬੇਨਤੀਆਂ ਕਰਨ ਦੇ ਨਾਲ ਨਾਲ ਕੁਛ ਨਹੀਂ ਹੁੰਦਾ। ਉੱਥੇ ਬੇਨਤੀਆਂ ਕਰਦੇ ਆ ਜਾਂ ਲਿਖ ਕੇ ਦਿੰਦੇ ਆ, ਉਹਨਾਂ ਲੋਕਾਂ ਦੀ 30 40 ਸਾਲ ਉਮਰ ਜਿਹੜੀ ਜੇਲ੍ਹ 'ਚ ਲੰਘੀ ਹੈ। ਪਰ ਸਾਡੀ ਛੋਟੀ ਜਿਹੀ ਕੋਸ਼ਿਸ਼ ਹੋ ਸਕਦਾ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰ ਪਿੱਛੇ ਨੇ ਜਾਂ ਉਹਨਾਂ ਨੂੰ ਪਤਾ ਲੱਗੇ ਵੀ ਕੁਝ ਮੁੱਠੀ ਭਰ ਲੋਕ ਹੈਗੇ ਨੇ ਦੁਨੀਆ ਦੇ ਵਿੱਚ ਜਿਹੜੇ ਸਾਡੀ ਸਪੋਰਟ ਕਰਦੇ ਨੇ ਜਾਂ ਜਿਨ੍ਹਾਂ ਨੂੰ ਸਾਡੀ ਫਿਕਰ ਆ, ਤਾਂ ਹੋ ਸਕਦਾ ਕਿ ਉਹਨਾਂ ਦੇ ਥੋੜ੍ਹੇ ਜਿਹੇ ਹੌਸਲੇ ਬੁਲੰਦ ਹੋ ਜਾਣ, ਹੋ ਸਕਦਾ ਉਹਨਾਂ ਨੂੰ ਥੋੜ੍ਹੀ ਜਿਹੀ ਖੁਸ਼ੀ ਮਿਲ ਜੇ। ਅਤੇ ਇਹਦੇ ਨਾਲ ਹੀ ਮੈਂ ਆਪਣੀ ਸਮਾਪਤੀ ਕਰਦਾ ਹਾਂ। ਭਾਜੀ ਨੂੰ ਬੇਨਤੀ ਹੈ ਜੀ ਥੋੜ੍ਹਾ ਨਗਾੜਾ ਵਜਾ ਦਿਓ ਇੱਕ ਵਾਰੀ, ਥੋੜ੍ਹਾ ਜਿਹਾ ਸਾਰਿਆਂ 'ਚ ਜੋਸ਼ ਆ ਜੇ, ਇੱਕ ਵਾਰੀ ਜਕਾਰਾ ਵਜਾਉਣਾ ਜ਼ਿਆਦਾ ਜ਼ੋਰ ਦੇ ਨਾਲ। ਬੋਲੇ ਬਹੁਤ ਜੀ ਦਵਿੰਦਰ ਸਿੰਘ ਹੋਣਾ ਦਾ। ਅਗਲੇ ਬੁਲਾਰੇ ਨੂੰ ਬੇਨਤੀ ਆ ਹਰਮਿੰਦਰ ਸਿੰਘ ਹੋਣਾ ਨੂੰ ਕਿ ਉਹ ਸਟੇਜ 'ਤੇ ਆਉਣ। ਉਹਨਾਂ ਨੇ ਆਪਣੀ ਜਿਹੜੀ ਸਪੀਚ ਆ ਉਹਨਾਂ ਨੇ ਆਧਾਰਿਤ ਸਾਰੇ ਸੰਵਿਧਾਨਿਕ ਗੁਲਾਮੀ ਦੇ ਜਿਹੜੇ ਵਿਸ਼ੇ ਆ ਥੋੜ੍ਹਾ ਉਹਨਾਂ ਨੂੰ ਟੱਚ ਕਰਨਗੇ। ਬੇਨਤੀ ਹੈ ਜੀ ਉਹਨਾਂ ਕੋਲ ਸਮਾਂ 10 ਤੋਂ 15 ਮਿੰਟ ਆ ਜੀ, ਪਲੀਜ਼ ਤੁਸੀਂ ਸਟੇਜ 'ਤੇ ਆਓ। While Harvinder Singh, our next speaker, is coming up on stage, the very good point that Mr. Davinder Singh raised was Sikhs have never signed the Indian Constitution. We've rejected it from day one. So really their Republic Day has never been ours. And that's why we are protesting here today, because we're completely different. We stand up for the rights of minorities. Can I please ask Harvinder Singh to come and share his views?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੇਖਦੇ ਹਾਂ ਜੀ ਕਿ 26 ਜਨਵਰੀ 15 ਅਗਸਤ ਦੇ ਵਿੱਚ ਆਪਾਂ ਦੁਨੀਆ ਭਰ ਦੇ ਵਿੱਚ ਸਿੱਖ ਵਿਰੋਧ ਕਰਦੇ ਆ ਰਹੇ 84 ਤੋਂ ਲੈ ਕੇ ਅੱਜ ਤੱਕ, ਤੇ ਉਹਨਾਂ ਦਾ ਵਿਰੋਧ ਕਰਨ ਦਾ ਮਸਲਾ ਉੱਥੇ ਹੀ ਖੜੇ ਹੈ। ਕੋਈ ਵੀ ਮਸਲੇ ਇੰਡੀਅਨ ਗਵਰਨਮੈਂਟ ਵੱਲੋਂ ਸੌਰਟ ਆਊਟ ਨਹੀਂ ਕੀਤੇ ਗਏ ਅੱਜ ਤੱਕ। ਖੈਰ ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ ਗੁਲਾਮੀ ਦੀ। ਤੇ ਆਪਾਂ ਨੂੰ ਦੇਖੋ ਕਿ ਵੀ ਇਹਨਾਂ ਨੇ ਪੰਜਾਬ ਲਈ ਵੀ ਕੋਈ ਵੀ ਅੱਜ ਤੱਕ ਫੈਸਲਾ, ਜਦੋਂ ਦਾ ਹਿੰਦੁਸਤਾਨ ਜਾ ਇੱਕ ਵੀ ਫੈਸਲਾ ਮੈਨੂੰ ਦੱਸੋ ਕੋਈ ਹੈ ਨਾ ਕਿ ਵੀ ਇਹਨਾਂ ਨੇ ਹੱਕ 'ਚ ਕੀਤਾ ਹੋਵੇ। ਹਰ ਇੱਕ ਫੈਸਲਾ ਇਹਨਾਂ ਨੇ ਜੋ ਵੀ ਕੀਤਾ, ਚਾਹੇ ਹਿਮਾਚਲ ਨੂੰ ਅੱਡ ਕੀਤਾ, ਚਾਹੇ ਪੰਜਾਬ ਦੇ ਪਾਣੀਆਂ ਦਾ ਫੈਸਲਾ ਹੋਵੇ, ਚਾਹੇ 84 ਪੰਜਾਬ 'ਚ ਜੋ ਕੁਛ ਵਾਪਰਿਆ, ਚਾਹੇ ਹਿੰਦੁਸਤਾਨ 'ਚ ਜੋ ਕੁਛ ਵਾਪਰਿਆ, ਉਸ ਤੋਂ ਬਾਅਦ ਚਾਹੇ ਆ ਸਿੱਖ ਪੋਲੀਟੀਕਲ ਪ੍ਰਿਜ਼ਨਰਸ ਦਾ ਜਿਹੜਾ ਮਸਲਾ 1995 ਤੋਂ ਲੈ ਕੇ ਹੁਣ ਤੱਕ ਚੱਲਦਾ ਆ ਰਿਹਾ, ਤੇ ਚਾਹੇ ਕਿਸਾਨੀ ਹੋਵੇ, ਕੋਈ ਇੱਕ ਵੀ ਫੈਸਲਾ ਪੰਜਾਬ ਦੇ ਹੱਕ 'ਚ ਨਹੀਂ ਆਇਆ। ਤੇ ਕਈ ਵਾਰੀ ਆਪਾਂ ਨੂੰ ਇੱਦਾਂ ਲੱਗਦਾ ਹੁੰਦਾ ਕਿ ਵੀ ਜਿਹੜਾ ਕਿਸਾਨੀ ਦੇ ਲਈ ਇਹਨਾਂ ਨੇ ਜਿਹੜੀ ਬਿਜਲੀ ਫ੍ਰੀ ਕੀਤੀ ਹੈ ਪੰਜਾਬ ਦੇ ਵਿੱਚ, ਉਹ ਬਹੁਤ ਤਕੜਾ ਆਪਣੇ ਹੱਕ 'ਚ ਫੈਸਲਾ। ਬਟ ਇੱਦਾਂ ਨਹੀਂ, ਸਾਨੂੰ ਦੂਜੇ ਪਾਸੇ ਵੀ ਰਹਿ ਕੇ ਸੋਚਣਾ ਪੈਣਾ ਕਿ ਉਹਨਾਂ ਨੇ ਪੰਜਾਬ ਦੀ ਬਿਜਲੀ ਫ੍ਰੀ ਕਰਕੇ ਪੰਜਾਬ ਦਾ ਪਾਣੀ ਚੋਰੀ ਕਰ ਰਹੇ ਆ। ਉਹ ਬਿਜਲੀ ਦਾ ਸਭ ਤੋਂ ਵੱਡਾ ਡਰਾਬੈਕ ਇਹ ਹੈ ਕਿ ਸਿੱਖ ਜਿਹੜੇ ਆ ਉਹਦਾ ਵਿਰੋਧ ਕਰਨਾ ਛੱਡ ਚੁੱਕੇ ਆ। ਪੰਜਾਬ ਦੇ ਪਾਣੀਆਂ ਦਾ ਹੱਕ ਲੈਣ ਦਾ ਜਿਹੜਾ ਉਹ ਮਸਲਾ ਉਹ ਚੱਕਣਾ ਛੱਡ ਚੁੱਕੇ ਆ ਸਿੱਖ। ਖੈਰ ਇਹ ਜਿਹੜਾ ਸਾਰਾ ਹਾਂਜੀ ਸਾਰਾ ਮਸਲਾ ਆਪਾਂ ਨੂੰ 200 ਸਾਲ ਪਿੱਛੇ ਜਾ ਕੇ ਵਿਚਾਰਨਾ। ਤੁਸੀਂ ਇਹਨਾਂ ਦੇ ਪੋਡਕਾਸਟ ਚੈੱਕ ਕਰ ਲਓ ਅੱਜ ਦੀ ਵਿੱਚ ਜਿਹੜੇ ਪਏ। ਹੈਲੋ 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 ਹਾਂਜੀ, ਆਨਲਾਈਨ ਪੋਡਕਾਸਟ ਚੈੱਕ ਕਰੋਗੇ ਜਦੋਂ ਇਹਨਾਂ ਦੇ UPH ਦੀਆਂ ਤਿਆਰੀਆਂ ਕਰਾਉਂਦੇ ਆ, ਆਨਲਾਈਨ ਚੈਨਲਸ ਬਣੇ ਹੋਏ YouTube ਤੇ, IAS IPS ਦੇ ਜਿਹੜੇ ਬਣ ਕੇ ਆਉਂਦੇ, ਜਿਹੜੇ ਸਿਸਟਮਾਂ ਦਾ ਸਿਲੇਬਸ ਪੜ੍ਹ ਕੇ, ਉਹਦੇ ਵਿੱਚ ਜੋ ਤੁਸੀਂ ਦੇਖਦੇ ਆ ਸਿੱਖ ਰਾਜ ਕਿਵੇਂ ਗਿਆ, ਐਂਗਲੋ ਸਿੱਖ ਵਾਰ ਬਾਰੇ ਜਦੋਂ ਇਹ ਸਟਾਰਟ ਕਰਦੇ ਤੇ ਉਹਦੇ 'ਚ ਸੁਣਨ ਵਾਲਿਆਂ ਨੂੰ ਇੱਦਾਂ ਹੀ ਲੱਗਦਾ ਕਿ ਵੀ ਤੇਜ ਸਿੰਘ, ਲਾਲ ਸਿੰਘ ਤੇ ਗੁਲਾਬ ਸਿੰਘ ਸਾਰੇ ਸਿੱਖ ਹੀ ਸੀ। ਇਹਨਾਂ ਸਾਰੇ ਵਰਤਾਰਿਆਂ ਵਿੱਚੋਂ, ਗਦਾਰੀਆਂ ਵਿੱਚੋਂ ਇਹਨਾਂ ਨੇ ਆਪ ਦਾ ਕਿਰਦਾਰ ਇੱਕ ਵਾਰੀ ਪਾਸੇ ਲੈ ਕੇ ਬਹਿ ਗਏ ਇਹ, ਤੇ ਤੁਹਾਨੂੰ ਹੀ ਸੁਣਨ ਵਾਲੇ ਨੂੰ ਇੱਦਾਂ ਲੱਗਦਾ ਕਿ ਸਿੱਖ ਹੀ ਗਦਾਰ ਸੀ, ਇਹਨਾਂ ਨੇ ਆਪ ਦਾ ਰਾਜ ਗਵਾਇਆ। ਉਹ ਸਭ ਤੋਂ ਵੱਡਾ ਡਰਾਬੈਕ ਹੈ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਹੀ ਕੁਐਸਚਨ ਕਰਨਗੀਆਂ, ਤੇ ਇਹ ਬੜੀਆਂ ਵਧੀਆ ਗੁੱਡ ਬੁੱਕਸ 'ਚ ਬਹਿ ਗਏ ਉਹਦੇ ਵਿੱਚ ਆ ਕੇ। ਸੇਮ ਐਜ਼ 1947 ਵੇਲੇ ਇਹ ਆਪਾਂ ਨੂੰ ਇੱਦਾਂ ਰੀਅਲਾਈਜ਼ ਕਰਨ ਲਾਤਾ ਇਹਨਾਂ ਨੇ ਕਿ ਜੇ ਕਿਤੇ ਪੰਜਾਬ ਉਦੋਂ ਅੱਡ ਹੋ ਜਾਂਦਾ, ਪੰਜਾਬ ਦੇ ਉੱਤੇ ਦੂਜੇ ਦਿਨ ਪਾਕਿਸਤਾਨ ਨੇ ਜਾਂ ਹੋਰ ਕਿਸੇ ਮੁਲਕ ਨੇ ਕਬਜ਼ਾ ਕਰ ਲੈਣਾ ਸੀਗਾ। ਜਦ ਕਿ ਵਰਤਾਰਾ ਇਹ ਹੈ, ਸਾਨੂੰ ਵਿਚਾਰਨ ਦੀ ਲੋੜ ਇਸ ਚੀਜ਼ ਬਾਰੇ ਹੈ ਕਿ World War I ਦੇ ਵਿੱਚ ਕਿੰਨੇ ਸਿੱਖਾਂ ਨੂੰ ਵਿਕਟੋਰੀਆ ਕ੍ਰਾਸ ਮੈਡਲਸ ਮਿਲੇ। 23 ਵਿੱਚੋਂ 17 ਵਿਕਟੋਰੀਆ ਕ੍ਰਾਸ ਮੈਡਲ ਸਿੱਖਾਂ ਦੀ ਝੋਲੀ ਆ ਕੇ ਪਏ ਆ। ਉੱਥੋਂ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਸਿੱਖਾਂ ਨੂੰ ਅਸੀਂ ਐਜ਼ ਆਪਦੇ ਬਾਰਡਰਸ ਸਿਕਿਉਰ ਕਰਨ ਲਈ ਯੂਜ਼ ਕਰਨਾ, ਕਿਉਂਕਿ ਇਹਨਾਂ ਦੇ ਜਿਹੜੇ ਲੀਡਰਸ ਸੀਗੇ ਉਹ ਸਾਰੇ ਗੱਲ ਕਰਦੇ ਸੀਗੇ ਕਿ ਇੱਕ ਗੱਲ ਤੇ ਚਪੇੜ ਵੱਜਣੀ ਤੇ ਦੂਜੀ ਅੱਗੇ ਕਰ ਦਿਓ। ਕਿ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਕਿਰਦਾਰਾਂ ਵਾਲੇ ਲੋਕ ਜਾਂ ਲੀਡਰ ਜਾਂ ਜਿਨ੍ਹਾਂ ਦੇ ਆਈਡਲ ਇਹੋ ਜਿਹੇ ਹੋਣ, ਉਹ ਆਪਦੇ ਬਾਰਡਰ ਸਿਕਿਉਰ ਹਥਿਆਰਾਂ ਦੀਆਂ ਨੋਕਾਂ 'ਤੇ ਕਰ ਸਕਦੇ ਸੀਗੇ? ਕਦੇ ਵੀ ਨਹੀਂ। ਇਹਨਾਂ ਨੇ ਸਿੱਖਾਂ ਨੂੰ ਵਰਤਿਆ ਬੜੇ ਵਧੀਆ ਤਰੀਕੇ ਨਾਲ ਕਿ ਵੀ ਸਿੱਖਾਂ ਨੂੰ ਹੀ ਇਹਨਾਂ ਨੇ ਬਾਰਡਰਸ 'ਤੇ ਭੇਜਿਆ ਤੇ ਸਿੱਖ ਹੀ ਸ਼ਹੀਦ ਹੋਏ। ਤੇ ਆਪਣਾ ਹੀ ਇੱਕ ਤਰੀਕੇ ਕੌਨਫੀਡੈਂਸ ਲੋ ਕਰਨ ਲਈ ਕਹਿ ਦਿੰਦੇ ਆ ਕਿ ਵੀ ਤੁਹਾਡੇ ਉੱਤੇ ਦੂਜੇ ਦਿਨ ਕਬਜ਼ਾ ਕਰ ਲੈਣਾ ਸੀਗਾ ਪਾਕਿਸਤਾਨ ਨੇ। ਫਿਰ ਆਉਂਦੀ ਸੀ ਗੱਲ ਹਿਮਾਚਲ ਦੀ। ਇਹਨਾਂ ਨੇ ਹਿਮਾਚਲ ਨੂੰ ਬਿਨਾਂ ਪੁੱਛੇ ਦੱਸੇ ਅੱਡ ਕਰਤਾ ਤੇ ਕਹਿਤਾ ਜੀ ਕਿ ਉਹਨਾਂ ਨੇ ਆਪਦਾ ਕਲਚਰ ਜਿਹੜਾ ਆ ਜਾਂ ਆਪਦੀ ਜਿਹੜੀ ਉਹਨਾਂ ਦੀ ਪੁਰਾਣਾ ਸੱਭਿਆਚਾਰ ਆ ਉਹਨੂੰ ਬਚਾਉਣ ਲਈ ਇਹਨਾਂ ਨੇ ਵੱਖਰੇ ਕਾਨੂੰਨ ਲਾ ਦੇ ਕਿ ਤੁਸੀਂ ਉੱਥੇ ਜਾ ਕੇ ਆਪਦਾ ਕੋਈ ਬੰਦਾ ਵੀ ਜ਼ਮੀਨ ਨਹੀਂ ਖਰੀਦ ਸਕਦਾ ਪੰਜਾਬ ਤੋਂ ਜਾ ਕੇ ਜਾਂ ਦੂਜੇ ਸੂਬਿਆਂ ਤੋਂ ਜਾ ਕੇ। ਉਹ ਕਾਨੂੰਨ ਇਹਨਾਂ ਨੇ ਹਿਮਾਚਲ ਲਈ ਤਾਂ ਵਰਤਤਾ, ਪਰ ਉਹਦੇ ਅਧੀਨ ਇਹਨਾਂ ਨੇ ਜਿਹੜਾ ਭਾਖੜਾ ਨੰਗਲ ਡੈਮ ਸੀਗਾ ਜੀ, ਨੌਰਥ ਇੰਡੀਆ ਦੇ ਵਿੱਚ ਇਹਨਾਂ ਨੂੰ ਪਤਾ ਸੀਗਾ ਕਿ ਜੇ ਕਿਤੇ ਅਸੀਂ ਖੁਸ਼ਹਾਲੀ ਲਿਆਉਣੀ ਆ, ਸਾਨੂੰ ਬਿਜਲੀ ਦੀ ਲੋੜ ਆ, ਸਾਨੂੰ ਪਾਣੀ ਵਧੀਆ ਤਰੀਕੇ ਨਾਲ ਭੇਜਣ ਦੀ ਲੋੜ ਆ। ਤੇ ਇਹਨਾਂ ਨੇ ਭਾਖੜਾ ਡੈਮ ਜਿਹੜੇ ਫੁੱਟਪ੍ਰਿੰਟਸ ਆ, ਬਲੂ ਪ੍ਰਿੰਟਸ ਆ, ਉਹਦੇ 47 ਤੋਂ ਪਹਿਲਾਂ ਬਣਾਉਣੇ ਸ਼ੁਰੂ ਕਰਤੇ ਸੀ ਅੰਗਰੇਜ਼ਾਂ ਵੱਲੋਂ। ਤੇ ਉਹ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੇ ਉਸ ਚੀਜ਼ ਨੂੰ ਵੀ ਵਰਤਣਾ, ਤਾਂ ਹੀ ਇਹਨਾਂ ਨੇ ਪੰਜਾਬ ਨੂੰ ਆਪਦੇ ਵੱਲ ਕੀਤਾ ਉਦੋਂ। ਤੇ ਜਿਹੜੇ ਮਾਸਟਰ ਤਾਰਾ ਸਿੰਘ ਨਾਲ ਵਰਬਲੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹ ਤੋੜੇ ਫਿਰ ਇਹਨਾਂ ਨੇ, ਤੇ ਉਹ ਪਾਣੀ ਵਰਤਿਆ। ਫਿਰ ਹੌਲੀ ਹੌਲੀ ਤੁਹਾਡੀ ਜਿਹੜੀ ਇਹਨਾਂ ਨੇ ਉਹ ਤੁਹਾਨੂੰ ਲੋਲੀਪੌਪ ਇਹ ਦਿੱਤਾ ਕਿ ਵੀ ਤੁਹਾਡਾ ਹੱਕ ਹੋਊਗਾ ਇੱਥੇ, ਜਿਹੜਾ ਆਫੀਸ਼ੀਅਲੀ ਜੋ ਕੁਛ ਵੀ ਹੋਊਗਾ ਭਾਖੜਾ ਡੈਮ ਦਾ ਉਹ ਤੁਸੀਂ ਰਨ ਕਰੋਗੇ। ਹੌਲੀ ਹੌਲੀ ਇਹਨਾਂ ਨੇ 2022 'ਚ 100% ਉਹਦਾ ਹੱਕ ਪੰਜਾਬ ਕੋਲੋਂ ਖੋਲ੍ਹਿਆ। ਸੇਮ ਐਜ਼ ਫੇਰ ਲਾਰਾ ਲਾਇਆ ਇਹਨਾਂ ਨੇ ਚੰਡੀਗੜ੍ਹ ਦਾ। ਤੁਹਾਨੂੰ ਕਿਹਾ ਗਿਆ ਕਿ ਤੁਸੀਂ ਪਿੰਡ ਦਿਓ, ਅਸੀਂ ਤੁਹਾਨੂੰ ਰਾਜਧਾਨੀ ਦੇਵਾਂਗੇ ਤਾਂ ਜੋ ਪੰਜਾਬ ਕੋਲੇ ਰਾਜਧਾਨੀ ਹੋਊਗੀ ਆਪਦੀ।
ਉਹ ਤੁਸੀਂ ਪਿੰਡ ਦਿੱਤੇ ਆਪਦੇ, ਅਗਲਿਆਂ ਨੇ ਰਾਜਧਾਨੀ ਦਾ ਲਾਰਾ ਲਾ ਕੇ ਹੁਣ 2022 'ਚ ਹੌਲੀ ਹੌਲੀ ਸਟੈਪ ਬਾਈ ਸਟੈਪ ਕਦੇ ਇਹਨਾਂ ਨੇ ਸੈਂਟਰਲ ਦੇ ਜਿਹੜੇ ਉੱਥੇ ਗਵਰਨਮੈਂਟ ਆਫੀਸ਼ੀਅਲਸ ਦੇ ਕਾਨੂੰਨ ਲੱਗਦੇ ਸੀਗੇ ਜੌਬਾਂ ਦੇ, ਉਹ ਸੈਂਟਰ ਦੇ ਸੀਗੇ, ਹੌਲੀ ਹੌਲੀ ਇਹਨਾਂ ਨੇ ਪੰਜਾਬ ਤੋਂ ਕੱਢ ਕੇ ਸੈਂਟਰ 'ਤੇ ਕਰਤੇ, ਫਿਰ ਇਹਨਾਂ ਨੇ ਤੁਹਾਡੀ ਰਿਜ਼ਰਵੇਸ਼ਨ ਵੀ ਕਰਤੀ ਇਹਨਾਂ ਨੇ 2022 'ਚ, ਉਹਦਾ ਵੀ ਤੁਸੀਂ ਹੱਕ ਗਵਾ ਬੈਠੇ ਆ। ਅਤੇ ਪੰਜਾਬੀ ਮਾਂ ਬੋਲੀ ਹਰ ਵਾਰੀ ਇਹ ਕੋਸ਼ਿਸ਼ ਕਿਉਂ ਕਰਦੇ ਆ, ਸਾਨੂੰ ਸੋਚਣਾ ਪੈਣਾ ਹਰ ਇੱਕ ਮਸਲਾ ਕਿ ਵੀ ਪੰਜਾਬੀ ਮਾਂ ਬੋਲੀ ਨੂੰ ਵੀ ਇਹਨਾਂ ਨੇ ਤੁਹਾਡੇ ਕੋਲੋਂ ਖੋਹਣ ਦੀ ਕੋਸ਼ਿਸ਼ ਕੀਤੀ ਪੰਜਾਬ 'ਚੋਂ ਵੀ। ਅਤੇ ਪੰਜਾਬ ਦੇ ਉਹ ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੇ ਅਗੇਂਸਟ ਜਾ ਕੇ ਆਪਦੀ ਮਾਂ ਬੋਲੀ ਹਿੰਦੀ ਲਿਖਾਈ? ਉਹ ਕਿਹੜਾ ਸਿਸਟਮ ਸੀਗਾ ਜਿਨ੍ਹਾਂ ਨੇ ਪੰਜਾਬ ਦੇ ਟੋਟੇ ਕਰਾਉਣ ਦੇ ਹੱਕ 'ਚ ਖੜੇ ਅਤੇ ਪੰਜਾਬ ਦੀ ਮਾਂ ਬੋਲੀ ਹਿੰਦੀ ਕਰਾਉਣ ਦੀ ਜਿਨ੍ਹਾਂ ਨੇ ਜ਼ੋਰ ਪਾਇਆ, ਅਤੇ ਉਹਨਾਂ ਲੀਡਰਾਂ ਨੂੰ ਇਹਨਾਂ ਨੇ ਇੱਕ ਸ਼ਹੀਦ ਦਾ ਦਰਜਾ ਦਿੱਤਾ ਅਤੇ ਅੰਮ੍ਰਿਤਸਰ ਦੇ ਵਿੱਚ ਬੁੱਤ ਲਾਇਆ ਉਸ ਲੀਡਰ ਦਾ? ਉਹ ਕਿਹੜੇ ਲੋਕ ਆ ਜਦੋਂ 84 ਜਾਂ ਕਿਹੜਾ ਸਿਸਟਮ ਹੈ ਜਦੋਂ 84 ਵਾਪਰਦੀ ਹੈ ਅਤੇ ਕਾਂਗਰਸ ਜਿੱਤਦੀ ਹੈ ਵੀ ਹਿੰਦੁਸਤਾਨ ਦੇ ਵਿੱਚ ਰਿਕਾਰਡ ਤੋੜਦੀਆਂ ਵੋਟਾਂ 'ਤੇ? ਉਹ ਕਿਹੜਾ ਸਿਸਟਮ ਹੈ ਜਦੋਂ ਬਾਬਰੀ ਮਸਜਿਦ ਨੂੰ ਢਾਹਿਆ ਜਾਂਦਾ ਅਤੇ ਫਿਰ ਅਡਵਾਨੀ ਜਿੱਤਦਾ ਰਿਕਾਰਡ ਤੋੜਦੀਆਂ ਵੋਟਾਂ 'ਤੇ? ਫਿਰ ਉਹੀ ਸਿਸਟਮ ਹੈ ਜੀ ਜਿਹੜਾ 2002 ਦੇ ਵਿੱਚ ਗੋਧਰਾ ਕਾਂਡ ਹੁੰਦਾ, ਸਮਝੌਤਾ ਐਕਸਪ੍ਰੈਸ ਉਸ ਤੋਂ ਬਾਅਦ ਹੁੰਦਾ ਜਦੋਂ ਬੰਬ ਬਲਾਸਟ ਕੀਤਾ ਜਾਂਦਾ ਉਹਦੇ ਵਿੱਚ, ਅਤੇ ਉਹਦੇ ਵਿੱਚ ਹੀ 2007-08 ਦੇ ਵਿੱਚ ਨਾਸਿਕ ਵਾਲੇ ਪਾਸੇ ਬਲਾਸਟ ਕੀਤੇ ਜਾਂਦੇ ਆ, ਅਤੇ ਉਹ ਬੜਾ ਸਾਫ਼ ਸੁਥਰਾ ਕਿਰਦਾਰ ਲੈ ਕੇ ਜੇਲ੍ਹਾਂ 'ਚੋਂ ਬਾਹਰ ਆ ਕੇ ਅੱਜ ਮੈਂਬਰ ਆਫ ਪਾਰਲੀਮੈਂਟ ਬਣੀ ਹੋਈ ਹੈ ਬੀਬੀ ਉਹ। ਅਤੇ ਉਹ ਸਾਨੂੰ ਵਿਚਾਰਨਾ ਪੈਣਾ ਕਿਉਂਕਿ ਇਹਨਾਂ ਨੇ ਕਦੇ ਵੀ ਇਨਸਾਫ ਜਸਟਿਸ ਇਹਨਾਂ ਨੇ ਇੰਡੀਆ 'ਚ ਕਦੇ ਡਿਲੀਵਰ ਨਹੀਂ ਕਰਨਾ ਮਿਨੋਰਟੀਜ਼ ਨੂੰ। ਇਹਨਾਂ ਨੇ ਸਿੱਖਾਂ ਦਾ ਜੈਨੋਸਾਈਡ ਕੀਤਾ, ਇਹਨਾਂ ਨੇ ਮੁਸਲਮਾਨਾਂ ਦਾ ਜੈਨੋਸਾਈਡ ਕੀਤਾ, ਇਹਨਾਂ ਨੇ ਕ੍ਰਿਸਚੀਅਨਸ ਦਾ ਜੈਨੋਸਾਈਡ ਕੀਤਾ। 95 ਦੇ ਵਿੱਚ ਇਹਨਾਂ ਨੇ ਕ੍ਰਿਸਚੀਅਨ ਪਰਿਵਾਰ ਆਸਟ੍ਰੇਲੀਅਨ ਮਿਸ਼ਨਰੀ ਸੀਗਾ ਜਿਹਨੂੰ ਇਹਨਾਂ ਨੇ ਜਿਉਂਦਿਆਂ ਸਾੜ ਦਿੱਤਾ, ਪਰ ਇਹਨਾਂ ਨੂੰ ਕੁਐਸਚਨ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ। ਤੁਸੀਂ ਆਪਣੇ ਪੰਜਾਬ ਦੇ ਪਾਣੀਆਂ ਦੀ ਗੱਲ ਕਰੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ, ਤੁਸੀਂ ਅੱਤਵਾਦੀ। ਤੁਸੀਂ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੋ, ਤੁਸੀਂ ਅੱਤਵਾਦੀ। ਪੂਰੇ ਹਿੰਦੁਸਤਾਨ ਦੇ ਕਿਸਾਨ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ ਦਿੱਲੀ ਦੇ ਵਿੱਚ, ਕਿਸੇ ਨੂੰ ਅੱਤਵਾਦੀ ਨਹੀਂ ਕਿਹਾ ਗਿਆ, ਪਰ ਤੁਹਾਨੂੰ ਅੱਤਵਾਦੀ ਕਿਹਾ ਗਿਆ। ਤੁਸੀਂ ਰੈਫਰੈਂਡਮ ਦੀ ਗੱਲ ਕਰਦੇ ਹੋ, ਤੁਸੀਂ ਅੱਤਵਾਦੀ। ਮੈਨੂੰ ਦੱਸੋ ਬਈ ਆਪਾਂ ਜਾਈਏ ਤਾਂ ਜਾਈਏ ਕਿੱਥੇ? ਕਿਹੜੇ ਸੰਘਰਸ਼ ਦੇ ਅਧੀਨ ਜਾ ਕੇ ਅਸੀਂ ਆਪਦੇ ਹੱਕ ਲਈਏ? ਤੁਸੀਂ ਸਾਨੂੰ ਅੱਤਵਾਦੀ ਜੰਮਦਿਆਂ ਨੂੰ ਤੁਸੀਂ ਅੱਤਵਾਦੀ ਲੇਬਲ ਲਾਇਆ ਹੋਇਆ ਸਾਡੇ ਉੱਤੇ। ਇਹ ਰੈਫਰੈਂਡਮ ਸ਼ਬਦ ਨੂੰ ਪੰਜਾਬ ਦੇ ਵਿੱਚ ਤੁਸੀਂ ਲਾਓ ਤਾਂ ਤੁਹਾਡੇ ਉੱਤੇ ਪਰਚਾ। ਇਹ ਉਹੀ ਰੈਫਰੈਂਡਮ ਹੈ ਜਿਹੜਾ ਇਹਨਾਂ ਨੇ ਨਹਿਰੂ ਨੇ ਕਿਹਾ ਸੀਗਾ ਕਿ ਅਸੀਂ ਜੰਮੂ ਕਸ਼ਮੀਰ 'ਚ ਕਰਾਵਾਂਗੇ। ਕੋਈ ਫਰਕ ਨਹੀਂ ਉਸ ਰੈਫਰੈਂਡਮ ਦੇ ਵਿੱਚ। ਪੰਜਾਬ ਲਈ ਜੇ ਅਸੀਂ ਮੰਗਦੇ ਤਾਂ ਅਸੀਂ ਅੱਤਵਾਦੀ, ਜੇ ਨਹਿਰੂ ਨੇ ਗੱਲ ਕੀਤੀ ਤਾਂ ਨਹਿਰੂ ਇਹਨਾਂ ਦਾ ਦੇਸ਼ ਭਗਤ। ਅਤੇ ਇਹ ਉਹੀ ਰੈਫਰੈਂਡਮ ਹੈ ਜਿਹੜੇ ਇੱਥੇ ਵੈਸਟਰਨ ਆਸਟ੍ਰੇਲੀਅਨਸ ਜਿਹੜੇ ਕਈ ਵਾਰੀ ਗੱਲ ਕਰਦੇ ਹੁੰਦੇ ਆ ਹਰ ਦੂਜੇ ਤੀਜੇ ਸਾਲ ਵੀ ਇਹ ਆਪਦੀ ਇਕੋਨਮੀ ਨੂੰ ਲੈ ਕੇ, ਆਪਦੇ ਪੀੜ੍ਹੀਆਂ ਦੇ ਫਿਊਚਰ ਨੂੰ ਲੈ ਕੇ ਇਹ ਆਪਦੇ ਹੱਕ 'ਚ ਉਸ ਚੀਜ਼ ਨੂੰ ਲਿਆਉਣਾ ਚਾਹੁੰਦੇ ਕਿ ਕੰਟਰੋਲ ਆਪਦੇ ਹੱਕ 'ਚ ਹੀ ਰਹੇ। ਅਤੇ ਪਰ ਜੇ ਅਸੀਂ ਪੰਜਾਬ ਵਾਲੇ ਅਸੀਂ ਗੱਲ ਕਰਦੇ ਹਾਂ ਰੈਫਰੈਂਡਮ ਦੀ ਤਾਂ ਅਸੀਂ ਅੱਤਵਾਦੀ। ਸਾਨੂੰ ਸਭ ਨੂੰ ਇਕੱਠੇ ਹੋ ਕੇ ਮੇਰੇ ਮੁਤਾਬਕ ਵੀ ਅਸੀਂ ਜਿਹੜੇ ਟਾਈਮ ਪੀਰੀਅਡ ਵਿੱਚ ਦੀ ਗੁਜ਼ਰ ਰਹੇ ਹਾਂ ਪਿਛਲੇ 70 ਸਾਲਾਂ ਤੋਂ, ਅਤੇ ਸਾਨੂੰ ਹਰ ਇੱਕ ਵੈਪਨ ਜੋ ਵਰਤਣਾ ਪੈਣਾ ਰੈਫਰੈਂਡਮ ਆ, ਉਹਨੂੰ ਵੀ ਦੁਨੀਆ ਭਰ 'ਚ ਸਾਨੂੰ ਦੱਸਣਾ ਪੈਣਾ ਕਿ ਵੀ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਵੀ ਚਾਹੁੰਦੇ ਕਿ ਸਾਡਾ ਹੱਕ ਕੋਈ ਮਸਲਾ ਹੱਲ ਹੋ ਜਾਵੇ ਹਿੰਦੁਸਤਾਨ 'ਚ। ਨਹੀਂ ਤਾਂ ਸਾਡੀਆਂ ਹਰ ਇੱਕ ਪੀੜ੍ਹੀਆਂ ਹਰ ਦਹਾਕੇ 'ਚ 2-3 ਵਾਰੀ ਪ੍ਰੋਟੈਸਟ ਕਰਦੇ ਹਾਂ ਅਤੇ ਗੋਲੀਆਂ ਖਾ ਸ਼ਹੀਦ ਹੋਣਾ ਸਾਡੇ ਲੋਕਾਂ ਨੇ। ਬੱਚਿਆਂ ਨੂੰ ਤੁਸੀਂ ਕਿਹੜੀ ਐਗਜ਼ਾਮਪਲ ਦਿਓਗੇ ਕਿ ਪੰਜਾਬ ਕੀ ਆ ਅਤੇ ਪੰਜਾਬੀਅਤ ਕੀ ਆ? ਜਦੋਂ ਉਹਨਾਂ ਨੇ ਪੰਜਾਬ ਬਾਰੇ ਪੜ੍ਹਨਾ ਅਤੇ ਉਹਨਾਂ ਨੇ ਦੇਖਣਾ ਬਈ 78 ਤੋਂ ਲੈ ਕੇ ਤੁਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਤੁਹਾਡੇ 'ਤੇ ਗੋਲੀਆਂ ਚਲਾਈਆਂ, ਫਿਰ 84 ਦੇ ਵਿੱਚ ਇਹਨਾਂ ਨੇ ਤੁਹਾਨੂੰ ਮਜਬੂਰ ਕੀਤਾ ਕਿ ਤੁਸੀਂ ਹਥਿਆਰ ਚੱਕੋ। ਇਹਨਾਂ ਨੇ ਤੁਹਾਨੂੰ ਗੋਲੀਆਂ ਮਾਰ ਕੇ ਇਹਨਾਂ ਨੇ ਤੁਹਾਨੂੰ ਸਿੱਟਣ ਦੀ ਕੋਸ਼ਿਸ਼ ਕੀਤੀ। ਫਿਰ ਉਦੋਂ ਮੁੜ ਕੇ 90 ਦਾ ਦਹਾਕਾ ਸਾਰਾ ਉੱਦਾਂ ਗਿਆ, ਅਤੇ 2000 ਵਾਲਾ ਦਹਾਕਾ ਵੀ ਤੁਹਾਡਾ ਇਸੇ 'ਚ ਹੀ ਚਲਾ ਗਿਆ ਕਿਉਂਕਿ 2007-08 'ਚ ਤੁਹਾਨੂੰ ਸਭ ਨੂੰ ਪਤਾ ਹੋਣਾ ਜੋ ਕੁਛ ਸਰਸੇ ਵਾਲੇ ਨੇ ਕੀਤਾ, ਫਿਰ ਭਨਿਆਰੇ ਵਾਲੇ ਨੇ ਕੀਤਾ, ਉਦੋਂ ਵੀ 2 ਸਿੰਘ ਸ਼ਹੀਦ ਹੋਏ। 2015 'ਚ ਤੁਹਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਅਤੇ ਤੁਹਾਨੂੰ ਇਨਸਾਫ ਤਾਂ ਕੋਹਾਂ ਦੂਰ ਆ, ਤੁਹਾਨੂੰ ਨਹੀਂ ਮਿਲਣਾ ਕਿਉਂਕਿ ਸਿਸਟਮ ਸਾਰਾ ਦੂਜੇ ਪਾਸੇ ਜਾ ਕੇ ਖੜ੍ਹ ਜਾਂਦਾ। ਉਹ ਕਿਹੜੇ ਪੁਲਿਸ ਅਫਸਰ ਹੈ ਜਿਹੜੇ ਨਹੀਂ ਸੀ ਚਾਹੁੰਦੇ ਕਿ ਪੋਸਟਰਾਂ ਦੇ ਫਿੰਗਰਪ੍ਰਿੰਟਸ ਦੀ ਰਿਪੋਰਟ ਸਬਮਿਟ ਕੀਤੀ ਜਾਵੇ? ਉਹ ਕਿਹੜੇ ਪੁਲਿਸ ਅਫਸਰ, ਕਿਹੜੇ ਉਹ ਜਿਹੜੇ ਹੈਗੇ ਆ ਮਿਨਿਸਟਰਸ ਆ ਜਾਂ ਹੋਮ ਮਿਨਿਸਟਰ ਕਿਹੜੇ ਸੀ? ਸਾਨੂੰ ਲਿਆ ਕੇ ਘੇਰ ਪੁੱਛਣਾ ਪੈਣਾ ਉਹਨਾਂ ਨੂੰ ਵੀ ਕਿਉਂ ਉਹਨਾਂ ਲੋਕਾਂ ਨੂੰ ਇਹਨਾਂ ਨੇ ਹਰ ਇੱਕ ਘਰ ਦੀ ਤਲਾਸ਼ੀ ਨਹੀਂ ਲੈਣ ਦਿੱਤੀ ਗਈ। ਤੁਸੀਂ ਜੇ ਚੈੱਕ ਕਰੋ YouTube 'ਤੇ ਇੱਕ ਵੀਡੀਓ ਪਈ ਹੈ PTN 24 ਦੇ ਉੱਤੇ ਸਬ ਇੰਸਪੈਕਟਰ ਸਤਨਾਮ ਸਿੰਘ ਦੀ। ਉਹਨੇ 48 ਸਾਲ ਦੀ ਉਮਰ ਦੇ ਵਿੱਚ ਉਹਨੇ ਰਿਜ਼ਾਈਨ ਦੇ ਦਿੱਤਾ, ਕਹਿੰਦਾ ਮੈਂ ਜੌਬ ਨਹੀਂ ਕਰ ਸਕਦਾ ਕਿਉਂਕਿ ਐਜ਼ ਅ ਪੁਲਿਸ ਆਫਿਸਰ ਕਹਿੰਦਾ ਮੇਰੀਆਂ ਅੱਖਾਂ 'ਚ ਪਾਣੀ ਸੀਗਾ, ਕਹਿੰਦਾ ਮੈਂ ਇਨਸਾਫ ਨਹੀਂ ਦਵਾ ਸਕਿਆ, ਕਹਿੰਦਾ ਮੈਨੂੰ ਦੁੱਖ ਹੈ ਇਸ ਚੀਜ਼ ਦਾ, ਕਹਿੰਦਾ ਮੈਂ ਸਿਸਟਮ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਉਹਨੇ ਦੱਸਿਆ ਕਿ ਸਾਨੂੰ ਵਾਪਸ ਮੋੜ ਲਿੱਤਾ ਗਿਆ ਕਈ ਘਰਾਂ ਨੂੰ, ਪਰਟੀਕੂਲਰ ਜਦੋਂ ਅਸੀਂ ਜਾ ਕੇ ਇਨਵੈਸਟੀਗੇਟ ਕਰਨਾ ਸੀ ਕਹਿੰਦਾ ਸਾਨੂੰ ਉਹ ਨਹੀਂ ਕਰਨ ਦਿੱਤਾ ਗਿਆ, ਫਿੰਗਰਪ੍ਰਿੰਟਸ ਦੀ ਰਿਪੋਰਟ ਨਹੀਂ ਸਬਮਿਟ ਹੋਈ, ਅਤੇ ਕਹਿੰਦੇ ਸਾਨੂੰ ਪਤਾ ਸੀਗਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਕਿੱਥੇ ਹੋ ਸਕਦਾ, ਕਹਿੰਦਾ ਸਾਨੂੰ ਸਾਡਾ ਕੰਮ ਨਹੀਂ ਕਰਨ ਦਿੱਤਾ ਗਿਆ। ਫਿਰ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ ਜਦੋਂ ਅਤੇ ਉਹਦੇ ਉੱਤੇ ਗਰੂਵਿੰਗ ਹੁੰਦੀ ਆ, ਹਰ ਇੱਕ ਬੈਰਲ ਦੀ ਵੱਖਰੀ ਗਰੂਵਿੰਗ ਹੁੰਦੀ ਆ, ਗੋਲੀਆਂ ਇਹਨਾਂ ਨੇ ਗਰੂਵਿੰਗ ਖਤਮ ਕਰਤੀ। ਤੁਸੀਂ ਲੱਗੇ ਰਹੋ, ਤੁਸੀਂ 20-30 ਸਾਲ 40 ਸਾਲ ਲੱਗੇ ਰਹੋ, ਮੇਰੇ ਤੋਂ ਲਿਖ ਕੇ ਲੈ ਲਓ, ਤੁਹਾਨੂੰ ਇਨਸਾਫ ਨਹੀਂ ਮਿਲਣਾ। ਬਟ ਉਹਦਾ ਇੱਕ ਡਰਾਬੈਕ ਇਹ ਹੁੰਦਾ ਕਿ ਸਿੱਖਾਂ ਦਾ ਉਹ ਸਿਸਟਮ ਦੇ ਵਿੱਚ ਵਿਸ਼ਵਾਸ ਵੱਧ ਜਾਂਦਾ।
ਸੇਮ ਹੈ ਜਦੋਂ ਫੂਲਕਾ ਸਾਹਿਬ ਨੇ 1984 ਦੇ ਜਿਹੜੇ ਪੀੜਤ ਸੀਗੇ ਉਹਨਾਂ ਦੇ ਹੱਕ 'ਚ ਉਹਨਾਂ ਨੇ ਕੇਸ ਲੜਨ ਦੀ ਕੋਸ਼ਿਸ਼ ਕੀਤੀ ਹੈ ਨਾ। ਆਪਾਂ ਨੂੰ ਐਂ ਲੱਗਦਾ ਹੁੰਦਾ ਸੀਗਾ 80 90 ਜਾਂ 2000 ਵਾਲੇ ਦਹਾਕੇ ਵਿੱਚ ਵੀ ਕਦੇ ਕਦੇ ਸੁਣ ਲੈਂਦੇ ਸੀਗੇ ਆਪਾਂ ਕਿ ਟਾਈਟਲ ਵਰਗੇ ਨੂੰ ਸ਼ਾਇਦ ਸਜ਼ਾ ਹੋਊਗੀ। ਉਹ ਮੀਡੀਆ ਉੱਤੇ ਆ ਕੇ ਬੋਲ ਜਾਂਦੇ ਸੀ, TV ਚੈਨਲਸ ਉਹਨਾਂ ਨੂੰ ਸੱਦ ਲੈਂਦੇ, ਉਧਰੋਂ ਫੂਲਕਾ ਸਾਹਿਬ ਨੂੰ ਸੱਦ ਲੈਂਦੇ ਸੀਗੇ, ਬਟ ਉਹ ਵੀ ਖਤਮ ਹੋ ਗਿਆ ਹੁਣ। ਉਹ ਕਿਤੇ ਨਾ ਕਿਤੇ ਤੁਹਾਡੀ એનર્ਜੀ ਜਦੋਂ ਸਿੱਖਾਂ ਨੂੰ ਇੱਕ ਪਾਸੇ ਤਾਂ ਇਹ ਬਲੀਵ ਹੋ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦੇ ਨਾਲ ਨਾਲ ਹੋਰ 40 ਗੁਰੂ ਧਾਮਾਂ ਉੱਤੇ ਹਮਲਾ ਕੀਤਾ ਸਿਸਟਮ ਨੇ, ਅਤੇ ਸਿੱਖ ਇੱਕ ਤਰਫਾ ਹੋ ਕੇ ਖੜ੍ਹ ਗਏ ਸੀਗੇ। ਸਿੱਖ ਇਹਨਾਂ ਦਾ ਪਾਰਟ ਨਹੀਂ ਸੀ ਬਣਨਾ ਚਾਹੁੰਦੇ। ਸੇਮ ਐਸ ਜਦੋਂ ਨਵੰਬਰ 'ਚ ਆ ਕੇ ਇਹਨਾਂ ਨੇ ਨਸ਼ਲਕੁਸ਼ੀ ਕੀਤੀ ਸਾਡੀ, ਉਦੋਂ ਸਿੱਖਾਂ ਦਾ ਬਣ ਗਿਆ ਸੀਗਾ ਮਾਹੌਲ ਕਿ ਬਈ ਅਸੀਂ ਇਹਨਾਂ ਦਾ ਹਿੱਸਾ ਨਹੀਂ। ਬਟ ਕਿਤੇ ਨਾ ਕਿਤੇ ਫੂਲਕਾ ਸਾਹਿਬ ਵੱਲੋਂ ਕੀਤੀ ਗਈ ਉਹ ਕਾਰਵਾਈ ਉਸਨੇ ਸਾਡੇ ਸਿੱਖਾਂ ਦਾ ਜਿਹੜਾ ਹਿੰਦੁਸਤਾਨੀ ਸਿਸਟਮ ਦੇ ਵਿੱਚ ਵਿਸ਼ਵਾਸ ਬੰਨ੍ਹਣ ਦਾ ਕੰਮ ਕੀਤਾ। ਮੈਂ ਨਹੀਂ ਚਾਹੁੰਦਾ ਉਹਨਾਂ ਨੇ ਜਾਣ ਕੇ ਕੀਤਾ ਜਾਂ ਉਹਨਾਂ ਨੇ ਅਣਜਾਣੇ 'ਚ ਕੀਤਾ, ਬਟ ਇਹਦਾ ਇੱਕ ਡਰਾਬੈਕ ਬਹੁਤ ਤਗੜਾ ਰਿਹਾ ਕਿ ਸਾਡੇ ਸਿੱਖਾਂ ਨੂੰ ਲੱਗਦਾ ਰਿਹਾ ਕਿ ਨਹੀਂ ਵੀ ਇਹ ਮੁਲਕ ਸਾਡਾ, ਸਾਨੂੰ ਇਨਸਾਫ ਮਿਲੂਗਾ। ਤੁਸੀਂ ਘੱਟੋ ਘੱਟ 25 ਸਾਲ ਉਹ ਜੰਗ ਇਹਨਾਂ ਨੇ ਬੜੇ ਜੋਸ਼ ਨਾਲ ਲੜੀ ਅਤੇ ਉਹਦਾ ਨਤੀਜਾ ਕੁਛ ਨਹੀਂ ਆਇਆ। ਸਿਰਫ ਉਹ 2-3 ਲੀਡਰਾਂ ਨੂੰ ਹੀ ਇਨਸਾਫ ਆਪਾਂ ਕਟਹਿਰੇ 'ਚ ਲਿਆ ਸਕੇ ਜਿਨ੍ਹਾਂ ਨੂੰ ਸਿੱਖ ਸਿਧਾਂਤਾਂ ਅਧੀਨ ਲਿਆ ਕੇ ਭਾਈ ਰਣਜੀਤ ਸਿੰਘ ਕੁੱਕੀ ਵਰਗਿਆਂ ਨੇ ਜਾਂ ਦਲਜੀਤ ਸਿੰਘ ਬਿੱਟੂ ਵਰਗਿਆਂ ਨੇ ਜਾਂ ਸੁੱਖੇ ਜਿੰਦੇ ਵਰਗਿਆਂ ਨੇ ਜਿਨ੍ਹਾਂ ਨੂੰ ਸਜ਼ਾ ਦਿੱਤੀ। ਅਤੇ ਜੇ ਕਿਤੇ ਉਹਨਾਂ ਨੂੰ ਸਜ਼ਾ ਨਾ ਦਿੰਦੇ ਤਾਂ ਅੱਜ ਅਸੀਂ ਆਪਦੀ ਪੀੜ੍ਹੀ ਨੂੰ ਜਵਾਬ ਦੇ ਸੀਗੇ ਵੀ ਤੁਸੀਂ ਕੀਤਾ ਕੁਛ ਨਹੀਂ ਗਾ। ਸਾਡੇ ਜਵਾਕਾਂ ਨੇ ਸਾਨੂੰ ਕੁਐਸਚਨ ਕਰਨਾ ਕਿ ਤੁਸੀਂ ਬੜਾ ਪ੍ਰਾਊਡਲੀ ਦੱਸਦੇ ਹੋ ਕਿ ਸਿੱਖ ਇਤਿਹਾਸ ਕਿੱਦਾਂ ਇਹਨਾਂ ਨੇ ਮੁਗਲਾਂ ਤੋਂ ਦੂਜੇ ਧਰਮ ਨੂੰ ਬਚਾਇਆ। ਬੇਸਿਕਲੀ ਤੁਹਾਡੇ ਗੁਰੂਆਂ ਨੇ ਇਹਨਾਂ ਦੇ ਤਿਲਕ ਤੇ ਜਨੇਊ ਨੂੰ ਬਚਾਉਣ ਲਈ ਸ਼ਹੀਦੀਆਂ ਦਿੱਤੀਆਂ, ਅਤੇ ਅਨਫੋਰਚੂਨੇਟਲੀ ਉਹਨਾਂ ਲੋਕਾਂ ਨੇ ਹੀ ਤੁਹਾਡੇ ਸਿਰ ਦੀਆਂ ਪੱਗਾਂ ਅਤੇ ਗਾਤਰਿਆਂ ਨੂੰ ਟਾਰਗੇਟ ਕੀਤਾ। ਜਿਹੜੇ ਪਲੇਟਫਾਰਮ 'ਤੇ ਲਿਆ ਕੇ ਮੁਗਲਾਂ ਨੇ ਤੁਹਾਨੂੰ ਸਲੌਟਰ ਕੀਤਾ, ਆਰਿਆਂ ਨਾਲ ਵੱਢਿਆ ਹੈ ਨਾ, ਦੇਗਾਂ 'ਚ ਪਾ ਲਿਆ, ਰੂਹਾਂ ਦੇ ਨਾਲ ਬੰਨ੍ਹ ਇਹਨਾਂ ਨੇ ਸਾੜਿਆ ਤੁਹਾਨੂੰ ਹੈ ਨਾ, ਅਤੇ ਉਸੇ ਫਾਰਮੇਟ ਦੇ ਵਿੱਚ ਹੀ ਜਾ ਕੇ ਉਦੋਂ ਇਹਨਾਂ ਦੀ ਨਸਲਕੁਸ਼ੀ ਨਹੀਂ ਹੋਈ। ਮੈਂ ਮਾਫੀ ਮੰਗਦਾ ਹੈ ਨਾ ਵੀ ਜੇ ਆਪਾਂ ਨੰਬਰਸ ਚੈੱਕ ਕਰੀਏ ਸਭ ਨੂੰ ਪਤਾ ਇਹਨਾਂ ਨੂੰ ਜਲੀਲ ਜ਼ਰੂਰ ਕੀਤਾ ਗਿਆ ਮੁਗਲਾਂ ਵੱਲੋਂ, ਬਟ ਜੇ ਕਿਤੇ ਕਤਲੇਆਮ ਹੋਇਆ ਜਾਂ ਜੇ ਕਿਤੇ ਜਾਨਾਂ ਗਈਆਂ, ਸ਼ਹੀਦੀਆਂ ਗਈਆਂ ਤਾਂ ਉਹ ਸਿੱਖ ਪਰਿਵਾਰਾਂ ਦੀਆਂ ਗਈਆਂ। ਅਤੇ ਸਿੱਖ ਉਸ ਚੀਜ਼ ਦਾ ਮਾਣ ਕਰਦੇ ਕਿ ਅਸੀਂ ਹੱਕਾਂ ਲਈ ਲੜੇ, ਅਸੀਂ ਹੱਕ ਦੀ ਚਾਦਰ ਆ। ਗੁਰੂ ਤੇਗ ਬਹਾਦਰ ਸਾਹਿਬ ਮੇਰੇ ਮੁਤਾਬਕ ਨਾ ਉਹ ਹਿੰਦ ਦੀ ਚਾਦਰ ਕਹਿਣਾ ਥੋੜ੍ਹਾ ਜਿਹਾ ਗਲਤ ਹੋਊਗਾ ਉਹਨਾਂ ਨੂੰ, ਕਿਉਂਕਿ ਜੇ ਕਿਤੇ ਉਹੀ ਚੀਜ਼ ਕਿਸੇ ਹੋਰ ਮੁਲਕ ਲਈ ਜਾਂ ਮੁਸਲਮਾਨਾਂ ਲਈ ਹੁੰਦੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਮੁਸਲਮਾਨਾਂ ਲਈ ਵੀ ਦੇਣੀ ਸੀ। ਅਤੇ ਇਹ ਸਾਨੂੰ ਥੋੜ੍ਹਾ ਜਿਹਾ ਇਲੈਬੋਰੇਟ ਕਰਨਾ ਪੈਣਾ, ਇਤਿਹਾਸ ਨੂੰ ਚੰਗੀ ਤਰ੍ਹਾਂ ਫਰੋਲਣਾ ਪੈਣਾ। ਜਿਹੜੇ ਪੁਆਇੰਟ 'ਤੇ ਇਹਨਾਂ ਨੇ ਲਿਆ ਕੇ ਸਾਨੂੰ ਕਹਿੰਦੇ ਆ ਨਾ ਕਿ ਵੀ ਅਸੀਂ ਆਪ ਦਾ ਕਿਰਦਾਰ ਸਾਫ਼ ਕਰਕੇ ਕੱਢ ਲੈਂਦੇ ਬੜੇ ਆਰਾਮ ਨਾਲ, ਉਹਨੂੰ ਸੋਚਣਾ ਵਿਚਾਰਨਾ ਪੈਣਾ, ਸਾਡੇ ਬੁੱਧੀਜੀਵੀਆਂ ਨੂੰ ਬਿਠਾਉਣਾ ਪੈਣਾ। ਫਿਰ ਸੇਮ ਪਲੇਟਫਾਰਮ 'ਤੇ ਜਾ ਕੇ ਅੰਗਰੇਜ਼ਾਂ ਵੱਲੋਂ ਇਹ ਲਾਲ ਸਿੰਘ, ਤੇਜ ਸਿੰਘ, ਗੁਲਾਬ ਸਿੰਘ ਵੀ ਇਹੀ ਸੀਗੇ, ਮਹਾਰਾਜਾ ਰਣਜੀਤ ਸਿੰਘ ਦੀ ਮਿਨਿਸਟਰੀ 'ਚ ਬੰਦੇ ਵੀ ਇਹੀ ਸੀਗੇ ਜਿਨ੍ਹਾਂ ਨੇ ਅੰਦਰੋਂ ਪੈਨੀਟ੍ਰੇਟ ਕੀਤਾ ਜੀ, ਅਤੇ ਅੰਗਰੇਜ਼ਾਂ ਦੇ ਨਾਲ ਰਲ ਕੇ ਪੰਜਾਬ ਨੂੰ ਖਤਮ ਕਰਵਾਇਆ। ਅਤੇ ਹਿੰਦੁਸਤਾਨ ਵਾਲੇ ਪਾਸਿਓਂ ਵੀ ਅੰਗਰੇਜ਼ਾਂ ਨਾਲ ਇਹਨਾਂ ਦੀਆਂ ਫੌਜਾਂ ਚੜ੍ਹ ਕੇ ਆਈਆਂ ਸੀ, ਇਕੱਲੇ ਅੰਗਰੇਜ਼ ਨਹੀਂ ਸੀ ਚੜ੍ਹ ਕੇ ਆਏ। ਇਹ ਇਤਿਹਾਸ ਦੀਆਂ ਕਿਤਾਬਾਂ 'ਚ ਤੁਹਾਨੂੰ ਇਹ ਜ਼ਿਕਰ ਨਹੀਂ ਮਿਲਣਾ। ਸੇਮ ਜਦੋਂ ਪੰਜਾਬ ਦੀ ਵੰਡ ਹੁੰਦੀ ਜਾਂਦੀ ਹੈ ਅਤੇ ਪੰਜਾਬ ਨੂੰ ਵੀ ਇਹਨਾਂ ਨੇ ਟੋਟੇ ਕੀਤੇ, ਅਤੇ ਉਦੋਂ ਤੁਸੀਂ ਜਿਹੜੀ ਉਹ ਜਲਾਲਤ ਝੱਲੀ ਅਤੇ ਤੁਸੀਂ ਹੀ ਆਪਦਾ ਸਲੌਟਰ ਕਰਵਾਇਆ ਹੈ ਨਾ, ਜਦੋਂ ਪੰਜਾਬ ਦੇ ਟੋਟੇ ਕੀਤੇ ਜਾਂਦੇ ਆ। ਫਿਰ ਸੇਮ ਫਾਰਮੈਟ ਦੇ ਉੱਤੇ ਇਹਨਾਂ ਨੇ ਤੁਹਾਡੇ ਨਾਲ ਕੀਤਾ, ਤੁਹਾਨੂੰ ਜੀਪਾਂ ਮਗਰ ਬੰਨ੍ਹ ਕੇ 2 ਫਾੜ ਕੀਤਾ। ਮੈਨੂੰ ਦੱਸੋ ਕਿਹੜਾ ਮਾਡਰਨ ਡੈਮੋਕ੍ਰੇਸੀ ਹੈ ਜਿਹੜੀ ਇੱਕ ਸਰਕਾਰੀ ਸਿਸਟਮ ਨੂੰ ਇਹ ਪਰਮਿਸ਼ਨ ਦਿੰਦੀ ਹੈ ਕਿ ਤੁਸੀਂ ਜੀਪਾਂ ਮਗਰ ਬੰਨ੍ਹ ਕੇ ਬੰਦਿਆਂ ਨੂੰ ਪਾੜੋ? ਕਿਹੜੀ ਡੈਮੋਕ੍ਰੇਸੀ ਹੈ ਜਿਹੜੀ ਕਹਿੰਦੀ ਹੈ ਕਿ ਵੀ ਤੁਹਾਡੇ ਟੌਰਚਰ ਕਰਕੇ ਤੁਹਾਡੇ ਅੱਖਾਂ ਦੇ ਡੇਲੇ ਲਮਕਣ ਲਾਤੇ ਇਹਨਾਂ ਨੇ, ਤੁਹਾਡੇ ਢਿੱਡ ਚੀਰ ਕੇ ਇਹਨਾਂ ਨੇ ਮਸਾਲੇ, ਮਿਰਚਾਂ, ਪਤਾ ਨਹੀਂ ਕੀ ਕੁਛ ਨਹੀਂ ਭੁੱਕਿਆ। ਉਦੋਂ ਬਿਨਾਂ ਜਿਹੜੀ ਜਲਾਲਤ ਸਾਡੀਆਂ ਧੀਆਂ ਭੈਣਾਂ ਨੇ ਚੱਲੀ ਉਹ ਵੱਖਰੀ ਚੱਲੀ ਅਰਾਊਂਡ ਵੀ ਪੂਰੇ ਇੰਡੀਆ ਦੇ ਵਿੱਚ। ਗਲਾਂ 'ਚ ਜਿਉਂਦਿਆਂ ਨੂੰ ਟਾਇਰ ਪਾ ਕੇ ਸਾੜਨਾ, ਤੁਸੀਂ ਸੋਚ ਕੇ ਦੇਖੋ ਤੁਹਾਡੇ ਕਿਤੇ ਕੱਪੜੇ ਨੂੰ ਅੱਗ ਲੱਗ ਜੇ ਤੁਸੀਂ ਕਿੱਦਾਂ ਫੀਲ ਕਰਦੇ ਹੋ। ਪਰ ਤੁਹਾਡੇ ਹੱਥ ਬੰਨੇ ਆ ਅਤੇ ਤੁਹਾਡੇ ਗਲਾਂ 'ਚ ਟਾਇਰ ਪਾ ਕੇ ਤੁਹਾਨੂੰ ਸਾੜਿਆ, ਤੁਸੀਂ ਕਿੰਨੀ ਹੌਲੀ ਹੌਲੀ ਤੜਫ ਕੇ ਮਰਨਾ ਤੁਸੀਂ ਉਸ ਚੀਜ਼ ਦੇ ਨਾਲ। ਇਹ ਸਾਨੂੰ ਸੋਚਣਾ ਪੈਣਾ ਵੀ ਅਸੀਂ ਕਿਹੜੇ ਤਰੀਕੇ ਨਾਲ ਇਨਸਾਫ ਲਿਆ ਸਕਦੇ ਹਾਂ। ਅਸੀਂ ਇੱਕ ਦੂਜੇ ਦਾ ਵਿਰੋਧ ਛੱਡ ਕੇ ਜਥੇਬੰਦੀਆਂ ਹੈ ਨਾ, ਅਤੇ ਜਿਹੜਾ ਵੀ ਆਪਾਂ ਨੂੰ ਸਿਸਟਮ ਮੌਕੇ 'ਤੇ ਜਿਹੜਾ ਵੀ ਆਪਾਂ ਟੂਲ ਯੂਜ਼ ਕਰ ਸਕਦੇ ਹਾਂ। ਇਹਨਾਂ ਨੇ ਕਨਿਸ਼ਕ ਕਾਂਡ ਵਰਗੇ ਕਾਰਵਾਈਆਂ ਇਹਨਾਂ ਨੇ ਕੀਤੀਆਂ ਕੈਨੇਡਾ ਦੇ ਵਿੱਚ, ਜਿਹੜੀ ਇੰਡੀਅਨ ਏਅਰਲਾਈਨ ਦਾ ਜਿਹੜਾ ਬੰਬ ਬਲਾਸਟ ਕੀਤਾ ਸੀਗਾ, ਥੱਲੇ ਪੋਸਟਰ ਲੱਗਿਆ ਹੋਣਾ ਜੀ। ਉਸ ਇੰਡੀਆ ਨੇ ਆਪ ਕਰਵਾਇਆ, ਇੰਡੀਅਨ ਏਜੰਸੀਜ਼ ਨੇ ਉਹ ਆਪ ਕਮਿਟ ਕਰਵਾਇਆ ਅਤੇ ਡੀਫੇਮ ਕੀਤਾ ਸਿੱਖਾਂ ਨੂੰ ਅਰਾਊਂਡ ਦਾ ਗਲੋਬ ਕਿ ਸਿੱਖਾਂ ਨੇ ਕੀਤਾ। ਉਹ ਅਗਲਿਆਂ ਕੋਲ ਸਿਸਟਮ ਆ, ਅਗਲਿਆਂ ਕੋਲ ਟੂਲ, ਅਗਲੇ ਬਹੁਤ ਪੈਸਾ ਅਗਲਿਆਂ ਕੋਲ ਹੈ ਨਾ। ਆਪਾਂ ਕਿਹੜੀਆਂ ਸਟੇਜਾਂ 'ਤੇ ਜਾ ਕੇ ਅਗਲਿਆਂ ਦਾ ਵਿਰੋਧ ਕਰਾਂਗੇ ਜਾਂ ਜਸਟੀਫਿਕੇਸ਼ਨ ਕਿੱਥੇ ਦਿੰਦੇ ਫਿਰਾਂਗੇ। ਅਤੇ ਜਸਟੀਫਿਕੇਸ਼ਨ ਦੇਣ ਦੀ ਕਾਰਵਾਈ ਵੀ ਤੁਹਾਨੂੰ ਦੱਸਦੀ ਹੈ ਕਿ ਵੀ ਤੁਸੀਂ ਗੁਲਾਮ ਆ। ਇਸ ਗੱਲ ਕਰਕੇ ਮੈਨੂੰ ਲੱਗਦਾ ਕਿ ਆਪਾਂ ਨੂੰ ਵਿਚਾਰਨਾ ਪੈਣਾ, ਕੋਈ ਪਲੇਟਫਾਰਮ ਇਹੋ ਜਿਹਾ ਕੱਢੀਏ, ਕੋਈ ਤਿਆਰ ਕਰੀਏ ਜਿੱਥੇ ਅਸੀਂ ਸਿੰਪਲ ਵਰਡਿੰਗ ਦੇ ਵਿੱਚ ਈਜ਼ਲੀ ਵੀ ਆਪਾਂ ਲੋਕਾਂ ਨੂੰ ਮੈਸੇਜ ਦੇ ਸਕੀਏ ਕਿ ਬਾਈ ਆਹ ਸਾਡੇ ਨਾਲ ਹੋਇਆ। ਅਤੇ
ਕੱਲਾ 84 ਹੀ ਸਾਡੇ ਨਾਲ ਨਹੀਂ ਵਾਪਰਿਆ। 84 ਤੋਂ ਪਹਿਲਾਂ ਦਾ ਇਤਿਹਾਸ 200 ਸਾਲ ਦਾ ਦੇਖਣਾ ਪੈਣਾ, ਤੇ ਅੱਗੇ ਜੋ ਉਸ ਦੇ ਰਿਜ਼ਲਟ ਨਿਕਲਣੇ ਆ ਅਗਲਿਆਂ ਨੇ ਇਤਿਹਾਸ ਚੇਂਜ ਕਰਕੇ ਬਦਲ ਕੇ ਤੁਹਾਡੀਆਂ ਪੀੜ੍ਹੀਆਂ ਨੂੰ ਪੜ੍ਹਾਉਣਾ। ਤੇ ਤੁਸੀਂ ਉਹ ਇਤਿਹਾਸ ਪੜ੍ਹ ਕੇ ਤੁਸੀਂ ਕਦੇ ਨਹੀਂ ਕਹੋਗੇ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਸਰਹੱਦਾਂ ਸਿੱਖ ਰਾਜ ਦੀਆਂ ਸਰਹੱਦਾਂ ਕਾਬਲ ਤੱਕ ਲੱਗਦੀਆਂ ਸੀਗੀਆਂ। ਤੁਸੀਂ ਮੰਨ ਜਾਓਗੇ ਕਿ ਭਾਰਤ ਦੀਆਂ ਸਰਹੱਦਾਂ ਕਾਬਲ ਕੰਧਾਰ ਤੱਕ ਲੱਗਦੀਆਂ ਸੀਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। Singh raised two very specific points that I think are worth mentioning, and it's very aligned with the theme that we are here for today. He's speaking about police mutiny, and he's also speaking about the Kanishk Kand. Before I come to the second one, the first one involves where Sikh political prisoners and Sikh activists were actively arrested between the years of 1984 to 1994 during the Punjab resistance movement to establish a sovereign Punjab state, in which Punjab youth before the war from the Indian state on the Sikhs took a drugs or a drugs implementation side of things. Our youth were arrested just on the basis of wearing a turban and having open beards, just like us today. And when they were arrested, they were tortured in the most gulag and most atrocious ways that you can think of. Some of which he has covered is when youth were put on the floor by the police forces that were the very police forces that are designed to protect citizens. Their thighs were opened with knives, and salt and chilies was put into those thighs to succumb them to the tyranny of the Indian state. He also spoke about how hot metal rods were stuffed into the bottom of your eyes so as your eyes would gouge out and you would then surrender and let go of your cause. That police mutiny is going on today. Jaggi Jol is a UK citizen. Scotland Yard and MI6 helped RAW, which is the, it's called Research and Analysis Wing, which is an intelligence agency of India, to apprehend him. 3 days after he got married in Punjab, he has been in the jail, in jails of Punjab for the last over 1,000 days now. To put that in perspective, the UK government has changed twice and is still on the same political term. He has not been freed. There's no been free trial, and his allegations are that he was running a website that was designed, it's called Never Forget 1984. It was designed to document what happened to the Sikhs during 1984 Sikh genocide. So I think Harminder Singh has covered that really well. The second point he brings about, which all Australian Sikhs are supposed to be super wary of, is that the Indian state has specific tactics in which they self-inflict and self-violate, first of all, religious places, their own religious places, followed by something that the Indo-Canadian model, which is being
put in place in Australia to carry out trade deals between India and Australia. The Department of Foreign Affairs and Trade has announced the Indo-Canadian model that is going to be followed to promote the ties between these two countries. Remember, the Indo-Canadian model is the specific model that was specifically targeted for, or specifically designed to target the Sikhs in diaspora, sorry, the Sikhs in Canada between 1984 to about 1990. A similar pattern is being followed here right now. It began with the Indian state employing people who have the second name as Singhs but are not Singhs to re-win and regain the confidence of the Sikhs in the diaspora, because the Indian state realized that 1984 Darbar Sahib attack and the Sikh genocide was a massive blunder. So followed by that, Sikh looking people work as Indian consulates. We in Perth and one in Canberra are now Singhs. Everyone else is not a Singh who represents the Indian consulate. Just remember, it's easy to rent a car, and I'm just going to let the other one piece together. It's also easy to grow your hair and put a turban on and say that you are fighting for Sikh rights. Followed by attacks on mandirs, which we highly condemn. We do not support any sort of vilification or attacks on any religious place. And then followed by the bombing of Air India Flight 182 that was carried out by infiltration of the Indian agencies in our places of worship, our gurdwaras, and then carried out on the coast of Ireland, which saw 330 people killed. It's the biggest and the most expensive investigation that was carried out by RCMP in Canada, worth $20 million, and they have not yet caught the real people who carried this out. There is a poster just at the front here and probably one around here. It recommends two books. One's called Soft Target. The other one is called The Betrayal, a story of how Canada abandoned a spy. Two independent journalists have brought forward facts that prove that India carried out this attack to vilify Sikhs. So this is an extension to all Australians and all Australian Sikhs for that matter, that something like this can occur here. The evidence is building up to that. Specific organizations that are on the list of concerns of our defense organizations, they are specifically acting in the same manner that the Indian agencies were acting in Canada in 1986. So with that, can I please request our second or third speaker, Pupinder Singh. ਬੇਨਤੀ ਹੈ ਜੀ ਭਾਜੀ ਤੁਹਾਨੂੰ ਕਿ ਤੁਸੀਂ ਸਟੇਜ ਤੇ ਆਓ ਤੇ ਆਪਣੇ ਜਿਹੜੇ ਅੱਜ ਦੇ ਜਿਹੜੀ ਆਪਣੀ ਥੀਮ ਆ ਕਿ ਸੰਵਿਧਾਨਿਕ ਗੁਲਾਮੀ ਕੀ ਹੁੰਦੀ ਹੈ ਤੇ ਕਿਹੜੇ ਤੁਸੀਂ ਉਹਦੇ ਤੇ ਪੁਆਇੰਟ ਜਿਹੜੇ ਫੈਕਟਰ ਕਰਦੇ ਆ। ਬੇਨਤੀ ਹੈ ਜੀ ਆਪ ਜੀ ਦਾ ਸਮਾਂ 10 ਮਿੰਟ ਹੈ ਜੀ, ਤੇ ਜਦ ਤੱਕ ਭਾਈ ਸਾਹਿਬ ਸਟੇਜ ਤੇ ਆਉਂਦੇ ਆ ਤੇ ਆਪਾਂ 5 ਜਕਾਰੇ ਤੇ ਨਗਾਰੇ ਵਾਲੇ ਸਿੰਘ ਨੂੰ ਬੇਨਤੀ ਹੈ ਜੀ, ਬੋਲੇ ਬੇਨਤੀ ਹੈ ਜੀ, ਜਦੋਂ ਜਕਾਰੇ ਆਪਾਂ ਸਾਰੇ ਜਾਣੇ ਸੰਗਤ ਦੇ ਰੂਪ 'ਚ ਗਜਾਉਂਦੇ ਹਾਂ ਤਾਂ ਨਿਸ਼ਾਨ ਸਾਹਿਬ ਉੱਪਰ
ਤੇ ਇੱਕ ਵਾਰੀ ਜਿਨ੍ਹਾਂ ਨੂੰ ਸੁਣਾਉਣ ਆਏ ਆ ਉਹਨਾਂ ਵੱਲ ਨੂੰ ਮੂੰਹ ਕਰਕੇ ਤੇ ਉਹਨਾਂ ਨੂੰ ਦੱਸ ਦਈਏ ਵੀ ਆਪਾਂ ਡਟੇ ਹੋਏ ਆ ਇੱਥੇ ਜੀ। ਬੇਨਤੀ ਹੈ ਜੀ ਭੁਪਿੰਦਰ ਸਿੰਘ ਉਹਨਾਂ ਨੂੰ ਕਿ ਆਪਣੇ ਜਿਹੜੇ ਵਿਚਾਰ ਆ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ, ਅੱਜ ਜਿਸ ਖਾਸ ਮੰਤਵ ਲਈ ਅਸੀਂ ਇੱਥੇ ਇੰਡੀਅਨ ਕੌਂਸਲੇਟ ਦੇ ਸਾਹਮਣੇ ਆਪਣਾ ਪ੍ਰੋਟੈਸਟ ਕਰ ਰਹੇ ਹਾਂ, ਅਤੇ ਇਸ ਦੀ ਬੈਕਗਰਾਊਂਡ ਮੋਸਟਲੀ ਸਾਰੇ ਬੁਲਾਰਿਆਂ ਨੇ ਕਵਰ ਕਰ ਦਿੱਤੀ ਹੋਈ ਹੈ। 1947 ਤੋਂ ਜੋ ਬੇਪਰਦੀ ਸੋਚ ਇਸ ਸੋ ਕਾਲਡ ਇੰਡੀਆ ਵਨ ਆਫ ਦਾ ਬਿਗੈਸਟ ਡੈਮੋਕ੍ਰੇਸੀ, Sikhs never get justice in India, ਅਤੇ ਉਹਦੇ ਵਿੱਚ ਕਾਫੀ ਫੈਕਟਰਸ ਹੈਗੇ ਆ। ਜਿਵੇਂ ਆਪਾਂ ਬੈਕ ਇਨ ਹਿਸਟਰੀ ਦੇਖੀਏ, ਸਿੱਖਾਂ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਇਸ ਮੁਲਕ ਨੂੰ ਆਜ਼ਾਦ ਕਰਵਾਉਣ ਵਾਸਤੇ, ਅਤੇ ਕਦੀ ਵੀ ਕਿਸੇ ਰਿਲੀਜਨ ਦੇ ਖਿਲਾਫ ਨਹੀਂ। ਗੁਰੂ ਕਾ ਸਿੱਖ ਆਲਵੇਜ਼ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਵੋ, ਸਾਰੇ ਉਸ ਵਾਸਤੇ ਠੀਕ ਹੈ। ਪਰ ਸਾਡੀ ਜਿਹੜੀ ਲੜਾਈ ਅੱਜ ਦੀ ਸਿਸਟਮ ਦੇ ਖਿਲਾਫ ਹੈ। ਅੱਜ ਕਿਹੜੇ ਹਾਲਾਤ ਆਏ, ਗੁਰੂ ਕਾ ਸਿੱਖ ਆਪਣੇ ਮੁਲਕ ਨੂੰ ਛੱਡ ਕੇ, ਗੁਰੂ ਸਾਹਿਬਾਨ ਦੀ ਸ਼ੋਅ ਪ੍ਰਾਪਤ ਉਸ ਧਰਤੀ ਨੂੰ ਛੱਡ ਕੇ ਅਸੀਂ ਅੱਜ ਇਸ ਬੇਕਦਰ ਮਜਬੂਰ ਹੋ ਗਏ ਹਾਂ ਕਿ ਇਹਨਾਂ ਮੁਲਕਾਂ ਦੇ ਵਿੱਚ ਰਹਿ ਕੇ ਆਪਾਂ ਇੱਕ ਆਪਣਾ ਚੰਗੀ ਲਾਈਫ ਦਾ ਜੋ ਸੁਪਨਾ ਦੇਖਿਆ ਹੋਇਆ ਸੀ ਇੱਥੇ ਰਹਿ ਕੇ। ਪਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਭਾਵੇਂ ਗਿਣਤੀ ਵਿੱਚ ਥੋੜ੍ਹੇ ਹਾਂ, ਪਰ ਚੰਗੇ ਮਨੁੱਖਾਂ ਦੀ ਕਦੀ ਵੀ ਸੰਸਾਰ ਦੇ ਉੱਪਰ ਭੀੜ ਨਹੀਂ ਹੁੰਦੀ, ਅਤੇ ਥੋੜ੍ਹੇ ਹਾਂ ਜਾਗਰੂਕ ਹਾਂ, ਇਸ ਗੱਲ ਦੀ ਬਹੁਤ ਖੁਸ਼ੀ ਹੈ। ਕਿਸੇ ਸਿਆਣੇ ਦਾ ਕਥਨ ਹੈ ਕਿ ਐਬਸੋਲੂਟ ਪਾਵਰ ਕਰਪਟਸ ਐਬਸੋਲੂਟਲੀ, ਦਿਸ ਇਜ਼ ਵਾਟ ਇਜ਼ ਹੈਪਨਿੰਗ ਇਨ ਇੰਡੀਆ। ਪਾਵਰ ਸਿਰਫ ਅਤੇ ਸਿਰਫ ਨਰਿੰਦਰ ਮੋਦੀ, ਅਮਿਤ ਸ਼ਾਹ ਐਂਡ ਹੀ ਇਜ਼ ਲੁਕਿੰਗ ਆਫਟਰ ਅਡਾਨੀ ਅੰਬਾਨੀ, ਦਾ ਬਿਗ ਮਾਈਨਿੰਗ ਜਾਇੰਟਸ, ਉਹ ਰਨ ਕਰਦੇ ਹਨ ਇੰਡੀਆ ਦੀ ਸਾਰੀ ਸਰਕਾਰ ਨੂੰ। ਉਹਨਾਂ ਨੇ ਸਾਰੇ ਬਿੱਲ ਬਣਾਉਣੇ ਆ। ਜੋ ਦੇਖਿਆ ਅਸੀਂ ਪਿੱਛੇ ਜੇ ਫਾਰਮਰ ਮੂਵਮੈਂਟ ਹੋਈ, ਵਨ ਆਫ ਦਾ ਬਿਗੈਸਟ ਫਾਰਮਰ ਮੂਵਮੈਂਟ ਇਨ ਦ ਵਰਲਡ, ਕਿਸਾਨ ਕਿਰਤੀ ਆਪਣੇ ਹੱਕਾਂ ਲਈ ਖੜ੍ਹੇ ਆ, ਕਿੰਨੀਆਂ ਜਾਨਾਂ ਗਈਆਂ। ਉਸ ਤੋਂ ਬਾਅਦ ਸਾਰੇ ਵਰਲਡ ਦੇ ਵਿੱਚ ਜਦੋਂ ਇਹਨਾਂ ਦੀ ਬੇਇੱਜ਼ਤੀ ਹੋਈ, ਤਾਂ ਨਾ ਚਾਹੁੰਦੇ ਹੋਇਆਂ ਵੀ ਇਹਨਾਂ ਨੂੰ ਫਾਰਮਰ ਕਾਨੂੰਨ ਆਪਣੇ ਰੱਦ ਕਰਨੇ ਪਏ ਜੀ। ਸੋ ਕਹਿਣ ਦਾ ਭਾਵ ਕਿ ਪੰਜਾਬ ਕੀ ਸਾਰੀਆਂ ਜਿੰਨੀਆਂ ਸਟੇਟਾਂ ਹਨ, ਉਹਨਾਂ ਦੀ ਜਿਹੜੀ ਪਾਵਰ ਸਾਰੀ ਸੈਂਟਰ ਦੇ ਕੋਲ ਹੈ, ਉਹ ਉਹਨਾਂ ਨੂੰ ਚਲਾ ਰਹੀ ਹੈ। ਕਿਸੇ ਦੀ ਕੋਈ ਖੁਦ ਮੁਖਤਿਆਰੀ ਨਹੀਂ। even a single state can't take their own decision itself, all the center is regulating everything। ਅਤੇ ਉਹਨਾਂ ਦੇ ਪਿੱਛੇ ਜੋ RSS ਦੀ ਆਈਡੀਓਲੋਜੀ ਭਾਈ ਸਾਹਿਬ ਨੇ ਆਲਰੇਡੀ ਸਾਨੂੰ ਦੱਸ ਦਿੱਤਾ ਹੋਇਆ। ਸੋ ਆਪਾਂ ਨੂੰ ਇਸ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਪੰਜਾਬ ਜਦੋਂ 1947 ਦੀ ਵੰਡ ਤੋਂ ਬਾਅਦ 10 ਲੱਖ ਤੋਂ ਵੱਧ ਬੰਦਾ ਬੇਘਰ ਹੁੰਦਾ ਹੈ, ਮਾਰੇ ਜਾਂਦੇ, ਵੱਢੇ ਟੁੱਕੇ ਜਾਂਦੇ। ਪੰਜਾਬ ਦਾ ਕਿੰਨਾ ਨੁਕਸਾਨ ਹੋਇਆ ਜੀ। ਮਹਾਰਾਜਾ ਰਣਜੀਤ ਸਿੰਘ ਦੇ ਕਾਲ ਸਮੇਂ ਸਭ ਤੋਂ ਪਾਵਰਫੁਲ ਨੇਸ਼ਨ ਪੰਜਾਬ ਨੂੰ ਮੰਨਿਆ ਜਾਂਦਾ ਸੀ। ਕੱਟ ਕੇ ਕਦੀ ਹਰਿਆਣਾ ਕੱਢਦੇ, ਹਿਮਾਚਲ ਕੱਢਦੇ, ਕੱਟ ਕੇ ਇਹਨੂੰ ਪਾਵਰਲੈਸ ਕਰ ਦਿੱਤਾ ਗਿਆ। ਸਿੱਖ ਨੂੰ, ਸਿੱਖ ਵਿਚਾਰਾ ਹਿਜਰਤ ਕਰਨ ਲਈ ਬਾਹਰਲੀਆਂ ਮੁਲਕਾਂ ਦੇ ਵਿੱਚ ਮਜਬੂਰ ਹੋ ਗਿਆ। ਐਂਡ ਯੂ ਕੈਨ ਸੀ ਆਲ ਦਾ ਫਿਗਰਸ ਵੈਰੀ ਕੰਸਰਨਿੰਗ ਇਨ ਦ ਫਿਊਚਰ, ਲਾਈਕ ਵੀ ਗੋਇੰ ਬੀ ਲਾਈਕ ਇਨ ਮਾਈਨੋਰਿਟੀ ਇਨ ਆਵਰ ਓਨ ਪੰਜਾਬ। ਸਾਨੂੰ ਇਸ ਚੀਜ਼ ਵਾਸਤੇ ਮਜਬੂਰ ਕਰ ਦਿੱਤਾ ਗਿਆ, ਸਿੱਖ ਦੇ ਕੋਲ ਉਸ ਪਾਵਰਲੈਸ ਕਰ ਦਿੱਤਾ ਗਿਆ। ਸੋ ਬਹੁਤ ਡਿਸਅਪੁਆਇੰਟਿੰਗ ਹੈ, ਬਟ ਆਪਾਂ ਘਬਰਾਉਣਾ ਨਹੀਂ। ਮਹਾਰਾਜ ਕਹਿੰਦੇ ਭਾਈ ਜੀਤ ਮੇਰੀ ਕਿਰਪਾ ਕਾਲ ਤੇਰੀ, ਉਸ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅਸੀਂ ਸੰਘਰਸ਼ ਕਰਦੇ ਰਹਿਣਾ, ਜਾਗਰੂਕ ਹੋਣ ਦਾ ਹੋਕਾ ਦਿੰਦੇ ਰਹਿਣਾ। ਸਾਡੀ ਜ਼ਮੀਰ ਜਾਗਦੀ ਹੈ। ਇੱਕ ਦਿਨ ਸਮਾਂ ਜ਼ਰੂਰ ਆਵੇਗਾ ਜਦੋਂ ਮਹਾਰਾਜ ਜੀ ਨੇ ਕਿਹਾ ਨਾ, ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਈ। ਸਿੱਖ ਹਮੇਸ਼ਾ ਸਰਬੱਤ ਦਾ ਭਲਾ ਮੰਗਦਾ ਹੈ, ਅਤੇ ਉਹ ਅਕਾਲ ਪੁਰਖ ਹਮੇਸ਼ਾ ਸੱਚ ਦੇ ਨਾਲ ਖੜ੍ਹਾ ਹੈ। ਘਬਰਾਉਣ ਦੀ ਲੋੜ ਨਹੀਂ ਆਪਾਂ ਨੂੰ। ਡੈਥ ਪੈਨਲਟੀਜ਼ ਦੇਖ ਲਓ ਇੰਡੀਆ ਦੇ ਵਿੱਚ। ਸਭ ਤੋਂ ਪਹਿਲਾਂ 1352 'ਚ ਕਿੰਗ ਐਡਵਰਡ ਨੇ ਲਿਆਂਦੀ, 1870 ਦੇ ਵਿੱਚ ਬ੍ਰਿਟਿਸ਼, 1947 ਦੇ ਵਿੱਚ ਸਿੱਖ ਮਿਨੋਰਟੀ, ਸਿੱਖਸ ਅਤੇ ਹੋਰ ਜਿੰਨੀਆਂ ਵੀ ਮਿਨੋਰਟੀਜ਼ ਆ ਉਹਨਾਂ ਲਈ ਸਟਿਲ ਡੈਥ ਪੈਨਲਟੀ ਚੱਲ ਰਹੀ ਹੈ। ਪਿੱਛੇ ਪੋਸਟਰ ਲੱਗਾ ਹੋਇਆ ਆਪਣੇ ਸਿੰਘ 30 ਸਾਲਾਂ ਤੋਂ ਹਿਊਮਨ ਰਾਈਟਸ ਵਾਇਓਲੇਸ਼ਨ ਹੋ ਰਹੀ ਹੈ, ਅਤੇ ਆਪਾਂ ਇਹਨੂੰ ਕਹਿ ਰਹੇ ਹਾਂ ਵਨ ਆਫ ਦਾ ਬਿਗੈਸਟ ਡੈਮੋਕ੍ਰੇਸੀ ਇਨ ਦ ਵਰਲਡ। ਕਿੰਨੀ ਸ਼ਰਮਨਾਕ ਗੱਲ ਹੈ ਇੰਡੀਆ ਵਾਸਤੇ।
ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਹੈ। ਪਿੱਛੇ ਜੇ ਅਸੀਂ ਸੈਮੀਨਾਰ ਕਰਵਾਇਆ ਸੀ, ਉਸ ਦੇ ਵਿੱਚ ਜੋ ਆਪਣੇ ਇੰਟੈਲੈਕਚੁਅਲ ਸੀਗੇ ਪੰਜਾਬ ਤੋਂ ਸਿੰਘ, ਉਹਨਾਂ ਨੇ ਕਾਫੀ ਡਿਟੇਲ SYL ਦਾ ਬੇਵਜ੍ਹਾ ਮੁੱਦਾ ਬਣਾ ਕੇ 2 ਸਟੇਟਾਂ ਨੂੰ ਲੜਾ ਰਹੀ ਹੈ, ਇਹਨਾਂ ਨੂੰ ਡਿਵਾਈਡ ਐਂਡ ਰੂਲ ਦੇ ਵਿੱਚ ਪਾ ਕੇ, ਅਤੇ ਆਪਣਾ ਸਿਆਸੀ ਮੁਨਾਫਾ ਖੱਟਦੀ ਹੈ ਸਟੇਟ ਜਾਂ ਸੈਂਟਰਲ ਗੌਰਮੈਂਟ। ਉਸ ਦੇ ਨਾਲ ਇੱਕ ਇੰਦਰਾ ਗਾਂਧੀ ਨਹਿਰ ਚੱਲਦੀ ਹੈ, ਸਟੇਟ ਅਪ ਟੂ ਰਾਜਸਥਾਨ ਜਾਂਦੀ ਹੈ, ਅਤੇ ਦੱਸਦੀ ਹੈ ਜੀ SYL ਨਹਿਰ ਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ, ਪਰ ਜਿੰਨਾ ਪਾਣੀ SYL ਨੇ ਕੈਰੀ ਕਰਨਾ ਉਸ ਤੋਂ 1.5 ਗੁਣਾ ਜ਼ਿਆਦਾ ਆਲਰੇਡੀ ਇੰਦਰਾ ਗਾਂਧੀ ਨਹਿਰ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ। ਦੇਖ ਲਓ, ਪੈਰ ਪੈਰ 'ਤੇ ਪੰਜਾਬ ਨਾਲ ਧੱਕਾ ਹੁੰਦਾ। ਪੰਜਾਬ 3 ਚੀਜ਼ਾਂ ਕਹਿੰਦੇ ਕਿਸੇ ਵੀ ਕੌਮ ਦੀਆਂ ਖੋਲ੍ਹੀਆਂ ਜਾਣ ਤਾਂ ਉਸ ਕੌਮ ਨੂੰ ਖ਼ਤਮ ਕਰਨ ਦੀ ਜ਼ਰੂਰਤ ਨਹੀਂ ਰਹਿੰਦੀ। ਉਸ ਦੇ ਵਿੱਚ ਹੁੰਦੀਆਂ ਜੀ ਪਾਣੀ, ਬੋਲੀ, ਸੱਭਿਆਚਾਰ, ਉਹਦਾ ਰਹਿਣ ਸਹਿਣ। 3 ਚੀਜ਼ਾਂ ਦੇ ਉੱਪਰ ਸਾਡੇ ਨਾਲ ਧੱਕਾ ਹੋਇਆ। ਸਾਡੀ ਬੋਲੀ ਪੰਜਾਬ ਦੇ ਸਕੂਲਾਂ ਦੇ ਵਿੱਚ ਤੁਸੀਂ ਦੇਖ ਲਓ, ਪੰਜਾਬੀ ਬੋਲਣ 'ਤੇ ਬੰਦੇ ਨੂੰ ਹਿਊਮੀਲੇਟ ਕੀਤਾ ਜਾਂਦਾ, ਬੱਚਿਆਂ ਦੇ ਉਹਨਾਂ ਦੀ ਸਾਈਕੋਲੋਜੀ ਨੂੰ ਚੇਂਜ ਕੀਤਾ ਜਾ ਰਿਹਾ। ਸੋ ਕੋਲਡ ਜੋ ਆਪਣੇ ਹੈਗੇ ਆ ਕ੍ਰਿਸਚਨਸ, ਆਪਾਂ ਕਿਸੇ ਦੇ ਖਿਲਾਫ ਨਹੀਂ, ਬਟ ਦੇਖੋ ਕਿਵੇਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਬੋਲੀ ਦੇ ਨਾਲ, ਸੱਭਿਆਚਾਰ ਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ, ਪਰ ਕੋਈ ਆਵਾਜ਼ ਨਹੀਂ ਉਠਾਉਂਦਾ। ਉਲਟਾ ਆਵਾਜ਼ ਉਠਾਉਣ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਇਸ ਤੋਂ ਇਲਾਵਾ ਹੋਰ ਵੀ ਸੰਤਾਂ ਦੇ ਟਾਈਮ 'ਤੇ 1984 ਦੇ ਵਿੱਚ ਤੁਸੀਂ ਦੇਖ ਲਓ ਕਿੱਡਾ ਵੱਡਾ ਜੈਨੋਸਾਈਡ ਹੋਇਆ। ਹਾਲੇ ਤੱਕ ਉਹ ਹਥਿਆਰੇ ਸ਼ਰੇਆਮ, ਕੁਝ ਤੇ ਮਰ ਗਏ ਟਾਈਮ ਦੇ ਨਾਲ, ਬਟ ਦੇ ਆਰ ਸਟਿਲ ਲਿਵਿੰਗ ਅਲਾਈਵ ਐਂਡ none of them behind the prisons. This is called the biggest democracy in the world. What a shame. ਤੇ ਆਪਾਂ ਨੇ ਇਸ ਵਾਸਤੇ ਯਤਨਸ਼ੀਲ ਰਹਿਣਾ। ਹੁਣ ਤੁਹਾਨੂੰ ਥੋੜ੍ਹੇ ਟਾਈਮ ਪਹਿਲਾਂ ਪਤਾ ਲੱਗਾ ਹੋਏਗਾ ਕਿ ਆਪਣਾ ਜੋ UN ਦੇ ਵਿੱਚ ਸਿੱਖਾਂ ਨੇ ਅਪਰੋਚ ਕੀਤੀ ਹੋਈ ਹੈ, UN ਦੇ ਕੋਲ ਗਏ, ਉਸ ਦੇ ਵਿੱਚ ਦੱਸਿਆ, ਅਤੇ UN ਨੇ ਸਿੱਖਸ ਨੂੰ ਇਨਫੋਰਮ ਕੀਤਾ ਕਿ ਤੁਹਾਨੂੰ ਬਹੁਤ ਜਲਦੀ ਇੱਕ ਰੈਫਰੈਂਡਮ ਕਰਾਉਣਾ ਪੈਣਾ ਆਪਣੇ ਵਾਸਤੇ, ਇਫ ਯੂ ਡੋਂਟ ਵਾਂਟ ਅਨਦਰ ਜੈਨੋਸਾਈਡ ਇਨ ਇੰਡੀਆ। ਕਿਉਂਕਿ ਉਹਨਾਂ ਨੇ ਦੇਖਿਆ ਕਿ ਇੰਡੀਆ ਬਹੁਤ ਜਲਦੀ ਇੱਕ ਵੱਡੇ ਜੈਨੋਸਾਈਡ ਵੱਲ ਫਿਰ ਵਧਣ ਜਾ ਰਿਹਾ, ਅਤੇ ਉਸ ਦੇ ਵਿੱਚ ਉਸ ਦੀ ਸ਼ੁਰੂਆਤ ਪੰਜਾਬ ਤੋਂ ਹੋਣ ਜਾ ਰਹੀ ਹੈ। ਤਾਂ ਉਸ ਦੇ ਵਾਸਤੇ ਜੋ ਸਿੰਘਾਂ ਨੇ ਉਪਰਾਲਾ ਕੀਤਾ, ਮੈਲਬਨ ਦੇ ਵਿੱਚ ਕਰੰਟਲੀ ਚੱਲ ਰਿਹਾ। ਆਪ ਤੁਸੀਂ ਸਾਰੇ ਦੇਖ ਰਹੇ ਕਿਵੇਂ ਜੋ ਗੋਦੀ ਮੀਡੀਆ, ਨੈਸ਼ਨਲ ਮੀਡੀਆ, ਉਸ ਨੂੰ ਐਂਟੀ ਹਿੰਦੂਜ਼ਮ ਦੇ ਅਗੇਂਸਟ ਦਿਖਾ ਕੇ ਇਹਨਾਂ ਨੂੰ ਫਿਰ ਸਿੱਖਾਂ ਦੇ ਖਿਲਾਫ ਆਪਣੀ ਜ਼ਹਿਰ ਉਗਲ ਰਿਹਾ, ਵਿਚ ਇਜ਼ ਵੈਰੀ ਡਿਸਅਪੁਆਇੰਟਿੰਗ। ਸੋ ਆਪਾਂ ਨੂੰ ਇਸ ਚੀਜ਼ਾਂ ਤੋਂ ਜਾਗਰੂਕ ਰਹਿਣ ਦੀ ਜ਼ਰੂਰਤ ਹੈ। ਅੱਜ ਹੀ ਉਹਨਾਂ ਸਿੰਘਾਂ ਦਾ ਫੋਨ ਆਇਆ, ਐਂਡ ਦੇ ਆਰ ਆਲਸੋ ਪਲੈਨਿੰਗ ਏ ਰੈਫਰੈਂਡਮ ਅਪ ਹੇਅਰ ਇਨ ਪਰਥ, ਅਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਸ ਦੇ ਵਿੱਚ ਸਾਥ ਦੇਣਾ। ਤੁਹਾਡੇ ਸਾਰਿਆਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਗੁਰੂ ਘਰ ਕਮੇਟੀਆਂ ਦਾ ਕੋਈ ਸਾਨੂੰ ਵਧੀਆ ਰਿਸਪੌਂਸ ਨਹੀਂ ਮਿਲ ਰਿਹਾ, ਬਟ ਅਸੀਂ ਆਪਣੇ ਜਾਗਰੂਕ ਹੋਣ ਦਾ ਉਸ ਦੇ ਵਿੱਚ ਆਪਾਂ ਕੰਟਰੀਬਿਊਟ ਕਰਨਾ ਹੈ। 30 ਲੱਖ ਤੋਂ ਵੱਧ ਵੋਟਿੰਗ ਦਾ ਉਹਨਾਂ ਦਾ ਏਮ ਹੈਗਾ। 6.5 ਲੱਖ ਤੋਂ ਵੱਧ ਵੋਟ ਹੋ ਚੁੱਕੀ ਆਲਰੇਡੀ, ਅਤੇ ਹੁਣ ਮੈਲਬਨ, ਉਸ ਤੋਂ ਬਾਅਦ ਪਰਥ ਅਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਵੀ ਹੁੰਦਾ। ਉਸ ਤੋਂ ਬਾਅਦ ਇਹ ਨੋਨ ਬਾਈਂਡਿੰਗ ਰੈਫਰੈਂਡਮ ਆ। ਇਸ ਤੋਂ ਬਾਅਦ UN ਦੇ ਵਿੱਚ ਬਾਈਂਡਿੰਗ ਰੈਫਰੈਂਡਮ ਪਾਇਆ ਜਾਏਗਾ। UN ਦੀ ਸਪੈਸ਼ਲ ਟਾਸਕ ਫੋਰਸ ਇਸ ਦੇ ਵਿੱਚ ਇਨਵੋਲਵ ਹੁੰਦੀ ਆ, ਉਹਨਾਂ ਦੀ ਇੱਕ ਸਪੈਸ਼ਲ ਟੀਮ ਕਰਵਾਏਗੀ। ਅਗਰ UN ਵੀ ਇਸ ਚੀਜ਼ ਨੂੰ ਇੰਡੀਆ ਨੂੰ ਕਹਿੰਦਾ ਨਾ, ਜਦੋਂ ਉਹ ਆਪਣੇ ਬਿਹਾਫ 'ਤੇ ਕਰਾਉਂਦਾ, ਇਹ ਵੀ ਬਹੁਤ ਵੱਡੀ ਆਪਣੇ ਲਈ ਇੱਕ ਅਚੀਵਮੈਂਟ ਹੈ। ਆਪਾਂ ਸਾਰਿਆਂ ਨੇ ਇਸ ਦੇ ਲਈ ਕਾਰਜਸ਼ੀਲ ਹੋਣਾ। 29 ਤਰੀਕ ਨੂੰ ਮੈਲਬਨ ਦੇ ਵਿੱਚ ਵੋਟਿੰਗ ਹੋਣ ਜਾ ਰਹੀ ਹੈ। ਤੁਸੀਂ ਸਾਰਿਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਇਸ ਦੇ ਬਾਰੇ ਜਾਗਰੂਕ ਕਰਨਾ ਕਿ ਜ਼ਰੂਰ ਪਾਰਟੀਸਪੇਟ ਕਰਨ। ਆਪਣੇ ਹੱਕਾਂ ਦੀ ਗੱਲ ਹੈ, ਆਪਣੀ ਫਸਲ ਔਰ ਨਸਲ ਦੀ ਹੋਂਦ ਵਾਸਤੇ ਸਿੰਘ ਜੋ ਉਪਰਾਲੇ ਹਨ, ਉਸ ਵਿੱਚ ਜ਼ਰੂਰ ਆਪਾਂ ਨੇ ਹਿੱਸਾ ਪਾਉਣਾ ਜੀ। ਸੋ ਅੰਤ ਦੇ ਵਿੱਚ ਜੈਕਾਰੇ ਦੀ ਸਿੰਘ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਜੀ, ਚੋਟ ਮਾਰ ਕੇ ਤੇ ਅਸੀਂ ਫਤਿਹ ਬੁਲਾਉਣੀ ਆ ਜੀ। ਬੋਲੇ ਸੋ ਨਿਹਾਲ। Bye.
ਵੀਰ ਜੀ ਪੰਜਾਬ ਦੇ ਲੁੱਟ ਦੇ ਪਾਣੀ ਦੀਆਂ ਗੱਲਾਂ ਕਰਕੇ ਪੰਜਾਬ ਦਾ ਪਾਣੀ ਜਿਹੜਾ ਲੁੱਟਿਆ ਜਾ ਰਿਹਾ ਉਹਦੀ ਗੱਲਾਂ ਕਰਕੇ ਗਏ, ਉਹਦੇ ਵਿਚਾਰ ਕਰਕੇ ਗਏ ਨੇ। Pupinder Singh, our third speaker, spoke on a very critical issue that is occurring in Punjab at the moment, or it has been occurring in Punjab at the moment. Can I please welcome everyone who is standing on the other side of the fence to this protest? You're more than welcome to join us. There is some refreshments and water as well for you guys. Thank you for standing by, stopping and reading our posters. You're more than welcome to take photos and put on social media. Today here we are protesting the Indian Republic Day because on the 26th India celebrates their Republic Day. The Sikhs have never ever signed the Constitution of India. We've always been unique, ethnically different and completely different DNA. We have our own identity, our own faith. The constitutional slavery that's going on in India at the moment is to impress the majority, which happens to be Hindus right now. And the constitution is being used against the minorities of India in a systematic fashion. Talk about media, police mutiny, the loot of Punjab waters, which we are covering today. The reason we're here today is because right opposite us on level number 6, number 12, just opposite us, the Indian consulate office is celebrating their Republic Day. I ask all my brothers and sisters who are Australian, who believe in our young and free and fair system, to stand with us during this protest, because as I've covered before, Desmond Tutu said, if you see injustice occurring anywhere or anywhere in the world and you do not speak about it, you are then 50% responsible for what's occurring there. So I welcome you guys again today here. Our third speaker spoke about he spoke about the loot of Punjab waters. What's been going on in India at the moment is because Punjab, Panj means 5 and Ab means water, that's why it's called Punjab. The state of Punjab, which is a sovereign state, they have 5 rivers, and that's why it's called the land of 5 rivers, Punjab. The water that according to riparian laws is rightfully owned by the state of Punjab and is being systematically through man-made sent to places like Rajasthan and other states, and no monetary value or no compensation, or for that matter the sale price of water is being given in contribution to the state of Punjab. So that's what Pupinder Singh has covered today. Can I please ask our next speaker, Mr. Sukhjit Singh, to come on stage? Sukhjit Singh huni ਥੋੜੀਆਂ ਜਿਹੀਆਂ ਜਿਹੜੀਆਂ ਬੰਦੀ ਸਿੰਘਾਂ ਬਾਰੇ ਜਿਹੜੀਆਂ ਗੱਲਾਂ ਉਹ ਕਵਰ ਕਰਨਗੇ. The Sikh political prisoners have been in Indian jails 26 years, some of them past their date of release, as compared to the murderers and the rapists that were of majoritarian Hindutva ideology, who committed atrocities against Muslims in the 2002 Gujarat riots, genocide, and they specifically targeted Muslim women, raped them, killed their family members, and so as to keep everyone happy for a short time, the people who, the rapists and the murderers, they were put in jail just for a few years to show that, to buy some, so the Indian state could buy some confidence in their citizens. Now just recently, I think within the last 2 months, a famous case known as the Bilkis Bano case. So Bilkis Bano is the name of the lady who was raped while she was pregnant. 11 members of her family were killed right in front of her during the 2002 Gujarat genocide that was carried out by the current Prime Minister of India, Modi, who, by the way, killed, a lot of Muslims in 2002 in Gujarat when he was the CM.
to become the Prime Minister of India. This is a person who just very recently BBC has released a first part of the two-part documentary series that's called The Modi Question, and it's being banned in India at the moment because India is carrying out this statement of saying that it's fake propaganda by the British. If they had shut up about it, I suppose people would know about it because they're making such a racket about it. Everyone knows now that there is a documentary to show the investigative journalism that has occurred to bring about this. So can I please ask Mr. Sukhjit Singh to come on stage and speak about the next step or the next point. He's also going to cover a bit about the political prisoners as well. Thank you. ਸਿੱਖ ਪੰਜਾਬ ਅਤੇ ਘੱਟ ਗਿਣਤੀਆਂ ਨਾਲ ਹੋ ਰਹੇ ਧੱਕੇ ਦੇ ਵਿਰੋਧ ਵਿੱਚ ਆਈ ਹੋਈ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮੁਲਕ ਦੇ 26 ਜਨਵਰੀ ਦੇ ਡੈਮੋਕ੍ਰੇਸੀ ਦੇ ਜਾਂ ਇਸ ਜਿਹੜੇ ਫੋਕੇ ਦਿਹਾੜੇ ਦੇ ਵਿਰੋਧ ਵਿੱਚ ਆਪਾਂ ਖੜੇ ਹੋਏ ਹਾਂ, ਇਸ ਧੱਕੇ ਦਾ ਜਿਹੜਾ ਪਿਛੋਕੜ ਹੈ ਉਹ ਸਮਝਣ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਆਪਾਂ ਇਤਿਹਾਸਿਕ ਵੇਰਵੇ ਲਵਾਂਗੇ ਕਿ ਸਿੱਖਾਂ ਦੇ ਨਾਲ ਜਾਂ ਘੱਟ ਗਿਣਤੀਆਂ ਦੇ ਨਾਲ ਇਵੇਂ ਕਿਉਂ ਹੋ ਰਿਹਾ, ਕਿਉਂਕਿ ਕੋਈ ਵੀ ਵਰਤਾਰਾ ਵਾਪਰ ਪਿੱਛੇ ਕੁਝ ਕਾਰਨ ਹੁੰਦੇ ਨੇ ਵੀ ਕਿਉਂ ਹੋ ਰਿਹਾ। ਸੋ ਇਸ ਦੇ ਬਾਬਤ ਅਫਜ਼ਲ ਅਹਿਸਨ ਰੰਧਾਵਾ ਸਾਹਿਬ ਨੇ ਬਹੁਤ ਸੋਹਣਾ ਲਿਖਿਆ ਆ। ਜੂਨ 1984 ਦੇ ਹਮਲੇ ਤੋਂ ਬਾਅਦ ਉਹਨਾਂ ਨੇ ਕਵਿਤਾ ਲਿਖੀ ਸੀ 5 ਸਦੀਆਂ ਦਾ ਵੈਰ। ਕਹਿੰਦੇ ਅੱਜ ਕੱਢ ਵਿਖਾਇਆ ਵੈਰੀਆਂ 5 ਸਦੀਆਂ ਦਾ ਵੈਰ। ਇਹ 40 ਸਾਲ ਪਹਿਲਾਂ ਕਵਿਤਾ ਲਿਖੀ ਹੋਈ ਆ। ਉਦੋਂ 5 ਸਦੀਆਂ ਗੁਰੂ ਨਾਨਕ ਸਾਹਿਬ ਜੀ ਪ੍ਰਕਾਸ਼ ਨੂੰ ਹੋਈਆਂ ਸੀ ਕਿ ਜਿਨ੍ਹਾਂ ਦੇ ਕੋਲ ਅੱਜ ਤਾਕਤ ਹੈ ਭਾਰਤ ਦੀ ਜਾਂ ਦਿੱਲੀ ਤਖਤ ਹੈ ਜਿਹੜਾ, ਉਹ ਜਿਹੜੀ ਸੋਚ ਆ, ਉਹ ਜਿਹੜੀ ਆਈਡੀਓਲੋਜੀ ਜਾਂ ਸਮਝ ਆ, ਉਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਸਿੱਖਾਂ ਦਾ ਵਿਰੋਧ ਕਰਨ ਲੱਗ ਪਏ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਹਿਨਣ ਤੋਂ ਮਨਾ ਕਰਤਾ ਸੀਗਾ। ਪਰ ਜਦੋਂ ਸਿੱਖ ਰਾਜ ਖਤਮ ਹੋਇਆ ਤੇ ਪੰਜਾਬ ਦੇ ਵਿੱਚ ਤੇ ਬਾਕੀ ਸਾਰੇ ਭਾਰਤ ਦੇ ਵਿੱਚ ਪਹਿਲਾਂ ਅੰਗਰੇਜ਼ ਕਾਬਜ ਹੋ ਗਿਆ ਸੀ, ਉਸ ਤੋਂ ਬਾਅਦ ਵਿੱਚ ਪੰਜਾਬ ਦੇ ਵਿੱਚ ਅੰਗਰੇਜ਼ ਕਾਬਜ ਹੋਇਆ। ਉਦੋਂ ਕਹਿੰਦੇ ਸੀਗੇ ਕਿ ਤੁਹਾਡੇ ਤੋਂ ਬਗੈਰ ਜੋ ਅੱਜ ਦੇ ਹੁਕਮਰਾਨ ਨੇ, ਜੋ ਇਹਨਾਂ ਦੀ ਸੋਚ ਵਾਲੇ ਬੰਦੇ ਸੀਗੇ, ਉਹ ਕਹਿੰਦੇ ਸੀ ਵੀ ਤੁਹਾਡੇ ਤੋਂ ਬਗੈਰ ਅਸੀਂ ਅੱਗੇ ਨਹੀਂ ਵੱਧ ਸਕਦੇ, ਅਸੀਂ ਦੇਸ਼ ਨਹੀਂ ਆਜ਼ਾਦ ਕਰਾ ਸਕਦੇ ਜੇ ਸਿੱਖ ਸ਼ਾਮਲ ਨਾ ਹੋਏ ਤੇ। ਕਿਉਂਕਿ ਉਹਨਾਂ ਨੂੰ ਇੱਕ ਫਾਈਟਿੰਗ ਫੋਰਸ ਚਾਹੀਦੀ ਸੀਗੀ ਰਾਜ ਤੱਕ ਪਹੁੰਚਣ ਵਾਸਤੇ। ਉਹ ਜਿਹੜੀ ਉਹਨਾਂ ਦੀ ਪੋਲੀਟੀਕਲ ਐਸਪੀਰੇਸ਼ਨ ਸੀਗੀ ਉਹ 1947 ਚ ਪੂਰੀ ਹੋ ਗਈ। ਪਰ ਉਸ ਤੋਂ ਬਾਅਦ ਵਿੱਚ ਅੱਜ ਜੋ ਕੁਝ ਵੀ ਆਪਣੇ ਨਾਲ ਹੋ ਰਿਹਾ ਉਹ ਬਿਲਕੁਲ ਜਿੱਦਾਂ ਅੱਜ ਇੱਕ ਸਿਖਰ ਦੁਪਹਿਰ ਲੱਗੀ ਹੋਈ ਆ, ਨੰਗਾ ਚਿੱਟਾ ਦਿਨ ਚੜਿਆ ਹੋਇਆ, ਕੋਈ ਬੱਦਲ ਨਹੀਂ, ਉਹ ਬਿਲਕੁਲ ਅੱਜ ਇਸ ਤਰ੍ਹਾਂ ਸਪਸ਼ਟ ਰੂਪ ਦੇ ਸਾਹਮਣੇ ਆ ਗਿਆ। ਸੋ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਆ ਉਹਦਾ ਹਾਲਤ ਕੀ ਨੇ, ਆਪਾਂ ਉਹਦੇ ਬਾਰੇ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਅੱਜ ਆਪਾਂ ਕਿੱਥੇ ਖੜੇ ਆ। ਭਾਰਤ ਦੀ ਡੈਮੋਕ੍ਰੇਸੀ ਦੇ ਬਾਰੇ ਇੱਕ ਆਸਟ੍ਰੇਲੀਅਨ ਰਾਈਟਰ ਹੋਏ ਨੇ ਜੌਨ ਕੀਨਸ, ਸਾਊਥ ਆਸਟ੍ਰੇਲੀਆ ਦਾ, ਉਹਦੀ ਇੱਕ ਕਿਤਾਬ ਹੈ ਡੈਥ ਆਫ ਡੈਮੋਕ੍ਰੇਸੀ। ਉਹ 'ਚ ਲਿਖਦਾ ਆ ਕਿ ਭਾਰਤ ਦੀ ਜਿਹੜੀ ਅੱਜ ਦੀ ਡੈਮੋਕ੍ਰੇਸੀ ਆ ਉਹ ਇੰਝ ਲੱਗ ਰਹੀ ਹੈ ਜਿਵੇਂ 1933 ਦੇ ਵਿੱਚ ਬਰਲਿਨ ਦੀ ਰਾਈਸਟੈਗ ਜਿਹੜੀ ਬਿਲਡਿੰਗ ਆ ਉਹ ਸੜ ਰਹੀ ਹੋਵੇ। ਔਰ ਉਹਨੇ ਇਸ ਤਰ੍ਹਾਂ ਕਿਉਂ ਲਿਖਿਆ, ਉਹਦੇ ਪਿੱਛੇ ਕਾਰਨ ਹੈ ਕਿ ਉਸ ਜਿਹੜੀ ਬਿਲਡਿੰਗ ਸੜੀ ਸੀਗੀ ਉਸ ਤੋਂ 4 ਹਫ਼ਤੇ ਬਾਅਦ ਜਿਹੜਾ ਹਿਟਲਰ ਆ ਉਹਨੂੰ ਆਧਾਰ ਬਣਾ ਕੇ ਤਾਕਤ ਵਿੱਚ ਆਇਆ ਸੀ। ਜਿਹੜਾ ਗੁਜਰਾਤ ਸੜਿਆ ਆ ਉਹਨੂੰ ਆਧਾਰ ਬਣਾ ਕੇ ਅੱਜ ਦੀ ਜਿਹੜੀ ਹੁਕਮਰਾਨ ਨੇ ਉਹ ਜਿਹੜੇ ਉਹ ਤਾਕਤ ਵਿੱਚ ਆਏ ਨੇ। ਜਿਹੜਾ ਸਿੱਖਾਂ ਦੇ ਨਾਲ ਉਹਨਾਂ ਦਾ ਵਿਰੋਧ ਹੈ ਉਹ ਫਲਸਫੇ ਦਾ ਵਿਰੋਧ ਹੈ, ਕਿਉਂਕਿ 1984 ਤੋਂ ਬਾਅਦ ਜਿਹੜੇ ਹੁਕਮਰਾਨ ਦਿੱਲੀ ਦੇ ਕਾਬਜ ਹੋਏ ਨਵੰਬਰ ਤੋਂ ਬਾਅਦ, ਉਹ ਜੈਨੋਸਾਈਡ ਚੋਂ ਨਿਕਲੀ ਹੋਈ ਇੱਕ ਲੀਡਰਸ਼ਿਪ ਆ। ਤੇ ਅੱਜ ਬੈਠੇ ਹੋਏ ਨੇ ਦਿੱਲੀ ਤਖਤ ਦੇ ਉੱਤੇ, ਉਹ ਗੁਜਰਾਤ ਜੈਨੋਸਾਈਡ ਚੋਂ ਨਿਕਲੀ ਹੋਈ ਇੱਕ ਲੀਡਰਸ਼ਿਪ ਆ। ਪਰ ਜਿਹੜੀ ਸਿੱਖ ਦੀ ਲੀਡਰਸ਼ਿਪ ਆ ਉਹ ਕਿੱਥੋਂ ਨਿਕਲਦੀ ਆ? ਜਿਹੜਾ ਸਿੱਖਾਂ ਦੇ ਵਿੱਚ ਲੀਡਰ ਦਾ ਕਨਸੈਪਟ ਹੈ ਉਹ ਸੇਵਾ ਚੋਂ ਨਿਕਲਿਆ ਹੋਇਆ ਕਨਸੈਪਟ ਹੈ। ਉਹਦੀਆਂ 2 ਉਦਾਹਰਨਾਂ ਆਪਾਂ ਨੂੰ 18ਵੀਂ ਸਦੀ 'ਚ ਮਿਲਦੀਆਂ ਨੇ, ਨਵਾਬ ਕਪੂਰ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਆ, ਜਾਂ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਆ 26 ਜਨਵਰੀ ਵਾਲੇ ਦਿਨ। ਸੋ ਜਿਹੜਾ ਸਿੱਖ ਹੈ ਉਹਦਾ ਜਿਹੜਾ ਫਲਸਫਾ ਹੈ ਤੇ ਜਿਹੜਾ ਜਮਨਾ ਪਾਰ ਦਾ ਜਿਹੜਾ ਫਲਸਫਾ ਹੈ, ਇਹਨੂੰ ਜੇ ਹੋਰ ਵੱਡੇ ਰੂਪ 'ਚ ਦੇਖਣਾ ਆ ਤੇ ਇਹ 2 ਸੱਭਿਅਤਾਵਾਂ ਦਾ ਭੇੜ ਆ ਜਿਹੜੀਆਂ ਕਦੀ ਇਕੱਠੀਆਂ ਹੋਈਆਂ ਨਹੀਂ ਸੀ ਤੇ ਨਾ ਇਕੱਠੀਆਂ ਰਹਿ ਸਕਦੀਆਂ ਨੇ। ਸੋ ਜਿੰਨਾ ਚਿਰ ਤੱਕ ਸਿੱਖਾਂ ਕੋਲ ਆਪਣਾ ਰਾਜ ਨਹੀਂ ਆਉਂਦਾ, ਇਹ ਜਿਹੜਾ ਘੋਲ ਆ, ਸਿਆਸੀ ਘੋਲ ਆਪਾਂ ਕਹਿ ਸਕਦੇ, ਜਾਂ ਜਿਹੜੀ ਇਹ ਜੰਗ ਆ ਇਹ ਜਾਰੀ ਰਹੇਗੀ। ਸਟੇਟ ਨੂੰ ਜੇ ਸਮਝਣਾ ਆ, ਭਾਰਤੀ ਸਟੇਟ ਦਾ ਜਿਹੜਾ ਆ ਅਸਲੀ ਜਿਹੜਾ ਚਿਹਰਾ ਆ, ਜੇ ਉਹਨੂੰ ਸਮਝਣਾ ਆ
ਤੇ ਇੱਕ ਗ੍ਰੀਕ ਮੈਥੋਲੋਜੀ ਦੇ ਵਿੱਚ ਕਿਰਦਾਰ ਹੈ ਮੈਡੂਸਾ। ਉਹ ਜਦੋਂ ਤੁਸੀਂ ਗੂਗਲ ਤੇ ਭਰੋਗੇ ਉਹ ਸਾਹਮਣੇ ਆ ਜਾਊਗਾ। ਉਹਦੀ ਤਸਵੀਰ ਹੈ ਜਿਹੜੀ, ਉਹਦਾ ਜਿਹੜਾ ਮੂੰਹ ਆ ਉਹ ਇੱਕ ਬੀਬੀ ਇਸਤਰੀ ਦਾ ਮੂੰਹ ਆ, ਪਰ ਉਹਦੇ ਸਿਰ ਤੇ ਵਾਲਾਂ ਦੀ ਜਗ੍ਹਾ ਬਹੁਤ ਸਾਰੇ ਸੱਪ ਨੇ, ਬਹੁਤ ਸਾਰੇ ਨਾਗ ਨੇ, ਬੜੇ ਜ਼ਹਿਰੀਲੇ ਸੱਪ ਦਿਖਾਏ ਹੋਏ ਨੇ। ਇਹ ਭਾਰਤੀ ਡੈਮੋਕ੍ਰੇਸੀ ਦਾ ਅਸਲੀ ਚਿਹਰਾ ਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਡਿਵੈਲਪਮੈਂਟ ਉੱਥੇ ਹੋਈਆਂ, ਜੇ ਆਪਾਂ ਉਹਨਾਂ ਨੂੰ ਥੋੜਾ ਜਿਹਾ ਗਹਿਰਾਈ ਨਾਲ ਦੇਖੀਏ ਤੇ ਪਿਛਲੇ 10 ਸਾਲ ਤੋਂ, ਕਰੀਬ 9 ਸਾਲ ਤੋਂ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਧੱਕਾ ਹੋ ਰਿਹਾ। ਤੇ ਹੁਣ ਡੀਪ ਸਟੇਟ ਨੂੰ ਲੱਗ ਰਿਹਾ ਕਿ ਭਾਰਤ ਜਿਹੜਾ ਆ ਉਹ ਟੁੱਟਣ ਦੇ ਕੰਢੇ ਤੇ ਖੜਾ ਹੋਇਆ। ਉੱਥੇ ਬਾਗੀ ਸੁਰ ਜਿਹੜੇ ਨੇ ਉਹ ਸਿਰ ਚੁੱਕ ਰਹੇ ਨੇ, ਤੇ ਉਹਨਾਂ ਨੇ ਇੱਕ ਹੁਣ ਜਿਹੜਾ ਨਵਾਂ ਚਿਹਰਾ ਲੈ ਕੇ ਆ ਰਹੇ ਨੇ। ਉਹਨੇ ਜਿਹੜੀ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਹੋਈ ਆ, ਉਹ ਇਸੇ ਮਦੇ ਨਾਲ ਸ਼ੁਰੂ ਕੀਤੀ ਹੋਈ ਆ ਕਿ ਅਸੀਂ ਭਾਰਤ ਨੂੰ ਟੁੱਟਣ ਨਹੀਂ ਦੇਣਾ। ਪਰ ਜੋ ਸਾਡੀ ਲੀਡਰਸ਼ਿਪ ਆ, ਉਹ 6 ਜੂਨ 1984 ਨੂੰ ਇੱਕ ਰਾਜ ਦੀ ਨੀਂਹ ਰੱਖ ਕੇ ਗਏ ਨੇ। ਤੇ ਸਾਡੀ ਜਿਹੜੀ ਵਫਾਦਾਰੀ ਆ ਉਹ ਸਾਡੀ ਗੁਰੂ ਦੇ ਨਾਲ ਹੈ, ਸਾਡੀ ਆਪਣੀ ਵਫਾਦਾਰੀ ਆ। ਉਹ ਸਾਡੀ ਜਿਹੜੀ ਪੋਲੀਟੀਕਲ ਐਸਪੀਰੇਸ਼ਨ ਆ ਜਾਂ ਜਿਹੜਾ ਸਾਡਾ ਨਿਸ਼ਾਨਾ ਆ, ਉਹ ਉਸ ਖਿੱਤੇ ਦੇ ਵਿੱਚ ਪਹਿਲਾਂ ਵਰਗਾ ਇੱਕ ਆਜ਼ਾਦ ਰਾਜ ਸਥਾਪਿਤ ਕਰਨਾ ਆ। ਸੋ ਇਹ ਗੱਲ ਮੈਂ ਤਾਂ ਸਾਂਝੀ ਕੀਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਸ਼ਟਰਵਾਦ ਦਾ ਬਹੁਤ ਵੱਡਾ ਇੱਕ ਪੱਤਾ ਖੇਡਿਆ ਜਾਣਾ ਭਾਰਤ ਦੇ ਵਿੱਚ। ਤੇ ਅਕਸਰ ਹੀ ਸਾਡੇ ਜਿਹੜੇ ਸਿੱਖ ਨੇ ਉਹ ਇਸ ਝਾਂਸੇ ਦੇ ਵਿੱਚ ਆ ਜਾਂਦੇ ਨੇ। ਜਿਹੜਾ ਨੇਸ਼ਨ ਫਸਟ ਦੀ ਥਿਊਰੀ ਆ ਜਾਂ ਇਹ ਸਾਰਾ ਕੁਝ ਆ, ਉਹ ਭਾਰਤ ਨੂੰ ਇਕੱਠੇ ਰੱਖਣ ਦੀ ਹੀ ਜਿਹੜੀ ਉਹ ਗੱਲ ਆ। 1947 ਤੋਂ ਪਹਿਲਾਂ ਜਿਹੜਾ ਹਿੰਦੂ ਆ, ਜਿਨ੍ਹਾਂ ਕੋਲ ਅੱਜ ਜਿਹੜੀ ਹੈ ਜਾਂ ਪਿੱਪਰ ਆਪਾਂ ਕਹਿ ਸਕਦੇ ਹਾਂ, ਜਿਹੜਾ ਅਸਲੀ ਸ਼ਬਦ ਪਿੱਪਰ ਵਰਤਿਆ ਜਾਂਦਾ ਉਹਨਾਂ ਵਾਸਤੇ, ਉਹ ਕਹਿੰਦੇ ਸੀਗੇ ਕਿ ਅਗਰ ਸ਼ਾਮਲ ਨਾ ਹੋ ਕਿੱਸਾ ਤੁਮਾਰਾ ਤਾਂ ਹਮਾਰੀ ਦਾਸਤਾਂ ਕੁਛ ਵੀ ਨਹੀਂ। ਕਹਿੰਦੇ ਜੇ ਤੁਸੀਂ ਸਾਡੇ ਨਾਲ ਨਾ ਤੁਰੋ ਤੇ ਅਸੀਂ ਕੁਝ ਵੀ ਨਹੀਂ ਹੈਗੇ ਤੁਹਾਡੇ ਖਿਲਾਫ, ਤੁਹਾਡੇ ਤੋਂ ਬਗੈਰ ਅੰਗਰੇਜ਼ ਹਕੂਮਤ ਦੇ ਖਿਲਾਫ। ਪਰ ਜਿਨ੍ਹਾਂ ਕੋਲ ਅੱਜ ਦਿੱਲੀ ਤਖਤ ਆ, ਉਹਨਾਂ ਦਾ ਜਿਹੜਾ ਕਿਰਦਾਰ ਆ ਉਹ ਉਸ ਸਮੇਂ ਦੇ ਇਤਿਹਾਸ ਚੋਂ ਮਿਲਦਾ ਆ। ਜਦੋਂ ਗੋਲਵਲਕਰ ਨੇ ਗੱਲ ਕਹੀ ਸੀ 1925 ਦੇ ਵਿੱਚ ਜਿਹੜੀ RSS ਬਣਦੀ ਆ, ਉਹ ਕਹਿੰਦਾ ਸੀਗਾ ਕਿ ਜਿਹੜੀਆਂ ਘੱਟ ਗਿਣਤੀਆਂ ਨੇ ਉਹ ਅਨਕੰਡੀਸ਼ਨਲ ਓਬੀਡੀਐਂਸ ਰਹਿਣ ਬਿੱਪਰ ਦੀਆਂ। ਤੇ 1925 ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਸੀਗੀ, ਬਾਬਾ ਖੜਕ ਸਿੰਘ, ਉਹ ਕਹਿ ਰਹੇ ਸੀ ਕਿ ਜੇ ਮੇਰੀ ਪਿੱਠ ਤੇ ਗੋਲੀ ਲੱਗੀ ਤੇ ਮੈਨੂੰ ਸਿੱਖਣਾ ਕਿਉਂ। ਇਹ ਜਿਹੜਾ ਬੁਨਿਆਦੀ ਫਰਕ ਹੈ ਸਾਡੇ ਵਿੱਚ, ਇਹ ਕਦੀ ਵੀ ਨਹੀਂ ਮਿਟਣਾ ਤੇ ਕਦੀ ਵੀ ਨਹੀਂ ਪੂਰਾ ਹੋਣਾ। ਇਹ ਕਦੀ ਵੀ ਇਕੱਠੇ ਨਹੀਂ ਰਹਿ ਸਕਦੇ ਆਪਾਂ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਆ। 1947 ਤੋਂ ਬਾਅਦ ਜਿਹੜੀ ਸਿੱਖ ਲੀਡਰਸ਼ਿਪ ਆ, ਉਹਨਾਂ ਦੇ ਨਾਲ ਕੀ ਹੋਇਆ, ਕਿਉਂਕਿ ਜਿਨ੍ਹਾਂ ਨੂੰ ਤਖਤ ਮਿਲ ਗਿਆ ਉਹਨਾਂ ਨੇ ਸਾਡੇ ਨਾਲ ਸਲੂਕ ਕੀ ਕੀਤਾ, ਉਸ ਸਮੇਂ ਦਾ ਇਤਿਹਾਸ ਹੈ, ਇਹਦੇ ਉੱਤੇ ਬਹੁਤ ਘੱਟ ਚਾਨਣਾ ਪਾਇਆ ਜਾਂਦਾ। ਬਾਬਾ ਸੋਹਣ ਸਿੰਘ ਭਕਨਾ ਜਿਹੜੇ ਗਦਰ ਲਹਿਰ ਦੇ ਮੋਢੀ ਸੀਗੇ, ਬਾਬਾ ਕਰਤਾਰ ਸਿੰਘ ਸਰਾਭਾ ਹੋਣਾ ਦੀ ਸ਼ਹਾਦਤ ਹੋ ਗਈ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। 1947 ਤੋਂ ਬਾਅਦ ਜਦੋਂ ਅੰਗਰੇਜ਼ ਗਏ ਤੇ 1967 ਤੱਕ ਇਹ ਜੀਂਦੇ ਰਹੇ ਨੇ। ਇਹਨਾਂ ਨੂੰ ਕਿਸੇ ਨੇ ਪੁੱਛਿਆ ਉਦੋਂ ਕਿ ਬਾਬਾ ਜੀ ਤੁਸੀਂ ਜਿਸ ਰਾਜ ਲਈ ਲੜੇ ਕੀ ਉਹ ਰਾਜ ਮਿਲ ਗਿਆ, ਜਿਸ ਤਰ੍ਹਾਂ ਦਾ ਤੁਸੀਂ ਰਾਜ ਚਾਹੁੰਦੇ ਸੀ ਕੀ ਉਹ ਸਥਾਪਿਤ ਹੋ ਗਿਆ। ਤੇ ਉਹ 97 ਸਾਲ ਦੇ ਬਜ਼ੁਰਗ ਬਾਬਾ ਸੋਹਣ ਸਿੰਘ ਭਕਨਾ ਬਿਲਕੁਲ ਕੁੱਬੇ ਹੋ ਗਏ ਸੀਗੇ, ਲੱਕ ਦੂਰਾ ਹੋ ਗਿਆ ਸੀ ਉਹਨਾਂ ਦਾ। ਉਹ ਕਹਿੰਦੇ ਪੁੱਤ ਜਿਹੜਾ ਮੇਰਾ ਇਹ ਲੱਕ ਕੁੱਬਾ ਹੋਇਆ ਇਹ ਅੰਗਰੇਜ਼ਾਂ ਦੀ ਜੇਲ੍ਹ ਨਾਲ ਨਹੀਂ ਹੋਇਆ, ਇਹ ਨਹਿਰੂ ਨੇ ਜਿਹੜਾ 1947 ਤੋਂ ਬਾਅਦ ਸਾਨੂੰ ਜੇਲ੍ਹ 'ਚ ਰੱਖਿਆ ਉਹਦੇ ਕਰਕੇ ਹੋਇਆ। ਬਾਬਿਆਂ ਨੇ, ਗਦਰੀ ਬਾਬਿਆਂ ਨੇ ਇੱਕ ਹਥਿਆਰਬੰਦ ਸੰਘਰਸ਼ ਲੜਿਆ। ਉਸ ਤੋਂ ਬਾਅਦ ਬੱਬਰ ਅਕਾਲੀ ਆਏ, ਉਹਨਾਂ ਨੇ ਵੀ ਉਸ ਜੰਗ ਨੂੰ ਜਾਰੀ ਰੱਖਿਆ, ਜਿਹਦੇ ਕਰਕੇ ਉਸ ਖਿੱਤੇ ਦੇ ਵਿੱਚੋਂ ਅੰਗਰੇਜ਼ ਨੂੰ ਜਾਣ ਲਈ ਮਜਬੂਰ ਕੀਤਾ ਗਿਆ। ਪਰ 1947 ਤੋਂ ਬਾਅਦ ਇਹ ਸਾਰੀਆਂ ਹੀ ਗੱਲਾਂ ਨੂੰ ਭੁਲਾ ਕੇ ਅੱਜ ਤੱਕ ਲਗਾਤਾਰ ਸਿੱਖਾਂ ਨਾਲ ਜਿਹੜਾ ਆ ਉਹ ਧੱਕਾ ਹੁੰਦਾ ਆ ਰਿਹਾ ਵਾ। ਭਾਰਤ ਦੇ ਵਿੱਚ ਨਵੇਂ ਕਾਨੂੰਨ ਬਣਾਏ ਗਏ ਨੇ, ਪਰ ਕੁਝ ਕਾਨੂੰਨ ਜਿਹੜੇ ਨੇ ਉਹ ਅੰਗਰੇਜ਼ ਹਕੂਮਤ ਦੇ ਸਮੇਂ ਦੇ ਹੀ ਚੱਲਦੇ ਆ ਰਹੇ। ਜਿੱਦਾਂ ਵੀਰ ਭੁਪਿੰਦਰ ਸਿੰਘ ਦੱਸ ਕੇ ਗਏ ਨੇ ਕਿ ਕਿੰਗ ਐਡਵਰਡ ਨੇ ਜਿਹੜਾ ਕਾਨੂੰਨ ਬਣਾਇਆ ਸੀ ਉਹ ਅੱਜ ਵੀ ਚੱਲ ਰਿਹਾ ਮੌਤ ਦਾ। ਉਹ ਘੱਟ ਗਿਣਤੀਆਂ ਲਈ ਆ, ਉਹ ਸਿੱਖਾਂ ਲਈ ਆ, ਜਾਂ ਉਹ ਬਾਗੀ ਸੁਰਾਂ ਲਈ ਹੈਗਾ, ਉਹ ਹੋਰ ਕਿਸੇ ਲਈ ਨਹੀਂ ਆ। ਪਰ ਕੁਝ ਕਾਨੂੰਨ ਜਿਹੜੇ ਭਾਰਤ ਵੱਲੋਂ ਬਣਾਏ ਗਏ ਨੇ, ਉਹ ਧਾਰਾ 25(b) ਜਿਹਦੇ ਵਿੱਚ ਸਿੱਖਾਂ ਨੂੰ ਹਿੰਦੂ ਲਿਖਿਆ ਗਿਆ, ਉਹ ਅੱਜ ਤੱਕ ਉਹਨਾਂ ਨੇ ਉਸ ਕਾਨੂੰਨ ਨੂੰ ਰੱਦ ਨਹੀਂ ਕੀਤਾ। ਕਿ ਜਦੋਂ ਕੋਈ ਹੁਕਮਰਾਨ ਤੁਹਾਨੂੰ ਵੱਖਰੀ ਪਛਾਣ ਦੇਣ ਤੋਂ ਮਨਾ ਕਰਦੇ, ਉਹਦੇ ਵਾਸਤੇ ਤੁਹਾਡੇ ਜਿਹੜੇ ਪੋਲੀਟੀਕਲ ਪ੍ਰਿਜ਼ਨਰ ਨੇ ਜਾਂ ਤੁਹਾਡੀਆਂ ਇੰਸਟੀਟਿਊਸ਼ਨ ਜਾਂ ਤੁਹਾਡੀਆਂ ਆਰਗੇਨਾਈਜੇਸ਼ਨਾਂ ਨੇ ਉਹ ਕੋਈ ਮਾਇਨੇ ਨਹੀਂ ਰੱਖਾਉਂਦੀਆਂ। ਉਹਦੇ ਵਾਸਤੇ ਅਕਾਲ ਤਖਤ ਸਾਹਿਬ ਇੱਕ ਸਿਰਫ ਇਮਾਰਤ ਆ, ਉਹਦੇ ਵਾਸਤੇ ਤੁਸੀਂ ਸਿਰਫ ਇੱਕ ਹਿੰਦੂਆਂ ਦੇ ਹਿੱਸਾ ਹੋ, ਹੋਰ ਤੋਂ ਵੱਧ ਕੇ ਕੁਝ ਵੀ ਨਹੀਂ। ਇਹ ਹੁਣ ਆਪਾਂ ਦੇਖਣਾ ਆ ਕਿ ਅਸੀਂ ਹਿੰਦੂ ਬਣਨਾ ਆ, ਕਿ ਜੋ ਸਾਨੂੰ ਗੁਰੂ ਨੇ ਨਿਆਰੀ ਹਸਤੀ ਬਖਸ਼ੀ ਸੀ ਅਸੀਂ ਉਹਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਆ ਤੇ ਦੁਨੀਆ ਦੇ ਵਿੱਚ ਜਿਹੜਾ ਆ ਸਰਬੱਤ ਦੇ ਭਲੇ ਦਾ ਕਨਸੈਪਟ ਦੁਨੀਆ ਤੱਕ ਪਹੁੰਚਾਉਣਾ ਆ। ਇਹ ਹੁਣ ਸਿੱਖਾਂ ਦੇ ਜਿਹੜਾ ਆ ਉਹ ਹੱਥ ਵਸਿਆ ਕਿ ਆਪਾਂ ਕਿੱਧਰ ਨੂੰ ਜਾਣਾ ਆ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਇੱਕ ਪੋਲੀਟੀਕਲ ਚੇਂਜ ਆਈ ਸੀ ਭਾਰਤ ਦੇ ਵਿੱਚ। ਲੋਧੀਆਂ ਦਾ ਰਾਜ ਖਤਮ ਹੋਇਆ ਤੇ ਮੁਗਲਾਂ ਦਾ ਰਾਜ ਸ਼ੁਰੂ ਹੋਇਆ ਸੀ। ਪਰ ਜਦੋਂ ਮੁਗਲਾਂ ਦਾ ਰਾਜ ਸ਼ੁਰੂ ਹੋਇਆ ਉਦੋਂ ਬਾਬਰ ਨੇ ਇੱਕ ਗੱਲ ਪੁੱਛੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਿ ਰਾਜ ਭਾਗ ਕਦੋਂ ਖਤਮ ਹੁੰਦੇ ਨੇ, ਕਿਉਂਕਿ ਉਹਨਾਂ ਦੇ ਨਜ਼ਰੀਆ ਜਾਣਨਾ ਚਾਹੁੰਦਾ ਸੀ ਕਿ ਗੁਰੂ ਸਾਹਿਬ ਕੀ ਸੋਚਦੇ ਨੇ ਰਾਜ ਭਾਗ ਬਾਰੇ।
ਤੇ ਮੈਂ ਇੱਕ ਗੱਲ ਹੋਰ ਸਾਂਝੀ ਕਰਦੇ ਹਾਂ, ਬਹੁਤ ਵਾਰ ਇਹ ਸਵਾਲ ਆਉਂਦਾ ਹੈ ਸਾਨੂੰ ਵੀ ਸਿੱਖਾਂ ਦੇ ਰਾਜ ਭਾਗ ਦੀ ਗੱਲ ਕਿੱਥੋਂ ਤੁਰੀ ਨੇ। ਭੱਟ ਸਾਹਿਬਾਨਾਂ ਨੇ ਬਹੁਤ ਸਪਸ਼ਟ ਕਰਤਾ, ਨਾਨਕ ਰਾਜ ਚਲਾਇਆ ਸੱਚ ਕੋਟ ਸਿਆਣੇ ਨੀਮ ਤੇ। ਇਹ ਰਾਜ ਭਾਗ ਦਾ ਜਿਹੜੀ ਗੱਲ ਆ, ਇਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੇ ਤੁਰ ਪਈ ਸੀਗੀ। ਗੁਰੂ ਨਾਨਕ ਸਾਹਿਬ ਨੇ ਜਿਹੜਾ ਬਾਬਰ ਨੂੰ ਜਵਾਬ ਦਿੱਤਾ ਸੀਗਾ, ਉਹ ਅੱਜ ਦੀ ਜਿਹੜੀ ਡੈਮੋਕ੍ਰੇਸੀ ਆ ਉਹਦੇ ਮੱਦੇ ਨਜ਼ਰ ਰੱਖ ਕੇ ਆਪਾਂ ਜੇ ਦੇਖੀਏ ਤੇ ਗੁਰੂ ਸਾਹਿਬ ਨੇ ਕਿਹਾ ਸੀ, ਜਬ ਛੁੱਟੇ ਅਦਾਲਤ ਹੋਏ ਬੇਅਦਲ, ਜਬ ਛੁੱਟੇ ਨਿਆਂ ਰਾਜ ਹੋਏ ਬਦਲ। ਕਹਿੰਦੇ ਜਦੋਂ ਅਦਾਲਤਾਂ ਬੰਦ ਹੋ ਜਾਂਦੀਆਂ ਨੇ ਉਦੋਂ ਬਦਲਾਅ ਆਉਂਦੇ ਨੇ ਸਮਾਜ ਦੇ ਵਿੱਚ, ਪਰ ਜੇ ਅਦਾਲਤਾਂ ਖੁੱਲੀਆਂ ਹੋਣ, ਉਹਨਾਂ 'ਚੋਂ ਇਨਸਾਫ ਨਾ ਮਿਲੇ ਤੇ ਫਿਰ ਰਾਜ ਭਾਗ ਖਤਮ ਹੁੰਦੇ ਨੇ। ਅੱਜ ਭਾਰਤ ਜਿਹੜਾ ਆ ਉਹ ਟੁੱਟਣ ਦੀ ਤਗਾਤ ਤੇ ਖੜਾ ਹੋਇਆ ਆ। ਬਹੁਤ ਤੇਜ਼ੀ ਦੇ ਨਾਲ ਜਿਹੜੀਆਂ ਪੋਲੀਟੀਕਲ ਡਿਵੈਲਪਮੈਂਟ ਹੋਈਆਂ ਨੇ ਪਿਛਲੇ 3-4 ਸਾਲ ਦੇ ਵਿੱਚ, ਉਹਦੇ ਵਿੱਚ ਜਿਹੜਾ ਭਾਰਤ ਆ ਉਹ ਬਿਲਕੁਲ ਇੱਕ ਟੁੱਟਣ ਦੇ ਕੰਢੇ ਤੇ ਖੜਾ ਹੋਇਆ ਵਾ। ਪਰ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਤਾਕਤ ਆ ਨਾਰਥ ਇੰਡੀਆ ਦੀ ਜਾਂ ਉਸ ਸਾਊਥ ਈਸਟ ਏਸ਼ੀਆ ਦੀ, ਉਹ ਸਿੱਖ ਨੇ। ਸਿੱਖ ਉਹਨਾਂ ਦਾ ਭਵਿੱਖ ਤੈਅ ਕਰਨਗੇ ਕਿ ਅਸੀਂ 1947 ਵਾਲੀ ਗਲਤੀ ਦੁਬਾਰਾ ਦੁਹਰਾਉਣੀ ਆ, ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਂਗੂ ਜਾਂ ਉਸ ਸਮੇਂ ਦੀ ਲੀਡਰਸ਼ਿਪ ਵਾਂਗੂ ਆਪਣਾ ਇੱਕ ਵੱਖਰਾ ਰਾਜ ਭਾਗ ਕਾਇਮ ਕਰਨਾ ਆ। ਇਹ ਹੁੰਦਾ ਆ ਹਰ 100-150 ਸਾਲ ਬਾਅਦ ਦੁਨੀਆ ਦੇ ਹਾਲਾਤ ਐਸੇ ਬਣਦੇ ਨੇ। ਸਾਊਥ ਈਸਟ ਏਸ਼ੀਆ ਦੇ ਬਾਕੀ ਸਾਰੀ ਦੁਨੀਆ ਦੇ ਹਾਲਾਤ ਜਿਹੜੇ ਨੇ ਤੇਜ਼ੀ ਨਾਲ ਬਦਲ ਰਹੇ ਨੇ। ਪਿਛਲੇ ਹਫ਼ਤੇ ਦੀ ਖਬਰ ਆ, ਇੱਕ ਬਹੁਤ ਹੀ ਸੂਝਵਾਨ ਮਿਨਿਸਟਰ ਨੇ ਨਿਊਜ਼ੀਲੈਂਡ ਦੇ, ਉਹਨੇ ਵੀ ਅਸਤੀਫਾ ਦੇ ਦਿੱਤਾ। ਦੁਨੀਆ ਦੇ ਵਿੱਚ ਚੰਗੀ ਲੀਡਰਸ਼ਿਪ ਜਿਹੜੀ ਆ ਉਹਦੇ ਵਾਸਤੇ ਕੋਈ ਥਾਂ ਨਹੀਂ ਹੈਗੀ। ਦੁਨੀਆ ਦੇ ਵਿੱਚ ਜਿਹੜੀ ਮਾੜੀ ਲੀਡਰਸ਼ਿਪ ਆ ਉਹ ਅੱਗੇ ਆ ਰਹੀ ਆ। ਉਹਦੇ ਨਾਲ ਕੀ ਹੋਣਾ ਹੈ ਕਿ ਦੁਨੀਆ ਦੇ ਵਿੱਚ ਇੱਕ ਪੋਲੀਟੀਕਲ ਅਨਸਟੇਬਿਲਿਟੀ ਜਿਹੜੀ ਆਉਣੀ ਆ, ਉਹਦੇ ਵਿੱਚੋਂ ਨਵੇਂ ਰਾਜ ਪੈਦਾ ਹੋਣੇ ਨੇ। 1984 ਤੋਂ ਬਾਅਦ ਕਰੀਬ 30 ਮੁਲਕ ਨਵੇਂ ਬਣ ਚੁੱਕੇ ਨੇ ਹੁਣ ਤੱਕ। ਜੇ ਤੁਸੀਂ ਵਰਲਡ ਪੋਲਿਟਿਕਸ ਦੇਖੋਗੇ ਉਹਦੇ ਵਿੱਚ ਇਸ ਤਰ੍ਹਾਂ ਹੀ ਆ ਕਿ ਨਵੇਂ ਰਾਜ ਭਾਗ ਬਣਦੇ ਨੇ। ਇਹ 'ਚ ਕੋਈ ਵੱਡੀ ਗੱਲ ਨਹੀਂ। ਇਹ ਨਾ ਸੋਚੋ ਕਿ ਰਾਜ ਭਾਗ ਹੁਣ ਪੁਰਾਣੀਆਂ ਗੱਲਾਂ ਰਹਿ ਗਈਆਂ, ਜੋ ਮੱਧਕਾਲ ਦੀਆਂ ਗੱਲਾਂ ਨੇ। ਅੱਜ ਵੀ ਨਵੇਂ ਰਾਜ ਬਣ ਰਹੇ ਨੇ, ਅੱਜ ਵੀ ਵੱਖ-ਵੱਖ ਤਰੀਕੇ ਨਾਲ ਕੌਮਾਂ ਆਪਣੇ ਜਿਹੜਾ ਸੰਘਰਸ਼ ਕਰ ਰਹੀਆਂ ਨੇ। ਸੋ ਸਾਨੂੰ ਇਹ ਗੱਲ ਛੱਡ ਦੇਣੀ ਚਾਹੀਦੀ ਆ ਕਿ ਹੁਣ ਇਹ ਪੋਸੀਬਿਲਿਟੀ ਹੈ ਨਹੀਂ, ਉਹ ਤੇ ਪੁਰਾਣੀਆਂ ਗੱਲਾਂ ਹੋ ਗਈਆਂ। ਰਾਜ ਭਾਗ ਅੱਜ ਵੀ ਪੋਸੀਬਿਲਿਟੀ ਹੈਗੀ ਤੇ ਬਹੁਤ ਜ਼ਿਆਦਾ ਵੱਡੀ ਪੋਸੀਬਿਲਿਟੀ ਆ। ਇਹਦਾ ਜਿਹੜਾ ਮੁੱਢ ਆ ਉਹ 1984 ਦੇ ਵਿੱਚ ਜਿਹੜਾ ਆਪਾਂ ਸੰਘਰਸ਼ ਸ਼ੁਰੂ ਕੀਤਾ, ਉਹਨੂੰ ਇਹ ਸਿਰਾ ਸਾਰਾ ਉਹਨੂੰ ਜਾਂਦਾ ਆ, ਜਿਹਦੇ ਕਰਕੇ ਅੱਜ ਤੱਕ ਆਪਣੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਜਿਹੜੇ ਪੋਲੀਟੀਕਲ ਪ੍ਰਿਜ਼ਨਰਸ ਹੁੰਦੇ ਆ, ਇਹਨਾਂ ਦੇ ਉੱਤੇ ਵੀ ਕੁਝ ਕਾਨੂੰਨ ਬਣੇ ਹੁੰਦੇ ਨੇ। ਇਹਨਾਂ ਦਾ ਵੀ ਇੱਕ ਕਿਰਦਾਰ ਹੁੰਦਾ ਆ, ਜਿਨ੍ਹਾਂ ਲੋਕਾਂ ਨੇ ਪੋਲੀਟੀਕਲ ਪ੍ਰਿਜ਼ਨਰਸ ਬਣਾਇਆ ਹੁੰਦਾ। ਦੂਜੀਆਂ ਕੌਮਾਂ ਦੇ ਲੀਡਰਸ਼ਿਪ ਨੂੰ ਜਦੋਂ ਪੋਲੀਟੀਕਲ ਪ੍ਰਿਜ਼ਨਰ ਬਣਾਇਆ ਜਾਂਦਾ ਤੇ ਉੱਥੇ ਇੱਕ ਕਿਰਦਾਰ ਦੀ ਪਰਖ ਹੁੰਦੀ ਆ। ਜੇ ਆਪਾਂ ਇਤਿਹਾਸ 'ਚ ਜਾਈਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਨੇ ਅਬਦਾਲੀ ਦੇ ਚਾਚੇ ਨੂੰ ਕੈਦ ਕਰ ਲਿਆ ਸੀ, ਨਾਸਰ ਅਲੀ ਖਾਨ ਨੂੰ। ਉਹਨੇ ਪੁੱਛਿਆ ਤੇਰੇ ਨਾਲ ਕੀ ਸਲੂਕ ਕੀਤਾ ਜਾਵੇ, ਉਹਨੇ ਮਾਫੀ ਮੰਗ ਲਈ। ਕਹਿੰਦਾ ਮੈਨੂੰ ਸਿੱਖ ਇੱਕ ਵਾਰ ਮਾਫ ਕਰ ਦੇਣ, ਮੈਂ ਦੁਨੀਆ ਨੂੰ ਦੱਸੂਗਾ ਵੀ ਸਿੱਖ ਬੜੇ ਦਲੇਰ ਹੁੰਦੇ ਨੇ, ਬੜੇ ਦਇਆਵਾਨ ਹੁੰਦੇ ਨੇ, ਤੇ ਰੋਜ਼ ਪੜ੍ਹਦੇ ਨੇ ਤੋਲ ਧਰਮ ਦਇਆ ਕਾਬੂ। ਮੈਂ ਦੱਸਾਂਗਾ ਕਹਿੰਦਾ ਦੁਨੀਆ ਨੂੰ। ਚੜ੍ਹਤ ਸਿੰਘ ਕਹਿੰਦਾ ਮੇਰੀ ਇੱਕ ਸ਼ਰਤ ਆ ਕਿ ਮੈਂ ਤੈਨੂੰ ਦੁਬਾਰਾ ਪੰਜਾਬ ਦੇ ਵਿੱਚ ਨਹੀਂ ਦੇਖਣਾ ਚਾਹੁੰਦਾ। ਉਹਨੂੰ ਕਸ਼ਮੀਰ ਹਥਿਆਣੀ ਅਫਗਾਨਿਸਤਾਨ ਘੱਲ ਦਿੱਤਾ ਗਿਆ ਸੀ। ਇਹ ਉਹਨਾਂ ਦਾ ਕਿਰਦਾਰ ਸੀਗਾ। ਪਿਛਲੀ ਜਿਹੜੀ ਸਟਰਗਲ ਹੁਣ ਚੱਲ ਰਹੀ ਆ ਉਹਦੇ ਵਿੱਚ ਰੋਮਾਨੀਆ ਦੇ ਰਾਜਦੂਤ ਰਾਡੋ ਨੂੰ ਚੁੱਕਿਆ ਸਿੰਘਾਂ ਨੇ ਆਪਣੀ ਗੱਲ ਮਨਾਉਣ ਵਾਸਤੇ, ਤੇ ਭਾਰਤੀ ਸਰਕਾਰ ਚਾਹੁੰਦੀ ਸੀ ਜਿਹੜਾ ਰਾਡੋ ਆ ਉਹ ਸਿੱਖਾਂ ਦੀ ਹਿਰਾਸਤ ਦੇ ਵਿੱਚ ਮਰ ਜੇ ਤੇ ਅਸੀਂ ਇਹਨਾਂ ਨੂੰ ਦੁਨੀਆ 'ਚ ਬਦਨਾਮ ਕਰ ਸਕਾਂਗੇ। ਪਰ ਸਿੱਖਾਂ ਦੇ ਇੱਕ ਦੇਵਪਾਲ ਸਿੰਘ ਨਾਮ ਦਾ ਇੱਕ ਸਿੰਘ ਸੀਗਾ, ਉਹਨੇ ਆਪਣੀ ਸ਼ਹਾਦਤ ਦੇਤੀ ਰਾਡੋ ਨੂੰ ਬਚਾਉਣ ਵਾਸਤੇ, ਕਿਉਂਕਿ ਰਾਡੋ ਮਰੀਜ਼ ਸੀਗਾ, ਉਹਨੂੰ ਦਵਾਈ ਦੀ ਸਖਤ ਲੋੜ ਸੀ, ਤੇ ਦੇਵਪਾਲ ਸਿੰਘ ਉਹਦੀ ਦਵਾਈ ਲੈਣ ਗਿਆ, ਸ਼ਹੀਦ ਹੋ ਗਿਆ। ਇਹ ਸਿੱਖਾਂ ਦਾ ਕਿਰਦਾਰ ਆ। ਪਰ ਸਾਡੇ ਜਿਹੜੇ ਪੋਲੀਟੀਕਲ ਪ੍ਰਿਜ਼ਨਰਸ ਆ ਉਹਨਾਂ ਨੂੰ ਉਹਨਾਂ ਦੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਆ, ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਆ। ਇਹ ਭਾਰਤ ਸਟੇਟ ਦਾ ਜਿਹੜਾ ਅਸਲੀ ਚਿਹਰਾ ਆ ਉਹ ਉਦੋਂ ਪਤਾ ਲੱਗਦਾ ਜਦੋਂ ਕੋਈ ਨਿਹੱਥਾ ਉਹਨਾਂ ਦੇ ਹੱਥ ਆਉਂਦਾ ਆ। ਸੋ ਇਸ ਕਰਕੇ ਇਹ ਹੁਣ ਸਿੱਖਾਂ ਨੇ ਡਿਸਾਈਡ ਕਰਨਾ ਆ ਕਿ ਸਿੱਖਾਂ ਨੇ ਉੱਥੇ ਰਹਿ ਕੇ ਗੁਲਾਮ ਰਹਿਣਾ ਆ ਕਿ ਸਿੱਖਾਂ ਨੇ ਆਪਣਾ ਇੱਕ ਖਿੱਤਾ ਰਾਜ ਭਾਗ ਜਿਹੜਾ ਉਹ ਸਥਾਪਿਤ ਕਰਕੇ ਤੇ ਸਰਬੱਤ ਦਾ ਭਲਾ ਕਰਨਾ ਆ, ਜਿਹਨੂੰ ਫਿਜ਼ੀਕਲ ਰੂਪ ਦੇ ਵਿੱਚ ਆਪਾਂ ਇੱਕ ਰਾਜ ਭਾਗ ਸਥਾਪਿਤ ਕਰਨ ਦੀ ਹੀ ਸਾਰੀ ਇਹ ਜੰਗ ਆ। ਉਹਦੇ ਵਿੱਚ ਜਿਹੜੇ ਇਹ ਮੋਰਚੇ ਨੇ ਇਹਨਾਂ ਦਾ ਬਹੁਤ ਵੱਡਾ ਰੋਲ ਆ। ਜਿਹੜੀ ਸਟੇਟ ਆ ਇਹ ਹਜ਼ਾਰਾਂ ਸਾਲਾਂ ਤੋਂ ਇਹਦਾ ਇਹੀ ਕਿਰਦਾਰ ਆ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਨਾ ਜਿਸ ਹੱਥ ਜ਼ੋਰ ਕਰ ਵੇਖੇ ਸੋਈ। ਜਦੋਂ ਕਿਸੇ ਕੋਲ ਤਾਕਤ ਆਉਂਦੀ ਆ ਅਸਲੀ ਕਿਰਦਾਰ ਉਹਦਾ ਉਦੋਂ ਪਰਖਿਆ ਜਾਂਦਾ। ਸਿੱਖਾਂ ਦੇ ਹੱਥ ਤਾਕਤ ਆਈ ਉਦੋਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਬਾਰੇ ਬਹੁਤ ਸਾਰੀਆਂ ਸਾਖੀਆਂ ਆਪਾਂ ਸੁਣਦੇ ਆ। ਉਹ ਸਿੱਖਾਂ ਦਾ ਕਿਰਦਾਰ ਆ। ਜਦੋਂ ਸਿੱਖਾਂ ਦੇ ਹੱਥ ਹਥਿਆਰ ਆਏ ਉਹ ਸਿੱਖਾਂ ਦਾ ਕਿਰਦਾਰ ਆ ਕਿ ਉਹਨਾਂ ਨੇ ਦੁਨੀਆ ਨੂੰ ਕਿੱਦਾਂ ਦੇਖਿਆ, ਉਹਨੇ ਦੁਨੀਆ ਨਾਲ ਕਿੱਦਾਂ ਇਨਸਾਫ ਕੀਤਾ। ਸਿੱਖਾਂ ਦੇ ਕੋਲ ਬਹੁਤ ਸਾਰੇ ਮੌਕੇ ਸੀਗੇ ਜਿੱਥੇ ਉਹ ਘੱਟ ਗਿਣਤੀਆਂ ਦਾ ਜਾਂ ਵਿਰੋਧੀਆਂ ਦਾ ਜਾਂ ਹਿੰਦੂਆਂ ਦਾ ਜੈਨੋਸਾਈਡ ਕਰ ਸਕਦੇ ਸੀ, ਪਰ ਉਹਨਾਂ ਨਹੀਂ ਕੀਤਾ। ਇਹ ਸਿੱਖਾਂ ਦਾ ਕਿਰਦਾਰ ਆ। ਪਰ ਜਿਹੜੀ ਸਟੇਟ ਆ ਹਜ਼ਾਰਾਂ ਸਾਲਾਂ ਤੋਂ ਆਪਣਾ ਕਿਰਦਾਰ ਨਿਭਾ ਰਹੀ ਆ, ਆਪਾਂ ਆਪਣਾ ਕਿਰਦਾਰ ਨਿਭਾਉਣਾ ਆ। ਗੁਰੂ ਸਾਹਿਬ ਨੇ ਕਿਹਾ ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ। ਸਾਨੂੰ ਗੁਰੂ ਸਾਹਿਬ ਨੇ ਰਾਹ ਦਿੱਤਾ ਆ, ਆਪਾਂ ਉੱਤੇ ਚੱਲ ਕੇ ਜਿਹੜਾ ਇਨਸਾਫ ਕਰਨਾ ਆ। ਸਟੇਟ ਦਾ ਜਿਹੜਾ ਆਪਣਾ ਨਜ਼ਰੀਆ ਹੁੰਦਾ। ਇਜ਼ਰਾਈਲ ਦਾ ਇੱਕ ਰਾਜਾ ਹੋਇਆ ਪੌਂਟਿਸ, ਉਹਨੇ ਕੈਦ ਦੇ ਵਿੱਚ 2 ਕੈਦੀ ਸੀਗੇ,
ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੋਈ ਸੀ। ਉਹ ਕੁਝ ਤਿਉਹਾਰਾਂ ਦੇ ਉੱਤੇ ਜਦੋਂ ਖੁਸ਼ੀ 'ਚ ਆਉਂਦਾ ਸੀ ਤੇ ਹਰ ਸਾਲ ਇੱਕ ਮੌਤ ਦੀ ਜਿਹਨੂੰ ਸਜ਼ਾ ਹੋਈ ਹੁੰਦੀ ਸੀ ਇੱਕ ਕੈਦੀ ਨੂੰ ਛੱਡ ਦਿੰਦਾ ਸੀਗਾ। ਉਹਦੀ ਕੈਦ ਜਿਹੜੇ 2 ਕੈਦੀ ਸੀਗੇ ਉਹਨਾਂ ਦੇ ਵਿੱਚੋਂ ਇੱਕ ਡਾਕੂ ਸੀਗਾ, ਬਾਬਰਾ ਉਹਦਾ ਨਾਮ ਸੀ, ਤੇ ਇੱਕ ਉਸ ਸਮੇਂ ਦਾ ਜਿਹੜਾ ਵੱਡਾ ਧਾਰਮਿਕ ਆਗੂ ਸੀਗਾ ਜੀਸਸ ਕ੍ਰਾਈਸਟ। ਉਹ ਜਦੋਂ ਮੌਕਾ ਆਇਆ ਤਿਉਹਾਰ ਦਾ ਤੇ ਪੌਂਟਿਸ ਨੇ ਡਾਕੂ ਨੂੰ ਛੱਡਤਾ ਤੇ ਜੀਸਸ ਕ੍ਰਾਈਸਟ ਨੂੰ ਸੂਲੀ ਤੇ ਟੰਗਤਾ। ਅੱਜ ਵੀ ਸਟੇਟ ਐਵੇਂ ਕਰ ਰਹੀ ਆ। ਰਾਮ ਰਹੀਮ ਦੀ 4 ਵਾਰ ਪੇਰੋਲ ਹੋ ਚੁੱਕੀ ਆ ਤੇ ਭਾਈ ਭੁੱਲਰ ਸਾਹਿਬ ਜਾਂ ਜਿਹੜੀ ਬੰਦੀ ਸਿੰਘਾਂ ਦੀ ਤਸਵੀਰ ਆਪਣੇ ਪਿੱਛੇ ਲੱਗੀ ਹੋਈ ਆ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਨੇ, ਕਿਉਂਕਿ ਇਹ ਸਾਡੇ ਆਈਡਲ ਨੇ, ਇਹਨਾਂ ਤੋਂ ਆਪਾਂ ਸੇਧ ਲੈਣੀ ਆ। ਇਸ ਕਰਕੇ ਸਟੇਟ ਨਹੀਂ ਚਾਹੁੰਦੀ ਕਿ ਇਹਨਾਂ ਨੂੰ ਛੱਡਿਆ ਜਾਵੇ, ਕਿ ਸਿੱਖ ਜਿਹੜੇ ਨੇ ਉਹ ਦੁਬਾਰਾ ਉਸ ਸੰਘਰਸ਼ ਦੇ ਰਾਹ ਤੇ ਤੁਰਨ, ਕਿ ਤਾਂ ਕਿ ਉਹ ਜਿਹੜਾ ਭਾਰਤ ਆ ਉਹਨੂੰ ਇਕੱਠੇ ਰੱਖਣ ਦੀ ਜਿਹੜੀ ਗੱਲ ਆ ਉਹ ਸਟੇਟ ਦੀ ਗੱਲ ਆ, ਪਰ ਸਾਡੇ ਵਾਸਤੇ ਉਹਨੂੰ ਜਿਹੜਾ ਤੋੜਨ ਦਾ ਜਿਹੜਾ ਸਭ ਤੋਂ ਵੱਧ ਜਿਹੜਾ ਉਹ ਜ਼ੋਰ ਲੱਗਣਾ ਚਾਹੀਦਾ ਆ। ਜਿਹੜਾ ਨਹਿਰੂ ਸੀਗਾ ਇਹ ਇੱਕ ਫੇਸ ਸੀਗਾ, ਪਰ ਉਹਦੇ ਪਿੱਛੇ ਇੱਕ ਵਿਪਰਵਾਦੀ ਹਕੂਮਤ ਦੀ ਸੋਚ ਕੰਮ ਕਰ ਰਹੀ ਸੀ। ਇਸੇ ਤਰ੍ਹਾਂ ਜਿਹੜੇ ਅੱਜ ਦੇ ਹੁਕਮਰਾਨ ਨੇ ਇੱਕ ਚਿਹਰੇ ਨੇ ਜਿਹੜੇ ਸਮਾਂ ਪਾ ਕੇ ਬਦਲ ਦਿੱਤੇ ਜਾਣਗੇ, ਪਰ ਉਹਨਾਂ ਦੇ ਪਿੱਛੇ ਜਿਹੜੀ ਵਿਪਰਵਾਦੀ ਸੋਚ ਕੰਮ ਕਰ ਰਹੀ ਆ ਉਹ ਹਜੇ ਖਤਮ ਨਹੀਂ ਹੋਣੀ, ਉਹ ਜਮਨਾ ਪਾਰ ਸਦਾ ਹੀ ਰਹਿਣੀ ਆ। ਇਸ ਕਰਕੇ ਕਦੇ ਵੀ ਚਿਹਰਿਆਂ ਦੇ ਮਗਰ ਜਾਣ ਤੋਂ ਪਹਿਲਾਂ ਸਾਨੂੰ 3 ਗੱਲਾਂ ਦਾ ਧਿਆਨ ਰੱਖਣਾ ਪੈਣਾ ਜਦੋਂ ਵੀ ਅਸੀਂ ਇਸ ਰਾਹ ਤੇ ਤੁਰਨਾ ਆ। 3 ਚੀਜ਼ਾਂ ਜਿਹੜੀਆਂ ਨੇ ਉਹ ਸਾਡੀ ਸਮਝ ਬਣਾਉਂਦੀਆਂ ਨੇ, ਕਿਉਂਕਿ ਸਾਨੂੰ ਕਈ ਵਾਰ ਬਹੁਤ ਵਾਰ ਸਮਝ ਦੀ ਸਮੱਸਿਆ ਆਉਂਦੀ ਆ। ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਸਾਰੇ ਬੰਦੇ ਇੱਥੇ ਇਕੱਠੇ ਹੁੰਦੇ ਰਹੇ, ਇਸ ਜਗ੍ਹਾ ਦੇ ਉੱਤੇ ਬੜੇ ਧਰਨੇ ਲੱਗੇ ਤੇ ਉਦੋਂ ਸਪਸ਼ਟ ਉਹ ਕਹਿੰਦੇ ਹੁੰਦੇ ਸੀ ਸਾਡੀ ਲੜਾਈ ਮੋਦੀ ਤੱਕ ਆ, ਸਾਨੂੰ ਬਿੱਲ ਮਾਫ ਕਰ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਇਹ ਬਹੁਤ ਸੀਮਿਤ ਲੜਾਈ ਆ, ਇਹ ਬਹੁਤ ਸੀਮਿਤ ਸਮਝ ਆ ਕੋਈ ਕਬੱਡੀ ਜੰਗ ਦੀ। ਜਿਹੜਾ ਕਲੈਸ਼ ਆਫ ਸਿਵਲਾਈਜੇਸ਼ਨ ਆ, ਜਿਹੜਾ ਸੱਭਿਅਤਾਵਾਂ ਦਾ ਭੇੜ ਆ, ਇਹ ਉਹਦੀ ਬਹੁਤ ਇੱਕ ਛੋਟੀ ਵਿਆਖਿਆ ਆ। ਇਸ ਤੋਂ ਪਰੇ ਵੀ ਹੋਰ ਬਹੁਤ ਕੁਛ ਆ। ਜਿਹੜੀ ਵਿਪਰਵਾਦੀ ਸੋਚ ਆ ਉਹ ਨਵਾਂ ਚਿਹਰਾ ਲੈ ਕੇ ਆਊਗੀ ਤੇ ਬਹੁਤ ਸਾਰੇ ਬੰਦਿਆਂ ਨੇ ਖੁਸ਼ ਹੋ ਜਾਣਾ ਕਿ ਹੁਣ ਮੋਦੀ ਲੱਥ ਗਿਆ ਤੇ ਉਹ ਸਭ ਕੁਝ ਸਹੀ ਹੋ ਜਾਣਾ। ਐਵੇਂ ਨਹੀਂ ਆ। ਮੋਦੀ ਤੋਂ ਪਹਿਲਾਂ ਕਈ ਹੁਕਮਰਾਨ ਆਏ ਜਿਨ੍ਹਾਂ ਨੇ ਜੈਨੋਸਾਈਡ ਕੀਤੇ ਆ। ਤੇ ਜਿਹੜਾ ਬੰਦਾ ਆ, ਵਿਅਕਤੀ ਵਿਸ਼ੇਸ਼ ਆ, ਉਹਦੇ ਬਾਰੇ ਸਭ ਤੋਂ ਘੱਟ ਉੱਤੇ ਜ਼ੋਰ ਦੇਣ ਦੀ ਲੋੜ ਹੁੰਦੀ ਆ। ਇਸ ਵੇਲੇ ਸਭ ਤੋਂ ਵੱਧ ਬੰਦਿਆਂ ਦੀ ਡਿਸਕਸ਼ਨ ਹੁੰਦੀ ਆ। ਜਿਹੜਾ ਜ਼ਿਆਦਾ ਜ਼ੋਰ ਦੇਣ ਦੀ ਲੋੜ ਆ ਉਹ ਸਟੇਟ ਦੀਆਂ ਪਾਲਿਸੀਆਂ ਤੇ ਦੇਣ ਦੀ ਲੋੜ ਹੁੰਦੀ ਆ। ਜਿਹੜਾ ਮੀਡੀਅਮ ਮਾਈਂਡ ਆ ਉਹ ਜ਼ਿਆਦਾ ਵਰਤਾਰਿਆਂ ਤੇ ਜ਼ੋਰ ਦਿੰਦਾ ਆ, ਪਰ ਜਿਹੜਾ ਬ੍ਰਿਲੀਅੰਟ ਮਾਈਂਡ ਆ ਜਿਹਨੇ ਕੁਝ ਬਦਲਾਵ ਲੈ ਕੇ ਆਉਣੇ ਆ ਉਹ ਸਟੇਟ ਦੀਆਂ ਪਾਲਿਸੀਆਂ ਦੇ ਉੱਤੇ ਜ਼ੋਰ ਦਿੰਦਾ ਆ। ਸੋ ਸਟੇਟ ਦੀਆਂ ਪਾਲਿਸੀਆਂ ਨੂੰ ਸਮਝਣ ਵਾਸਤੇ ਸਾਡੇ ਕੋਲ ਬਹੁਤ ਸਾਰੇ ਵੱਡਾ ਫਲਸਫਾ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਕੁਝ ਸਮਝਾਇਆ ਹੋਇਆ, ਜੇ ਆਪਾਂ ਉਹਦਾ ਅਧਿਐਨ ਕਰੀਏ ਤੇ ਸਾਡੇ ਗ੍ਰੰਥਾਂ ਦੇ ਵਿੱਚ ਬਹੁਤ ਕੁਝ ਸਮਝਾਇਆ ਹੋਇਆ। ਉਸ ਤੋਂ ਬਾਅਦ ਵਿੱਚ ਬਹੁਤ ਸਾਰਾ ਇਤਿਹਾਸ ਤੇ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਸਟੇਟ ਦੇ ਬੰਦਿਆਂ ਨੇ ਵੀ ਲਿਖੀਆਂ ਹੋਈਆਂ ਨੇ, ਉਹਨਾਂ ਨੂੰ ਪੜ੍ਹਨ ਦੀ ਲੋੜ ਆ ਤਾਂ ਕਿ ਸਾਡੀ ਜਿਹੜੀ ਇੱਕ ਚੰਗੀ ਸਮਝ ਬਣ ਸਕੇ। ਨਹੀਂ ਤੇ ਆਪਾਂ ਅਗਲੀ ਪੀੜ੍ਹੀ ਨੂੰ ਕੀ ਦੱਸਾਂਗੇ ਕਿ ਸਾਡੇ ਵੱਡਿਆਂ ਨੇ ਬਹੁਤ ਵੱਡਾ ਇੱਕ ਜੰਗ ਲੜ ਕੇ ਇੱਕ ਰਾਜ ਭਾਗ ਸਿਰਜਿਆ, ਪਰ ਅਸੀਂ ਕੁਝ ਬੰਦਿਆਂ ਤੱਕ ਸੀਮਤ ਰਹਿ ਗਏ। ਜਿਹੜਾ ਮਾੜਾ ਬੰਦਾ ਆ ਉਹਨੂੰ ਛੱਡ ਦਈਏ। ਅੱਜ ਸਾਡੇ ਘਰਾਂ ਦੇ ਵਿੱਚ ਜਿਹੜੀ ਮਾੜੇ ਕਿਰਦਾਰ ਆ ਉਹਨਾਂ ਦੀ ਡਿਸਕਸ਼ਨ ਸਭ ਤੋਂ ਵੱਧ ਹੁੰਦੀ ਆ। ਜਿਹੜੇ ਚੰਗੇ ਕਿਰਦਾਰ ਆ ਉਹਨਾਂ ਦੀ ਡਿਸਕਸ਼ਨ ਕਰਨ ਦੀ ਲੋੜ ਹੈ। ਸੰਤ ਜਰਨੈਲ ਸਿੰਘ ਦੀ ਡਿਸਕਸ਼ਨ ਸਭ ਤੋਂ ਵੱਧ ਹੋਣੀ ਚਾਹੀਦੀ ਹੈ ਸਾਡੇ ਘਰ ਦੇ ਵਿੱਚ, ਪਰ ਬਾਦਲ ਦੀ ਜਾਂ ਮੋਦੀ ਦੀ ਜਾਂ ਕੁਝ ਹੁਕਮਰਾਨਾਂ ਦੀ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਡਿਸਕਸ਼ਨ ਹੁੰਦੀ ਆ। ਉਹਨਾਂ ਦੇ ਪਿੱਛੇ ਇੱਕ ਸਟੇਟ ਖਲੋਤੀ ਆ। ਜਿਹੜੀ ਸਟੇਟ ਆ ਉਹ ਵੱਖਰੀ ਚੀਜ਼ ਆ। ਪੋਲੀਟੀਕਲ ਪਾਰਟੀ ਇੱਕ ਵੱਖਰਾ ਬੋਡੀ ਆ ਤੇ ਜਿਹੜੇ ਬੰਦੇ ਨੇ ਇੱਕ ਵੱਖਰੀ ਚੀਜ਼ ਆ। ਇਹਨਾਂ ਤਿੰਨਾਂ ਦੇ ਜਿਹੜੇ ਨਿਸ਼ਾਨੇ ਨੇ ਵੱਖ-ਵੱਖ ਹੁੰਦੇ ਨੇ। ਸਾਡੀ ਜਿਹੜੀ ਜੰਗ ਹੈ ਉਹ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਹੈ। ਸਾਡੀ ਜਿਹੜੀ ਜੰਗ ਹੈ ਉਹ ਸਟੇਟ ਦੇ ਖਿਲਾਫ ਆ। ਇਹ ਗੱਲ ਸਾਨੂੰ ਅੱਜ ਸਮਝਣੀ ਪੈਣੀ ਆ। ਸੋ ਇੰਨੀਆਂ ਕੀ ਬੇਨਤੀਆਂ ਕਰਦਾ ਹੋਇਆ ਮੈਂ ਆਪਣੀ ਗੱਲ ਸਮਾਪਤ ਕਰਦਾ ਹਾਂ। ਆਪਾਂ ਜਕਾਰਿਆਂ ਦੇ ਨਾਲ ਮੈਂ ਆਪਣਾ ਜਿਹੜਾ ਆ ਅੱਜ ਦਾ ਭਾਸ਼ਣ ਉਹ ਸਮਾਪਤ ਕਰਦਾ ਹਾਂ। ਬੋਲੇ ਥੈਂਕ ਯੂ ਸੁਖਜੀਤ ਸਿੰਘ ਜੀ, ਤੁਹਾਡੇ ਜਿਹੜੇ ਤੁਸੀਂ ਵਿਚਾਰ ਸਾਂਝੇ ਕੀਤੇ, ਬੜੀ ਅਹਿਮ ਜਾਣਕਾਰੀ ਦਿੱਤੀ ਸਾਰੇ ਵਿਸ਼ਿਆਂ ਤੇ। Sukhjit Singh covered a few different topics. He started off by giving a reference to a book written by John Keyes, who's an Australian, and the book is called The Death of Democracy.
In it, he's explained, or in the book and with the views of Sukhjit Singh, they have explained how what John Keyes sees as the Indian democracy right now is very similar to as if the walls of Berlin were on fire. And so he's made a resemblance to the almost collapsing and the fake democracy, or the democracy's propaganda of what India supposedly tells people who live outside India. He's also covered few topics on what I introduced him with, which is the Sikh political prisoners and how they should be freed. He's also covered a few references to different points of references and sources in which we can enrich our own understanding and a deeper understanding of our history, our empire, our Sikh faith. And then he's concluded by saying that the way forward is for us to speak about our contemporary heroes like Sant Jarnail Singh Pindrawale, who is being maligned massively by our Sikhs alike who are loyal to the nationalist Indian government. They do not recognize that they are Sikhs first and then Indians number two. And they are also being, Santji is also being maligned as a separatist or a terrorist. They know less that when he was alive, he actually paid for the building of mandirs in Punjab. So he's emphasized that we understand his movement, we understand the Punjab autonomy, we understand the sovereignty, and we recognize that the very reason we wear a turban on our head is a sign that we carry a sovereign crown and we are first responsible, and our allegiance goes to our Guru Sahib, Guru Granth Sahib, who is our living Guru, and then second to whatever state or whatever allegiance you have. So with that, can I please introduce Satwinder Singh to come and share his views. He's going to be speaking as a representative of Sikh Council of Western Australia, though this protest has been fully arranged by the help of all the Sikh Jathebandis and other minority organizations in Perth. I have just received 2 apologies from the Tamil Association and from the Dalit Association. They had to go for some urgent family matters. They were on their way, but they have sent their apologies and they have sent their statements of solidarity. So thank you to them as well. And can I please introduce Satwinder Singh? We'll go with 5 jakaras and then he will carry out his conclusive speech, after which we will then appreciate the freelance media that's here today. Everybody who's on the other side of the fence, we welcome you once again. There's no reason why you should be on the other side of the fence. You can always come on this side. Rest assured that today our demands are based on human rights and the constitutional slavery that the fake democracy of India is advocating. Bole so nihal, bole so nihal, bole so nihal, bole ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਗੱਲਾਂ ਹੋਈਆਂ ਮੇਰੇ ਤੋਂ ਪਹਿਲਾਂ, ਬਹੁਤ ਬੁਲਾਰਿਆਂ ਨੇ ਇਤਿਹਾਸ ਨੂੰ ਬਹੁਤ ਵਿਸਤਾਰ ਦੇ ਨਾਲ ਦੱਸਿਆ। ਸੋ ਸਮਾਂ ਵੀ ਤਕਰੀਬਨ ਸਮਾਪਤ ਹੋਣ ਵਾਲਾ ਹੈ। ਬਹੁਤਾਂ ਗੱਲਾਂ ਨਾ ਕਰਦਾ ਹੋਇਆ ਮੈਂ ਕੁਝ ਗੱਲਾਂ ਹੁਣ ਦੇ ਆਗੂਆਂ ਦੇ ਸੰਬੰਧ ਵਿੱਚ ਕਰਾਂਗਾ।
ਜੋ ਇਤਿਹਾਸ ਅਸੀਂ ਸੁਣਿਆ ਉਸ ਇਤਿਹਾਸ ਨੂੰ ਅੱਜ ਨਾਲ ਕਿਵੇਂ ਢੁੱਕਦਾ ਹੈ ਤੇ ਕਿਵੇਂ ਸਾਡੇ ਅੱਜ ਦੇ ਅਖਾਉਣ ਵਾਲੇ ਅਖੌਤੀ ਆਗੂ ਉਸ ਇਤਿਹਾਸ ਤੋਂ ਭਗੌੜੇ ਨੇ, ਇਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਕੁਝ ਸਵਾਲ ਜੋ ਲੋਕਾਂ ਵੱਲੋਂ ਜਾਂ ਉਹਨਾਂ ਅਖੌਤੀ ਆਗੂਆਂ ਦੇ ਵੱਲੋਂ ਚੁੱਕੇ ਜਾਂਦੇ ਗਏ ਆ, ਅੱਜ ਦੇ ਸਾਡੇ ਕਮਿਊਨਿਟੀ ਦੇ ਵਿੱਚ ਇਹ ਭਰਮ ਫੈਲਾਇਆ ਜਾ ਰਿਹਾ ਹੈ ਕਿ ਸਿੱਖ ਕਿਤੇ ਵੀ ਸਲੇਵਰੀ ਦੇ ਵਿੱਚ ਨਹੀਂ ਹੈਗੇ। ਇਹ ਲੋਕ ਝੂਠ ਬੋਲਦੇ ਆ। ਸੋ ਇਹ ਗੱਲ ਨਹੀਂ ਹੈ ਕਿ ਸਿੱਖ ਉਸੇ ਦੇਸ਼ ਦਾ ਹਿੱਸਾ ਹੈ ਤੇ ਉਹਦੇ ਲਈ ਅਸੀਂ ਆਪਣੀਆਂ ਛਾਤੀਆਂ ਅੱਗੇ ਕੀਤੀਆਂ। ਇਸ ਕਰਕੇ ਸਾਡਾ ਹੱਕ ਬਣਦਾ ਉਸ ਦੇ ਨਾਲ ਰਹਿਣ ਦਾ। ਉਹ ਸਾਡਾ ਹੱਕ ਹੈ। ਹੱਕ ਜ਼ਰੂਰ ਹੈ ਜ਼ਮੀਨ ਦੇ ਉੱਤੇ, ਸਾਡਾ ਪੰਜਾਬ ਦੇ ਉੱਤੇ ਹੱਕ ਹੈ। ਸਾਡਾ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਇਸ ਤੋਂ ਇਨਕਾਰ ਉਸੇ ਦਿਨ ਕਰ ਦਿੱਤਾ ਸੀ ਜਿਸ ਦਿਨ ਅਸੀਂ ਕੌਨਸਟੀਟਿਊਸ਼ਨ ਦੇ ਉੱਤੇ ਸਿਗਨੇਚਰ ਕਰਨ ਤੋਂ, ਹਸਤਾਖਰ ਕਰਨ ਤੋਂ ਨਾ ਕਰ ਦਿੱਤੀ ਸੀ। ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਕਿਹੜੀ ਸਾਡੀ ਐਸੀ ਕੋਈ ਆਰਗੇਨਾਈਜੇਸ਼ਨ ਦੱਸੋ ਜਿਹਨੇ ਕਿਹਾ ਹੋਵੇ ਕਿ ਸਿੱਖਾਂ ਨੇ ਇਸ ਦਿਨ ਦਾ ਵਿਰੋਧ ਕਰਨਾ ਹੈ, ਕਿ ਅਸੀਂ ਸਿੱਖ ਜਥੇਬੰਦੀਆਂ ਦੇ ਵਿੱਚੋਂ ਕਿਸੇ 'ਚ ਇਹ ਗੱਲ ਨਹੀਂ ਦੇਖੀ। ਤਾਂ ਮੈਂ ਇੱਕ ਗੱਲ ਸਾਫ਼ ਕਰ ਦਿਆਂ ਕਿ ਸਿੱਖ ਡਾਇਸਪੋਰਾ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦਾ ਇੱਕ ਆਪਣਾ ਰੁਤਬਾ ਹੈ। ਸਿੱਖਾਂ ਦੀ ਉਹ ਜਥੇਬੰਦੀ ਜਿਹੜੀ ਡਾਇਸਪੋਰਾ ਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਉਸ ਦੀ ਵੈਬਸਾਈਟ 'ਤੇ, ਉਸ ਦੇ ਫੇਸਬੁੱਕ ਪੇਜ 'ਤੇ ਜਾ ਕੇ ਦੇਖ ਲਓ। ਸਾਫ਼ ਸ਼ਬਦਾਂ ਦੇ ਵਿੱਚ ਹਰ ਸਿੱਖ ਨੂੰ, ਡਾਇਸਪੋਰਾ 'ਚ ਬੈਠੇ ਸਿੱਖ ਨੂੰ ਇਹ ਹੁਕਮ ਹੈ ਕਿ ਇਸ ਦਿਹਾੜੇ ਦੇ ਵਿੱਚ ਕੌਂਸਲੇਟ ਦਫ਼ਤਰਾਂ ਦੇ ਸਾਹਮਣੇ ਖੁੱਲ੍ਹ ਕੇ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਤੇ ਜਿਹੜੇ ਇਹ ਗੱਲ ਕਹਿ ਰਹੇ ਹੈ ਕਿ ਐਸੀ ਕੋਈ ਵੀ ਕਾਲ ਨਹੀਂ ਹੈ, ਹੁਣ ਤੁਸੀਂ ਆਪ ਦੇਖ ਲਓ ਕਿ ਕੀ ਉਹ ਤੁਹਾਡੇ ਆਗੂ ਇਸ ਤੋਂ ਭਗੌੜੇ ਨਹੀਂ। ਇਸ ਤੋਂ ਸਾਹਮਣੇ ਸੜਕ ਦੇ ਦੂਜੇ ਪਾਸੇ ਜਾ ਕੇ ਉਹ ਲੋਕ ਉਸ ਤਿਰੰਗੇ ਨੂੰ ਮੱਥਾ ਟੇਕ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਕਿ ਕੀ ਉਹ ਸਿੱਖਾਂ ਦੇ ਆਗੂ ਹੋਣ ਦੇ ਕਾਬਿਲ ਹਨ। ਉਹਨਾਂ ਨੂੰ ਜਵਾਬਦੇਹ ਬਣਾਉਣ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ। ਉਹਨਾਂ ਦੇ ਉੱਥੇ ਜਾ ਕੇ ਤਿਰੰਗੇ ਨੂੰ ਸਲਾਮ ਕਰਨੀ, ਮੱਥਾ ਟੇਕਣਾ ਕੀ ਸਿੱਖਾਂ ਦੇ ਪਿੱਠ ਵਿੱਚ ਛੁਰਾ ਮਾਰਨਾ ਨਹੀਂ? ਕਿ ਜਿਹੜੇ ਬੰਦੀ ਸਿੰਘ ਪਿਛਲੇ 28 ਸਾਲਾਂ ਤੋਂ ਸਜ਼ਾ ਪੂਰੀ ਹੋਣ ਦੇ ਬਾਵਜੂਦ ਜੇਲ੍ਹਾਂ ਦੇ ਵਿੱਚ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਤੌਰ ਦੇ ਉੱਤੇ ਕੈਦ ਹੈ, ਕਿ ਉਹਨਾਂ ਨੇ ਜੋ ਕੁਰਬਾਨੀ ਕੀਤੀ ਉਹਨਾਂ ਦੀ ਪਿੱਠ 'ਚ ਛੁਰਾ ਮਾਰਨ ਦੇ ਬਰਾਬਰ ਨਹੀਂ? ਜੇ ਹੈ ਤਾਂ ਜਵਾਬ ਜ਼ਰੂਰ ਬਣਾਉਣਾ ਚਾਹੀਦਾ ਹੈ ਉਹਨਾਂ ਨੂੰ ਜਿਹੜੇ ਆਪਣੇ ਇਸ ਕੌਜ਼ ਤੋਂ ਭਗੌੜੇ ਹੈ। ਮੈਨੂੰ ਲੱਗਦਾ ਕਿ ਉੱਪਰਲੀ ਸੈਰੇਮਨੀ ਖਤਮ ਹੋ ਗਈ। ਸੋ ਇੱਕ ਵਾਰੀ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਨਾਂ ਦੇ ਉੱਤੇ ਖੁੱਲ੍ਹ ਕੇ ਜਕਾਰਿਆਂ ਦਾ ਜਵਾਬ ਦਿਓ, ਤਾਂ ਕਿ ਸਾਹਮਣੇ ਸੜਕ ਦੇ ਉਸ ਪਾਰ ਕੰਧਾਂ ਕੰਬਣ ਲਾ ਦਿਓ। ਇੰਨੀ ਉੱਚੀ ਆਵਾਜ਼ ਹੋਣੀ ਚਾਹੀਦੀ ਹੈ। ਬੋਲੋ ਸੋਨਿਹਾਲ। ਧੰਨਵਾਦ। ਇਹ ਗੱਲ ਵਿੱਚ ਰੋਕ ਕੇ ਜ਼ਰੂਰੀ ਸੀ
कि उन्होंने वीरां भैणां नूं भी जो भटके हुए साडे उस पासे चले गए कि उन्होंने दस दईए कि असल टिकाणा तुहाडा इत्थे है। गुरु ने जो हुक्म सिख नूं लाया सी असीं उस दी पहरेदारी कर रहे हैं, पर वो भगौड़े हैं। सो बहुत धन्नवाद। अज ये भी गल साडे ते कही जाती है कि तुसीं वो काला दौर जिहड़ा साडे लई काला नहीं, पर उन्हां भगौड़े आगुआं दे लई काला दौर है कि तुसीं उस काले दौर वाल कौम नूं दुबारा धक्क रहे हो। साडे तक भी ये सवाल साडे वीर जिहड़े उन्हां दी गल सुण के पहुँचते हैं तां उन्हां वो भी ये सानूं पुछदे आ के। सो सिੱਖੀ ਦੇ ਵਿੱਚ ਗੱਲ ही शुरू शहादत तो हुंदी है। सिੱਖੀ ਦੀ ਪਹਿਲੀ शर्त जे गुरु नानक साहब नूं पढ़ीए तो गुरु नानक साहब ने पहली गल कही सी कि जो तो प्रेम खेलन का चाहो सिर तर तली गली मेरी आओ। गुरु साहब की यह शर्त है कि शहादत के लिए सदा सिख नूं तैयार रहना चाहिए। हों सबना की रिणका तो आओ हमारे पास। उस तो बिना सिखी मुकम्मल सिख मुकम्मल नहीं। जे शहादत तो सिख भगौड़ा है, डर गया है, तो अज के ਜਿਹੜੇ ਸਾਡੇ आगू है जो सिखी का महल शहादत के उत्ते उसारिया गया है, ਤਾਂ ਕੀ ਇਹ ਉਸ ਦੇ ਨਾਲ ਵਿਸਾਖਾਤ ਨਹੀਂ? ਫਿਰ ਉਹ ਸਾਡੇ ਆਗੂ ਹੋਣ ਦੇ ਹੱਕਦਾਰ ਹਨ। ਅੱਜ ਇੱਥੇ ਕੋਈ ਵੀ ਸਾਡਾ ਕਹਿਣ ਵਾਲਾ ਆਗੂ ਨਹੀਂ ਆਇਆ। ਜਿਹੜੇ ਆਏ ਆ, ਜਿਹੜੀਆਂ ਜਥੇਬੰਦੀਆਂ ਨੇ ਸਾਥ ਦਿੱਤਾ, ਉਹਨਾਂ ਨੇ ਆਪਣੇ ਜਿਉਂਦੇ ਹੋਣ ਦਾ ਸਬੂਤ ਦਿੱਤਾ ਹੈ। ਤੇ ਜਿਹੜੇ ਭਗੌੜੇ ਨੇ ਉਹ ਮੁਰਦਾਰ ਹੈ, ਮੁਰਦੇ ਹਨ। ਅੱਜ ਇਹ ਵੀ ਨਹੀਂ ਕਹਿ ਸਕਦਾ ਕੋਈ ਕਿ ਸਾਨੂੰ ਛੁੱਟੀ ਨਹੀਂ ਸੀ, ਕਿਉਂਕਿ 15 ਅਗਸਤ 26 ਜਨਵਰੀ ਨੂੰ ਹਰ ਵਾਰ ਇੱਥੇ ਪ੍ਰੋਟੈਸਟ ਤੇ ਕਰਕੇ ਬੀਬੀਆਂ ਗਲਾਂ 'ਚ ਹਾਰ ਪਾਉਂਦੀਆਂ ਸੀ ਔਰ ਖੁਸ਼ ਹੁੰਦੀਆਂ ਸੀ। ਖੁਸ਼ ਤਾਂ ਇਸ ਕਰਕੇ ਨਹੀਂ, ਇਸ ਕਰਕੇ ਹੁੰਦੀਆਂ ਸੀ ਕਿ ਅਸੀਂ ਸਿੱਖੀ ਨਿਭਾ ਲਈ, ਸਾਡੀ ਸਿੱਖੀ ਸਦਕ ਨਾਲ ਨਿਭ ਗਈ, ਕੇਸਾਂ ਦੇ ਨਾਲ ਨਿਭ ਗਈ, ਸਾਡੇ ਬੱਚਿਆਂ ਦੀ ਸ਼ਹਾਦਤ ਦੇ ਉੱਤੇ ਸਿੱਖੀ ਦਾ ਮਹਿਲ ਉਸਰ ਗਿਆ। ਪਰ ਅੱਜ ਅਸੀਂ ਡਰ ਗਏ। ਇਸੇ ਡਰ ਕਰਕੇ ਜੇ ਇੱਦਾਂ ਹੀ ਅਸੀਂ ਡਰਦੇ ਰਹੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਵੀ, ਤਾਂ ਅਸੀਂ ਆਪਣੇ ਕਾਜ ਤੋਂ, ਆਪਣੇ ਆਪ ਤੋਂ, ਆਪਣੇ ਉਹਨਾਂ ਭਰਾਵਾਂ ਤੋਂ, ਆਪਣੇ ਇਤਿਹਾਸ ਤੋਂ, ਆਪਣੇ ਸ਼ਹੀਦਾਂ ਤੋਂ ਭਗੌੜੇ ਹਾਂ। ਅੱਜ ਕਿਹਾ ਜਾਂਦਾ ਕਿ ਅੱਜ ਡੈਮੋਕ੍ਰੇਸੀ ਉੱਥੇ ਸੰਵਿਧਾਨ ਲਾਗੂ ਹੋਇਆ, ਕਿ ਵਾਕਈ ਉਹ ਸੰਵਿਧਾਨ ਘੱਟ ਗਿਣਤੀਆਂ ਵਾਸਤੇ ਪਰ ਬਹੁ ਗਿਣਤੀ ਵਾਸਤੇ ਇੱਕੋ ਜਿਹਾ ਹੈ। ਕਿਉਂਕਿ ਡੈਮੋਕ੍ਰੇਸੀ ਜਿਹੜੀ ਆ ਉਹ ਸਾਰਿਆਂ ਲਈ ਬਰਾਬਰ ਹੁੰਦੀ ਆ। ਉਸ ਦੇ ਉੱਤੇ ਕੁਝ ਥੋੜ੍ਹੀਆਂ ਝਲਕੀਆਂ ਮਾਰ ਲਈ, ਪੰਛੀ ਝਾਤ ਮਾਰਦੇ ਆ। ਬਿਲਕਿਸ ਬਾਨੋ ਕੇਸ ਤੁਸੀਂ ਸਭ ਜਾਣਦੇ ਹੋ ਕਿ 3 ਮਹੀਨੇ ਪਹਿਲਾਂ ਉਹਨਾਂ ਬਲਾਤਕਾਰੀਆਂ ਨੂੰ ਸੰਵਿਧਾਨ ਦੀ ਗਲਤ ਵਰਤੋਂ ਕਰਕੇ ਛੱਡਿਆ ਗਿਆ। ਕੀ ਕਿਹਾ ਗਿਆ, ਕਿਹੜੀ ਗੱਲ ਛੱਡ ਕੇ? ਕਾਰਨ ਮੇਨ ਇਹ ਦੱਸਿਆ ਗਿਆ ਕਿ ਇਹ ਲੋਕ ਕਿਰਦਾਰ ਤੋਂ ਬਹੁਤ ਵਧੀਆ ਨੇ, ਇਹਨਾਂ ਦਾ ਸਲੂਕ ਜੇਲ੍ਹ ਦੇ ਵਿੱਚ ਬਹੁਤ ਵਧੀਆ ਰਿਹਾ। ਕੀ ਕਿਸੇ ਡੈਮੋਕ੍ਰੇਸੀ ਦੇ ਵਿੱਚ ਇਸ ਗੱਲ ਕਰਕੇ ਕਿਸੇ ਹਥਿਆਰੇ ਨੂੰ ਛੱਡਿਆ ਜਾ ਸਕਦਾ ਕਿ ਉਸ ਦਾ ਕਿਰਦਾਰ ਬਹੁਤ ਵਧੀਆ, ਕਿ ਬਲਾਤਕਾਰੀਆਂ ਦਾ ਕਿਰਦਾਰ ਵਧੀਆ ਹੁੰਦਾ? ਜੇ ਸੰਵਿਧਾਨ ਕਿਸੇ ਬਲਾਤਕਾਰੀ ਨੂੰ ਵਧੀਆ ਕਿਰਦਾਰ ਦਾ ਸਬੂਤ ਦਿੰਦਾ ਹੈ, ਤਾਂ ਕੀ ਸਾਡਾ ਇਹ ਸਵਾਲ ਨਹੀਂ ਬਣਨਾ ਚਾਹੀਦਾ ਕਿ ਉਹਨਾਂ ਲੋਕਾਂ ਦਾ ਕਿਰਦਾਰ ਕਿਵੇਂ ਦਾ? ਫਿਰ ਜਿਹੜੇ ਲੋਕ ਇੱਕ ਬੀਬੀ ਦੇ ਨਾਲ ਜਬਰ ਜਨਾਹ ਕਰਕੇ ਵੀ ਕਿਰਦਾਰ ਵਧੀਆ ਰੱਖਦੇ ਨੇ, ਤਾਂ ਫਿਰ ਕਿਰਦਾਰ ਕੁਸ਼ੀ ਕੀ ਹੋਏਗੀ? ਉਹ ਸਰਕਾਰ ਦਾ ਕਿਰਦਾਰ ਕਿਵੇਂ ਦਾ ਹੋਏਗਾ ਜਿਹੜੇ ਉਹਨਾਂ ਲੋਕਾਂ ਨੂੰ ਕਹਿ ਰਹੇ ਹੈ ਕਿ ਇੱਕ ਬੀਬੀ ਦੇ ਨਾਲ ਗਲਤ ਕਰਨ ਵਾਲੇ ਵੀ ਕਿਰਦਾਰ ਦੇ? ਸਾਨੂੰ ਬਾਕੀ ਧਰਮਾਂ ਦਾ ਆਦਰ ਕਰਨਾ ਸਿਖਾਇਆ, ਸਾਡੇ ਗੁਰੂਆਂ ਨੇ ਸਿਖਾਇਆ, ਉਹਨਾਂ ਨੇ ਦੁਹਰਾਇਆ ਹੈ, ਉਹਨਾਂ ਨੇ ਕਰਕੇ ਦਿਖਾਇਆ, ਮੰਦਰਾਂ ਦੀ ਉਸਾਰੀ ਕੀਤੀ ਹੈ। ਤਾਂ ਅਸੀਂ ਕਿਵੇਂ ਕਿਸੇ ਦੇ ਧਾਰਮਿਕ ਸਥਾਨ ਦੇ ਉੱਤੇ ਗਲਤ ਲਿਖ ਸਕਦੇ ਆ ਜਾਂ ਉਸ ਦੀ ਬੇਅਦਬੀ ਕਰ ਸਕਦੇ ਆ? ਸੋ ਬਿਨਾਂ ਕਿਸੇ ਸਬੂਤ ਤੋਂ ਸਾਡੇ ਸਿਰੇ ਮੜ ਦਿੱਤਾ ਗਿਆ। ਤੇ ਸਾਡੇ ਆਗੂਆਂ ਦਾ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਦਾ ਜ਼ੋਰ ਇਸ ਗੱਲ ਦੇ ਉੱਤੇ ਲੱਗਿਆ ਹੋਇਆ ਕਿ ਅਸੀਂ ਆਪਣੇ ਉਹਨਾਂ ਮੰਦਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਿੰਪਥੀ ਹਾਸਲ ਕਰੀਏ। ਯਾਨੀ ਕਿ ਤੁਸੀਂ ਮੰਨ ਲਿੱਤਾ ਕਿ ਇਹ ਕਾਰਜ ਸਾਡਾ ਸੀ, ਕੁਝ ਗਲਤ ਬੰਦਿਆਂ ਨੇ ਕਰ ਦਿੱਤਾ ਤੇ ਅਸੀਂ ਮਾਫੀ ਚਾਹੁੰਦੇ ਹਾਂ। ਕਿਉਂ ਬਈ? ਤੁਸੀਂ ਸਵਾਲ ਪੁੱਛੋ ਜਾ ਕੇ ਕਿ ਤੁਸੀਂ ਕਿਸ ਬੇਸ ਦੇ ਉੱਤੇ, ਕਿਹੜੇ ਤੁਹਾਡੇ ਕੋਲੇ ਅਜਿਹਾ ਸਬੂਤ ਹੈ ਕਿ ਤੁਸੀਂ ਸਾਡੇ ਸਿਰ ਮੜ ਦਿੱਤਾ? ਹਜੇ ਤੱਕ ਪੁਲਿਸ ਨੇ ਇੱਕ ਵੀ ਗ੍ਰਿਫਤਾਰੀ ਨਹੀਂ ਕੀਤੀ, ਕੋਈ ਸਬੂਤ ਨਹੀਂ ਮਿਲਿਆ, ਪਰ ਉੱਥੇ ਸ਼ਰੇਆਮ ਕਿਹਾ ਜਾ ਰਿਹਾ ਕਿ ਕੰਮ ਸਿੱਖਾਂ ਦਾ। ਮੈਂ ਇੱਥੋਂ ਦਾ ਕਹੂੰਗਾ ਕਿ ਜੇ ਵਾਕਈ ਕਿਸੇ ਸਿੱਖ ਨੇ ਕੀਤਾ ਹੈ, ਉਹ ਭੇਸ ਦੇ ਰੁਕ ਜੋ ਸਿੱਖ ਹੋ ਸਕਦਾ, ਪਰ ਕਿਰਦਾਰ ਵਜੋਂ ਸਿੱਖ ਨਹੀਂ।
ਕਿਉਂਕਿ ਇਹ ਕੰਮ ਸਿੱਖਾਂ ਦਾ ਨਹੀਂ, ਸਿੱਖੀ ਦੇ ਵਿੱਚ ਰਹਿ ਕੇ ਕੰਮ ਨਹੀਂ ਹੋ ਸਕਦਾ। ਦੂਜੀ ਗੱਲ ਜਿਹੜੀ ਸਾਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਅਸੀਂ ਅੱਜ ਵੀ ਘੱਟ ਗਿਣਤੀਆਂ ਉੱਥੇ ਅੱਜ ਵੀ ਗੁਲਾਮ ਹੈ। ਅੱਜ ਕੋਲ ਪਿੱਛੇ ਜੇ ਜ਼ਿਕਰ ਕਰਕੇ ਗਏ ਵੀਰ ਮਨਦੀਪ ਸਿੰਘ ਕੇ ਮੋਦੀ ਦੇ ਉੱਤੇ ਜਿਹੜੀ ਫਿਲਮ ਬਣੀ ਹੈ, ਜਿਹੜੀ ਡਾਕੂਮੈਂਟਰੀ BBC ਨੇ ਬਣਾਈ ਹੈ, ਉਹਨੂੰ ਬੈਨ ਕਰ ਦਿੱਤਾ ਗਿਆ। ਕਿਉਂਕਿ ਉਹ ਇੱਕ ਵੱਧ ਗਿਣਤੀ ਦੇ ਆਗੂ ਨੂੰ ਸਹੀ ਚਿਹਰਾ ਸਾਹਮਣੇ ਪੇਸ਼ ਕਰਦੀ ਸੀ। ਦੁਨੀਆ ਦੇ ਵਿੱਚ ਉਹ ਇੱਕ ਐਸਾ ਮੁਲਕ ਹੈ ਜਿਹੜਾ ਸ਼ਰੇਆਮ ਛਾਤੀ ਠੋਕ ਕੇ ਝੂਠ ਬੋਲਦਾ ਤੇ ਝੂਠ ਦੀ ਪੈਰੋਕਾਰਾਂ ਨੂੰ ਪਨਾਹ ਦਿੰਦਾ, ਉਹਨਾਂ ਨੂੰ ਵਧਾਉਂਦਾ, ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਹੈ। ਔਰ ਉਹ ਲੋਕ ਹੱਲਾਸ਼ੇਰੀ ਵੀ ਇਸ ਤਰੀਕੇ ਕਿ ਉੱਥੋਂ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਜਾ ਬੈਠਦੇ ਆ। ਉਹ ਦੇਸ਼ ਜਿਹੜੇ ਜਿਨ੍ਹਾਂ ਨੇ 2014 ਤੱਕ ਮੋਦੀ ਨੂੰ ਵੀਜ਼ਾ ਨਹੀਂ ਸੀ ਦਿੱਤਾ, ਅੱਜ ਉਹ ਵੀ ਉਹਦੇ ਪੈਰਾਂ 'ਚ ਜਾ ਕੇ ਬੈਠੇ ਆ। ਇਹ ਗੱਲ ਕਿਉਂ ਹੋਈ? ਕਿਉਂਕਿ ਉਹਨਾਂ ਲੋਕਾਂ ਨੇ ਉਸ ਦੇ ਪਿੱਛੇ weight ਸੁੱਟਿਆ। ਅੱਜ ਸਾਡੇ ਆਗੂ ਸਾਡੇ ਤੋਂ ਭਗੌੜੇ ਆ, ਸਾਡੇ ਨਾਲ ਨਹੀਂ ਖੜਦੇ। ਕਿਉਂਕਿ ਉਹ ਆਪ ਝੂਠੇ ਆ। ਮੈਂ ਇੱਥੇ ਦੀ ਗੱਲ ਨਹੀਂ ਕਰ ਰਿਹਾ, ਮੈਂ ਦੁਨੀਆ ਦੇ ਵਿੱਚ ਸਾਰੇ ਪਾਸੇ ਜਿੱਥੇ ਵੀ ਗੁਰਦੁਆਰੇ ਹੋਏ, ਸਾਡੀਆਂ ਹੋਰ ਸੰਸਥਾਵਾਂ ਦੇ ਆਗੂ ਜਿਹੜੇ ਭਗੌੜੇ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਸੋ ਇਸ ਨੂੰ ਸਿਰਫ ਇਸੇ ਸੰਦਰਭ 'ਚ ਰੱਖ ਕੇ ਨਾ ਦੇਖਿਆ ਜਾਵੇ ਕਿ ਮੈਂ ਸਿਰਫ ਇੱਥੋਂ ਦੇ ਆਸਟ੍ਰੇਲੀਆ ਦੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਦੀ ਗੱਲ ਕਰ ਰਿਹਾ। ਤੇ ਜਿਹੜੀ ਗੱਲ ਦੁਨੀਆ ਦੇ ਵਿੱਚ ਨਸ਼ਰ ਹੋਣੀ ਚਾਹੀਦੀ ਸੀ ਕਿ ਸਾਡੇ ਉਹ ਮੁਸਲਮਾਨ ਵੀਰ ਜਿਨ੍ਹਾਂ ਦੇ ਨਾਲ ਧੱਕਾ ਹੋਇਆ ਗੁਜਰਾਤ ਦੇ ਵਿੱਚ 2000 ਦੇ ਵਿੱਚ, ਜਿਨ੍ਹਾਂ ਦੀ ਨਸਲਕੁਸ਼ੀ ਕੀਤੀ ਗਈ, ਉਹ ਲੋਕ ਉਹਨਾਂ ਲੋਕਾਂ ਦੇ ਨਾਲ ਵੀ ਅੱਜ ਅਸੀਂ ਜੇ ਨਾ ਖੜੇ, ਭਾਵੇਂ ਕਿ ਉਹ ਇੱਥੇ ਸਾਡੇ ਨਾਲ ਨਹੀਂ ਕਦੇ ਵੀ ਖੜਦੇ, ਉਹ ਡਰੇ ਹੋਏ ਬੈਠੇ ਆ ਆਪਣੇ ਘਰਾਂ ਦੇ ਵਿੱਚ, ਪਰ ਗੱਲ ਤਾਂ ਬਣਦੀ ਹੈ ਕਰਨੀ ਉਹਨਾਂ ਦੀ। ਕਿਉਂਕਿ ਇਹ ਘੱਟ ਗਿਣਤੀਆਂ ਦਾ ਸਵਾਲ ਹੈ, ਇਕੱਲੇ ਸਿੱਖਾਂ ਦਾ ਸਵਾਲ ਨਹੀਂ। ਅੱਜ ਪੰਜਾਬ ਦੇ ਵਿੱਚ ਹਿੰਦੂ ਵੀ ਰਹਿ ਰਿਹਾ, ਮੁਸਲਮਾਨ ਵੀ ਰਹਿ ਰਿਹਾ, ਪਰ ਅਫਸੋਸ ਹੈ ਕਿ ਉਹ ਸਾਡੇ ਨਾਲ ਖੜੇ ਨਹੀਂ। ਪੰਜਾਬ ਦੇ ਹਿਤੈਸ਼ੀ ਹੋਣ ਦੇ ਨਾਤੇ ਜੋ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਤਾਂ ਫਿਰ ਸਾਡੇ ਨਾਲ ਇੱਥੇ ਖੜਦੇ। ਕਿਉਂਕਿ ਪਾਣੀ ਇਕੱਲਾ ਸਿੱਖਾਂ ਦਾ ਨਹੀਂ, ਪਾਣੀ ਸਭ ਦਾ ਸਾਂਝਾ ਹੈ, ਉਹ ਪੰਜਾਬ ਦਾ ਸਾਂਝਾ ਹੈ। ਪੰਜਾਬ ਦੇ ਪਾਣੀ ਦੀ ਲੁੱਟ ਹੋ ਰਹੀ ਹੈ, ਜਿੰਨਾ ਨੁਕਸਾਨ ਸਿੱਖਾਂ ਨੂੰ ਹੈ ਉਹਨਾਂ ਹੀ ਹਿੰਦੂ ਤੇ ਮੁਸਲਮਾਨ ਵੀਰਾਂ ਨੂੰ ਵੀ ਹੈ। ਪਰ ਅਫਸੋਸ ਹੈ ਕਿ ਉੱਥੇ ਉਹ ਸਾਡੇ ਤੋਂ ਵੱਖਰੇ ਹੋ ਜਾਂਦੇ ਆ। ਜਦੋਂ ਅਸੀਂ ਗੱਲ ਕਰਦੇ ਹਾਂ ਖੁਦ ਮੁਖਤਿਆਰੀ, ਤਾਂ ਉਦੋਂ ਬੜਾ ਉੱਭ ਕੇ ਇੱਕ ਸਵਾਲ ਪੁੱਛਦੇ ਆ ਸਾਨੂੰ ਕਿ ਉੱਥੇ ਰਹਿੰਦੇ ਹਿੰਦੂਆਂ ਦਾ ਕੀ ਹੋਏਗਾ। ਅਸੀਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਕਿ ਅਸੀਂ ਤੁਹਾਡੇ ਤੋਂ ਮੁਨਕਰ ਹੈ, ਤੁਹਾਨੂੰ ਇੱਥੋਂ ਦੀ ਜਾਣਾ ਚਾਹੀਦਾ। ਅਸੀਂ 84 ਤੋਂ ਬਾਅਦ ਜੋ 12 ਸਾਲ ਦਾ ਸੰਘਰਸ਼ ਆਪਣੇ ਪਿੰਡੇ ਤੇ ਹਟਾਇਆ ਕੌਮ ਨੇ, ਕਦੇ ਵੀ ਉਹਦੇ ਵਿੱਚੋਂ ਕਿਹਾ ਜ਼ਰੂਰ ਜਾਂਦਾ ਹੈ ਕਿ 35,000 ਹਿੰਦੂ ਮਾਰਤਾ, ਉਹਨਾਂ ਨੂੰ ਛੱਡਣਾ ਪਿਆ, ਪਰ ਅਸੀਂ ਨਹੀਂ ਕਦੇ ਵੀ ਕਿਸੇ ਨੂੰ ਮਜਬੂਰ ਕੀਤਾ ਛੱਡਣ ਵਾਸਤੇ। ਹਾਂ, ਸਰਕਾਰਾਂ ਨੇ ਇਹ ਕੰਮ ਜ਼ਰੂਰ ਕੀਤੇ, ਉਹਨਾਂ ਨੇ ਸਾਡੇ ਵਰਗਾ ਭੇਖ ਬਣਾ ਕੇ ਆਪਣੇ ਬੰਦੇ ਵਿੱਚ ਵਾੜੇ। ਅੱਜ ਵੀ ਉਹੀ ਕੁਝ ਹੋ ਰਿਹਾ ਹੈ। ਉਹ ਲੋਕ ਜਿਹੜੇ ਅੱਜ ਤਿਰੰਗੇ ਨੂੰ ਮੱਥਾ ਟੇਕ ਕੇ ਨਿਕਲੇ ਆ, ਉਹ ਲੋਕ ਵੀ ਅੱਜ ਵੀ ਉਹੀ ਨੇ ਭੂਮਿਕਾ ਨਿਭਾ ਰਹੇ ਆ ਜਿਹੜੀ ਉਸ ਟਾਈਮ ਦੇ ਕੈਟਾਂ ਨੇ ਨਿਭਾਈ ਸੀ। ਜੇ ਅੱਜ ਅਸੀਂ ਉਹਨਾਂ ਤੋਂ ਸਾਵਧਾਨ ਨਾ ਹੋਏ, ਉਹਨਾਂ ਤੋਂ ਪਾਸਾ ਆਪਣਾ ਉਹਨਾਂ ਨੂੰ ਨਾ ਪਛਾਣੀ, ਨਾ ਨਿਸ਼ਾਨਦੇਹੀ ਕੀਤੀ, ਤਾਂ ਨੁਕਸਾਨ ਫਿਰ ਉਹੀ ਉਠਾਵਾਂਗੇ। ਸੋ ਜ਼ਰੂਰੀ ਹੈ ਕਿ ਅਸੀਂ ਆਪਣੇ ਇਹਨਾਂ ਕੈਟਾਂ ਦੀਆਂ ਨਿਸ਼ਾਨਦੇਹੀਆਂ ਕਰਕੇ ਇਹਨਾਂ ਨੂੰ ਨਸ਼ਰ ਕਰੀਏ। ਦੁਸ਼ਮਣ ਦੀ ਪਛਾਣ ਦਾ ਹੋਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ ਇੱਕ ਹੋਰ ਕਹੀ ਜਾਂਦੀ ਹੈ, ਇਸ ਦੇ ਨਾਲ ਜੁੜਦੀ ਹੈ ਵੀ ਹਿੰਦੂਆਂ ਦਾ ਹੇਜ ਬਹੁਤ ਆਉਂਦਾ ਕਈਆਂ ਨੂੰ ਸਾਡਿਆਂ ਨੂੰ ਇੱਥੇ, ਬਈ ਹਿੰਦੂ ਉੱਜੜ ਜਾਣਗੇ ਜੇ ਤੁਸੀਂ ਗੱਲ ਖਾਲਿਸਤਾਨ ਦੀ ਜਾਂ ਖੁਦ ਮੁਖਤਿਆਰੀ ਦੀ ਜਾਂ ਪੰਜਾਬ ਦੀ ਗੱਲ ਕਰੋਗੇ। ਤਾਂ ਮੈਂ ਸਵਾਲ ਇਹ ਰੱਖਦਾ ਕਿ ਜਿਹੜੇ ਸਿੱਖ ਪਰਿਵਾਰ 1000 ਤੋਂ ਵੱਧ ਗੁਜਰਾਤ ਦੇ ਵਿੱਚੋਂ ਉਜਾੜੇ ਗਏ, ਉਹਨਾਂ ਦੇ ਬਾਰੇ ਆਵਾਜ਼ ਕਿਉਂ ਨਹੀਂ ਚੁੱਕੀ? ਕਿ ਉਹ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਹਿੱਸਾ ਨਹੀਂ ਸੀ? ਜਦੋਂ ਸਮਾਂ ਸੀ ਉਦੋਂ ਬਾਰਡਰਾਂ ਤੇ ਜਾ ਕੇ ਬਿਠਾਇਆ ਗਿਆ, ਉਹ ਉਜੜੀਆਂ ਹੋਈਆਂ ਜ਼ਮੀਨਾਂ ਨੂੰ ਆਬਾਦ ਕਰਨ ਵਾਸਤੇ ਉਹਨਾਂ ਨੂੰ ਉੱਥੇ ਬਿਠਾ ਕੇ ਕੀਤਾ। ਜਦ ਅੱਜ ਆਬਾਦ ਹੋ ਗਈਆਂ, ਖੁਸ਼ਹਾਲ ਹੋ ਗਈਆਂ, ਅੱਜ ਉਹਨਾਂ ਨੂੰ ਉਜਾੜਿਆ ਜਾ ਰਿਹਾ। ਸੋ ਸਾਡਾ ਉਹਨਾਂ ਦੇ ਪ੍ਰਤੀ ਵੀ ਫਰਜ਼ ਬਣਦਾ ਕਿ ਅਸੀਂ ਬੋਲੀਏ, ਜਵਾਬਦੇਹ ਕਰੀਏ ਅੱਜ ਦੇ ਆਗੂਆਂ ਨੂੰ। ਗੱਲ ਇੱਥੇ ਹੋਈ ਹੈ ਕਨਿਸ਼ਕ ਕਾਂਡ ਦੀ। ਕਨਿਸ਼ਕ ਕਾਂਡ ਤੁਸੀਂ ਸਾਰੇ ਜਾਣਦੇ ਹੋਵੋਗੇ, ਜਿਹੜੇ ਨਹੀਂ ਜਾਣਦੇ ਉਹ ਜ਼ਰੂਰ ਕਿਤਾਬ ਪੜ੍ਹ ਲੈਣ, ਦ ਸੌਫਟ ਟਾਰਗੇਟ। ਉਹਦੇ 'ਚ ਬਹੁਤ ਖੁੱਲ੍ਹ ਕੇ ਦੱਸਿਆ ਗਿਆ। ਹੁਣ ਨਵੰਬਰ ਦਾ ਮਹੀਨਾ ਨਿਕਲ ਕੇ ਗਿਆ। ਨਵੰਬਰ ਦਾ ਮਹੀਨਾ ਸਿੱਖਾਂ ਦੇ ਲਈ ਕੀ ਮਹੱਤਤਾ ਰੱਖਦਾ ਉਹ ਦੱਸਣ ਦੀ ਲੋੜ ਨਹੀਂ। ਕੋਈ ਬਹੁਤਾ ਸਮਾਂ ਨਹੀਂ ਹੋਇਆ, 38 ਸਾਲ ਹੋਏ ਆ ਸਿਰਫ,
ਹਜੇ ਕੌਮ ਨੇ ਉਹ ਦਰਦ ਹੰਢਾਇਆ। ਉਸ ਨਵੰਬਰ ਦੇ ਮਹੀਨੇ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸੱਦੇ ਤੇ ਬੁਲਾਇਆ ਗਿਆ ਜਿਹਦੇ ਤੇ ਡਾਇਸਪੋਰਾ ਸਿੱਖਾਂ ਨੇ ਇਕਜੁੱਟ ਫੈਸਲਾ ਕੀਤਾ ਹੋਇਆ ਕਿ ਇੰਡੀਅਨ ਕੌਂਸਲੇਟ ਕਦੇ ਵੀ ਗੁਰਦੁਆਰਿਆਂ ਦੇ ਵਿੱਚ ਸਟੇਜ ਸਾਂਝੀ ਨਹੀਂ ਕਰ ਸਕਦੇ। ਅਫਸੋਸ ਕਿ ਉਹਨਾਂ ਨੇ ਸਟੇਜ ਵੀ ਸਾਂਝੀ ਕੀਤੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਨਵੰਬਰ ਦਾ ਮਹੀਨਾ ਚੁਣਿਆ ਗਿਆ। ਕੀ ਇਹ ਸਾਰਾ ਕੁਝ ਇਤਫਾਕ ਸੀ? ਹਰਗਿਜ਼ ਨਹੀਂ। ਬਹੁਤ ਸੋਚੀ ਸਮਝੀ ਚਾਲ ਸੀ। ਇਹ ਨਹੀਂ ਸੀ ਹੋਣਾ ਚਾਹੀਦਾ, ਪਰ ਅਫਸੋਸ ਹੈ ਕਿ ਹੋਇਆ। ਪਰ ਕਿਸੇ ਸਿੱਖ ਨੇ ਇਸ ਦਾ ਵਿਰੋਧ ਨਹੀਂ ਕੀਤਾ, ਪਰ ਅਸੀਂ ਵਿਰੋਧ ਕੀਤਾ। ਅਸੀਂ ਜਨਤਕ ਵਿਰੋਧ ਨਹੀਂ ਕਰ ਸਕੇ, ਇਹ ਸਾਡੀ ਤਰਾਸਦੀ ਹੈ। ਸਾਡੀਆਂ ਆਪਣੀਆਂ ਮਜਬੂਰੀਆਂ ਸੀ, ਪਰ ਅਸੀਂ ਖੁੱਲ੍ਹ ਕੇ ਇਸ ਦੇ ਉੱਤੇ ਈਮੇਲ ਵੀ ਲਿਖੀ ਦੋਨਾਂ ਗੁਰੂ ਘਰਾਂ ਦੇ ਕੋਲ। ਅੱਜ ਤੱਕ ਸਾਨੂੰ ਜਵਾਬ ਨਹੀਂ ਮਿਲਿਆ ਕਿ ਐਸਾ ਕਿਉਂ ਹੋਇਆ। ਜੇ ਤੁਸੀਂ ਸਾਡਾ ਸਾਥ ਦਿਓ ਤਾਂ ਇਹ ਸਾਰਾ ਕੁਝ ਰੋਕਿਆ ਜਾ ਸਕਦਾ ਹੈ, ਕਿਉਂਕਿ ਇੱਕ ਗੱਲ ਉਹਨਾਂ ਨੇ ਦੇਖ ਲਈ ਹੈ ਕਿ ਕੌਮ ਸੁੱਤੀ ਪਈ ਹੈ। ਕੌਮ ਦਾ ਇੱਕ ਵੱਡਾ ਹਿੱਸਾ ਇਹਨਾਂ ਚੀਜ਼ਾਂ ਤੋਂ ਅਣਜਾਣ ਹੈ ਜਾਂ ਭਗੌੜਾ ਹੈ। ਇਹ ਫੈਸਲਾ ਮੈਂ ਤੁਹਾਡੇ ਉੱਤੇ ਛੱਡਦਾ ਕਿ ਕੀ ਅਸੀਂ ਭਗੌੜੇ ਆ। ਜੇ ਅੱਜ ਅਸੀਂ ਇੱਥੋਂ ਦੀ ਸਰਕਾਰ ਨੂੰ ਵੀ ਇਸ ਗੱਲ ਦੇ ਉੱਤੇ ਨਾ ਘੇਰਿਆ ਤਾਂ ਆਉਣ ਵਾਲਾ ਸਮਾਂ ਬਹੁਤ ਛੇਤੀ ਬਹੁਤ ਗਲਤ ਸਿੱਖਾਂ ਦੇ ਹੱਕ ਵਿੱਚ ਹੋਏਗਾ। ਗਲਤ ਹੱਕ ਵਿੱਚ ਮੈਂ ਕਹਿ ਰਿਹਾ ਕਿ ਬਹੁਤ ਖਿਲਾਫ ਚਲਿਆ ਜਾਏਗਾ। ਇਸ ਗੱਲ ਨੂੰ ਵਿਚਾਰਨ ਦੀ ਲੋੜ ਹੈ ਕਿ ਮੈਂ ਇੱਦਾਂ ਕਿਉਂ ਕਹਿ ਰਿਹਾ, ਕਿਉਂਕਿ ਇੱਥੋਂ ਦੀ ਸਰਕਾਰ ਨੇ ਇੱਕ ਗੱਲ ਕਹੀ ਹੈ ਕਿ ਉਹ ਇੱਥੇ ਇੰਡੋ ਕੈਨੇਡੀਅਨ ਮਾਡਲ ਲੈ ਕੇ ਆ ਰਹੇ ਹੈ। ਇੰਡੋ ਕੈਨੇਡੀਅਨ ਮਾਡਲ ਕੀ ਹੈ, ਇਸ ਦੇ ਉੱਤੇ ਵਿਚਾਰ ਕਰਨਾ ਬਣਦਾ ਹੈ। ਇਸ ਨੂੰ ਸਿਰਫ ਇੱਕ ਅੱਖਰ ਸਮਝ ਕੇ ਅੱਗੇ ਨਾ ਚਲੇ ਜਾਇਓ। ਇੰਡੋ ਕੈਨੇਡੀਅਨ ਮਾਡਲ ਟ੍ਰੇਡ ਦੇ ਸੰਦਰਭ 'ਚ ਹੈ, ਪਰ ਯਾਦ ਰੱਖੋ ਜੇ ਇੰਡੋ ਕੈਨੇਡੀਅਨ ਮਾਡਲ ਇੱਥੇ ਲਾਗੂ ਹੋਏਗਾ ਤਾਂ ਨਾਲ ਕਨਿਸ਼ਕ ਕਾਂਡ ਵੀ ਲਾਗੂ ਹੋਏਗਾ। ਕਨਿਸ਼ਕ ਕਾਂਡ ਵੀ ਉਹਦੇ ਨਾਲ ਹੀ ਆਏਗਾ। ਉਸ ਦੀ ਝਲਕ ਤੁਸੀਂ ਹੁਣ ਰੈਫਰੈਂਡਮ ਦੀ ਗੱਲ ਜਦੋਂ ਸ਼ੁਰੂ ਹੋਈ ਆ, ਉਸ ਦੀ ਝਲਕ ਤੁਸੀਂ ਦੇਖ ਚੁੱਕੇ ਹੋ। ਮੰਦਰਾਂ ਦੇ ਉੱਤੇ ਹਮਲਾ ਅਸੀਂ ਨਹੀਂ ਕੀਤਾ, ਪਰ ਉਹ ਕਨਿਸ਼ਕ ਕਾਂਡ ਦਾ ਛੋਟੇ ਰੂਪ ਦੇ ਵਿੱਚ ਵਰਤਾਰਾ ਹੈ। ਸਾਨੂੰ ਇਸ ਤਰੀਕੇ ਨਾਲ ਦੇਖਣਾ ਚਾਹੀਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਾ ਸਮਝੋ ਕਿ ਅਸੀਂ ਇਕੱਲੇ ਕਹਿ ਰਹੇ ਹਾਂ। ਇਹ ਐਮਨਿਟੀ ਇੰਟਰਨੈਸ਼ਨਲ ਦੀ ਜਿਹੜੀ ਰਿਪੋਰਟ ਆਈ ਹੈ ਪਿਛਲੇ 2 ਮਹੀਨੇ ਪਹਿਲਾਂ, ਉਹ ਚੀਕ ਕੇ ਸਾਰੇ ਦੁਨੀਆ ਨੂੰ ਇਹ ਗੱਲ ਕਹਿ ਰਹੇ ਆ ਕਿ ਅੱਜ ਜੇ ਵੱਡੀਆਂ ਤਾਕਤਾਂ ਅਮਰੀਕਾ, ਕੈਨੇਡਾ, UK, ਆਸਟ੍ਰੇਲੀਆ ਸਾਫ਼ ਨਾਮ ਲੈ ਕੇ ਗੱਲ ਕਹੀ ਹੈ ਵੀ ਜੇ ਇਹਨਾਂ ਨੇ ਅੱਜ ਫਾਈਨੈਂਸ਼ੀਅਲੀ ਮਦਦ ਕੀਤੀ ਇੰਡੀਆ ਦੀ, ਤਾਂ ਇੱਕ ਇੰਡੀਆ ਦੇ ਵਿੱਚ ਦੁਬਾਰਾ ਐਸਾ ਮਾਹੌਲ ਬਣਾਇਆ ਜਾਏਗਾ ਕਿ ਸਾਰੀਆਂ ਮਾਈਨੋਰਿਟੀਜ਼ ਨੂੰ ਖਤਰਾ ਹੈ। ਇਹ ਮੇਰੀ ਗੱਲ ਨਹੀਂ ਹੈ, ਜਾ ਕੇ ਐਮਨਿਟੀ ਇੰਟਰਨੈਸ਼ਨਲ ਦੀ ਰਿਪੋਰਟ ਤੁਸੀਂ ਪੜ੍ਹ ਸਕਦੇ ਹੋ। ਐਮਨੈਸਟੀ ਇੰਟਰਨੈਸ਼ਨਲ ਦੀ ਉਹਨਾਂ ਨੇ ਵਾਰਨ ਕੀਤਾ ਹੈ ਕਿ ਇਹਨਾਂ ਦੇ ਨਾਲ ਟ੍ਰੇਡ ਬੰਦ ਕਰੋ। ਜੇ ਤੁਸੀਂ ਦੁਨੀਆ ਦੇ ਵਿੱਚ ਬਦਫੈਲੀ ਨੂੰ ਰੋਕਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਸਾਥ ਨਾ ਦਿਓ, ਇਹਨਾਂ ਦੇ ਨਾਲ ਟ੍ਰੇਡ ਬੰਦ ਕਰੋ। ਪਰ ਇੱਥੋਂ ਦੀ ਸਰਕਾਰ ਇਹਨਾਂ ਦੇ ਨਾਲ ਟ੍ਰੇਡ ਵਧਾ ਰਹੀ ਹੈ। ਔਰ ਬੜੇ ਮਾਣ ਨਾਲ ਕਹਿ ਰਹੀ ਹੈ ਕਿ ਅਸੀਂ ਇੱਥੇ ਇੰਡੋ ਕੈਨੇਡੀਅਨ ਮਾਡਲ ਲੈ ਕੇ ਆਉਣਾ। ਜੇ ਇੰਡੋ ਕੈਨੇਡੀਅਨ ਮਾਡਲ ਇੱਥੇ ਆਏਗਾ ਔਰ ਕਨਿਸ਼ਕ ਕਾਂਡ ਵਾਪਰ ਗਿਆ ਤਾਂ ਫਿਰ ਅੱਜ ਸਾਡੇ ਲਈ ਇੱਕ ਹੋਰ ਜ਼ਿੰਮੇਵਾਰੀ ਬਣ ਜਾਏਗੀ ਕਿ ਆਪਣੇ ਆਪ ਨੂੰ ਉਸ ਤੋਂ ਵੱਖ ਕਰੀਏ। ਕੈਨੇਡਾ ਦੇ ਵਿੱਚ ਦੇਖੋ ਸਿੱਖ ਜਥੇਬੰਦੀਆਂ ਅੱਜ ਤੱਕ ਜ਼ੋਰ ਲੱਗਾ ਹੋਇਆ ਹੈ ਸਾਬਤ ਕਰਨ ਵਾਸਤੇ ਕਿ ਉਹ ਸਿੱਖਾਂ ਦਾ ਕਾਰਾ ਨਹੀਂ ਸੀ, ਤੇ ਜੇ ਇੱਥੇ ਹੋ ਗਿਆ ਤੁਹਾਡੇ ਸਾਹਮਣੇ ਹੈ ਕਿ ਇਸ ਵਾਸਤੇ ਕਿੰਨੇ ਲੋਕ ਇਕੱਠੇ ਹੋਏ ਆ ਇਸ ਕਾਰਜ ਵਾਸਤੇ, ਤੇ ਜੇ ਅਜਿਹਾ ਕੁਝ ਵਰਤ ਗਿਆ ਤਾਂ ਅਸੀਂ ਕਿੰਨੇ ਕੁ ਰਹਿ ਜਾਵਾਂਗੇ। ਜੇ ਅੱਜ ਸਮਾਂ ਰਹਿੰਦੇ ਅਸੀਂ ਨਾ ਬੋਲੇ, ਨਾ ਆਵਾਜ਼ ਚੁੱਕੀ, ਤਾਂ ਫਿਰ ਇਹ ਸਮਾਂ ਦੂਰ ਨਹੀਂ। ਜਿੱਧਰ ਨੂੰ ਕਹਾਣੀ ਜਾ ਰਹੀ ਹੈ ਉਸ ਦੇ ਲਈ ਸਾਨੂੰ ਫਿਰ ਤਿਆਰ ਹੋ ਜਾਣਾ ਚਾਹੀਦਾ ਕਿ ਇਹ ਸਾਡੇ ਸਿਰ ਦੇ ਉੱਤੇ ਐਸਾ ਕੁਝ ਕਰਕੇ ਮੜ ਦੇਣਗੇ। ਸੋ ਸਾਨੂੰ ਸਤਰਕ ਰਹਿਣਾ ਚਾਹੀਦਾ। ਗੱਲਾਂ ਬਹੁਤਾਂ ਕਰਨ ਵਾਲੀਆਂ ਪਰ ਸਮਾਂ ਬਹੁਤ ਘੱਟ ਹੈ, ਇਸ ਕਰਕੇ ਗੱਲ ਨੂੰ ਇੱਥੇ ਹੀ ਰੋਕਦੇ ਹਾਂ। ਇੱਕ ਗੱਲ ਦਾ ਜਵਾਬ ਜ਼ਰੂਰ ਦੇਣਾ ਚਾਹੂੰਗਾ ਕਿ ਜਦੋਂ ਇਸ ਪ੍ਰੋਗਰਾਮ ਵਾਸਤੇ ਰੇਡੀਓ ਦੇ ਉੱਤੇ ਇੰਟਰਵਿਊ ਦਿੱਤਾ ਗਿਆ ਤਾਂ ਉਸ ਵੀਰ ਨੇ ਇੱਕ ਸਵਾਲ ਪੁੱਛਿਆ ਸੀ ਕਿ ਪ੍ਰੋਟੈਸਟ ਪੀਸਫੁਲ ਕਿੱਦਾਂ ਹੁੰਦਾ, ਪ੍ਰੋਟੈਸਟ ਪੀਸਫੁਲ ਕਿਉਂ ਨਹੀਂ ਹੋ ਸਕਦਾ।
ਪ੍ਰੋਟੈਸਟ ਪੀਸਫੁਲ ਹੀ ਹੁੰਦਾ ਹੈ, ਪਰ ਇਕੱਲਾ ਇਹ ਪੀਸਫੁਲ ਨਹੀਂ, ਉਹ ਹਥਿਆਰਬੰਦ ਵੀ ਹੁੰਦਾ ਹੈ। ਹੁੰਦਾ ਕਿ ਪ੍ਰੋਟੈਸਟ ਦਾ ਮਤਲਬ ਹੈ ਵਿਰੋਧ ਕਰਨਾ, ਕਿ ਅਸੀਂ ਸਰਕਾਰ ਦੀ ਕਿਸੇ ਵੀ ਨੀਤੀ ਦੇ ਨਾਲ ਜੇ ਸਹਿਮਤ ਨਹੀਂ ਤੇ ਸੰਵਿਧਾਨ ਸਾਨੂੰ ਉਸ ਤੋਂ ਪਾਸੇ ਕਰਦਾ, ਸਾਡੀ ਗੱਲ ਸੁਣੀ ਨਹੀਂ ਜਾਂਦੀ, ਤਾਂ ਫਿਰ ਲੋਕ ਆਪਣੀ ਗੱਲ ਕਰਨ ਦੇ ਲਈ ਸੜਕਾਂ ਤੇ ਉਤਰਦੇ ਆ। ਉਹ ਪੀਸਫੁਲ ਪ੍ਰੋਟੈਸਟ ਹੈ। ਇਸ ਤੋਂ ਅਗਲਾ ਸਟੈਪ ਜਿਹੜਾ ਹੁੰਦਾ ਫਿਰ ਉਹ ਹਥਿਆਰਬੰਦ ਦਾ ਹੁੰਦਾ। ਜੇ ਇੱਥੇ ਵੀ ਸਰਕਾਰਾਂ ਨਹੀਂ ਸੁਣਦੀਆਂ ਫਿਰ ਹਥਿਆਰਬੰਦ ਹੁੰਦਾ। ਅਸੀਂ ਹਥਿਆਰਬੰਦ ਗੱਲ ਨਹੀਂ ਕਰ ਰਹੇ ਇੱਥੇ, ਅਸੀਂ ਪੀਸਫੁਲ ਦੀ ਗੱਲ ਕਰ ਰਹੇ ਹਾਂ। ਸੋ ਇਸ ਕਰਕੇ ਇਹ ਇੱਥੇ ਹਥਿਆਰਾਂ ਦੀ ਕੋਈ ਗੱਲ ਨਹੀਂ ਹੋ ਰਹੀ, ਇਹ ਪੀਸਫੁਲ ਪ੍ਰੋਟੈਸਟ ਹੈ। ਪ੍ਰੋਟੈਸਟ ਆਪਣੀ ਗੱਲ ਵਿਰੋਧ, ਭਾਵੇਂ ਤੁਸੀਂ ਸਹਿਮਤ ਹੋ ਕਿਸੇ ਨੀਤੀ ਦੇ ਨਾਲ ਨਹੀਂ ਹੋ, ਤੁਹਾਡਾ ਹੱਕ ਬਣਦਾ ਉਸ ਦੇ ਵਿਰੋਧ ਦੇ ਵਿੱਚ ਗੱਲ ਕਰਨ ਦਾ, ਪਰ ਅੱਜ ਸਾਨੂੰ ਉਸ ਗੱਲ ਕਰਨ ਤੋਂ ਵੀ ਰੋਕਿਆ ਜਾ ਰਿਹਾ ਹੈ। ਇਸ ਕਰਕੇ ਸਾਨੂੰ ਸੜਕਾਂ ਤੇ ਉਤਰਨਾ ਪਿਆ ਹੈ। ਜ਼ਰੂਰੀ ਹੈ ਇੱਥੋਂ ਦੀ ਜਾ ਕੇ ਤੁਸੀਂ ਉਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਪੁੱਛਿਓ ਕਿ ਤੁਸੀਂ ਸਿੱਖ ਹੋਣ ਦੇ ਬਾਵਜੂਦ ਵੀ, ਪੰਜਾਬੀ ਹੋਣ ਦੇ ਬਾਵਜੂਦ ਵੀ ਇਸ ਪ੍ਰੋਟੈਸਟ ਦਾ ਹਿੱਸਾ ਕਿਉਂ ਨਹੀਂ ਸੀ? ਡਰ ਸੀ? ਜੇ ਡਰ ਸੀ ਫਿਰ ਤੁਸੀਂ ਸਿੱਖ ਨਹੀਂ, ਕਿਉਂਕਿ ਗੁਰੂ ਦਾ ਹੁਕਮ ਹੈ ਕਿ ਡਰ ਤੇ ਸਿੱਖੀ ਇਕੱਠੇ ਨਹੀਂ ਚੱਲਦੇ। ਡਰ ਕੀ ਤੇ ਸਿੱਖੀ ਕੀ? ਸਿੱਖ ਦਾ ਪਹਿਲਾ ਫਰਜ਼ ਹੈ ਨਿਤਾਣਿਆਂ ਦੇ ਨਾਲ ਖੜਨ ਦਾ। ਅਸੀਂ ਹਰ ਰੋਜ਼ 2 ਵੇਲੇ ਦੀ ਅਰਦਾਸ ਦੇ ਵਿੱਚ ਨਿਤਾਣਿਆਂ ਦਾ ਤਾਣ, ਨਿਮਾਣਿਆਂ ਦਾ ਮਾਣ, ਨਿਓਟਿਆਂ ਦੀ ਓਟ ਦੀ ਗੱਲ ਕਰਦੇ ਹਾਂ। ਤੇ ਅੱਜ ਉਹ ਲੋਕ ਜਿੱਥੇ 2 ਵਕਤ ਦੀ ਅਰਦਾਸ ਗੁਰੂ ਘਰਾਂ ਦੇ ਵਿੱਚ ਹੁੰਦੀ ਆ, ਉਹ ਲੋਕ ਉਹਨਾਂ ਲੋਕਾਂ ਦੀ ਆਵਾਜ਼ ਦੇ ਨਾਲ ਆਵਾਜ਼ ਮਿਲਾਉਣ ਤੋਂ ਮਨਫੀ ਹੈ, ਉਹ ਭਗੌੜੇ ਆ। ਸੋ ਫੈਸਲਾ ਤੁਸੀਂ ਕਰਨਾ ਹੈ। ਅਸੀਂ ਤਾਂ ਜਵਾਬ ਦੇ ਜਿੰਨੇ ਜੋਗੇ ਹਾਂ ਕਰ ਰਹੇ ਹਾਂ, ਪਰ ਤੁਸੀਂ ਸਾਡਾ ਸਾਥ ਦਿਓ। ਨਾ ਸਿਰਫ ਇਹਨਾਂ ਗੱਲਾਂ ਨੂੰ ਕਰਨ ਦੇ ਲਈ, ਸਗੋਂ ਇਹੋ ਜਿਹੇ ਪ੍ਰੋਗਰਾਮ ਅਸੀਂ ਉਲੀਕਦੇ ਰਹਿੰਦੇ ਹਾਂ। ਮੈਂ ਅੱਜ ਫਿਰ ਦੱਸ ਦਿਆਂ ਕਿ ਇਸ ਤੋਂ ਬਾਅਦ 84 ਦਾ ਪ੍ਰੋਗਰਾਮ ਜ਼ਰੂਰ ਹੋਏਗਾ। 15 ਅਗਸਤ ਦੇ ਵਿੱਚ ਇੱਕ ਹੋਰ ਪ੍ਰੋਟੈਸਟ ਜ਼ਰੂਰ ਹੋਏਗਾ। ਉਸ ਤੋਂ ਬਾਅਦ ਨਵੰਬਰ 84 ਦੀ ਗੱਲ ਵੀ ਕੀਤੀ ਜਾਏਗੀ। 4 ਪ੍ਰੋਗਰਾਮ ਸਿੱਖ ਕੌਂਸਲ ਦੇ ਵੱਲੋਂ ਨਿਰੰਤਰ ਕੀਤੇ ਜਾਣਗੇ। ਪਰ ਪ੍ਰੋਗਰਾਮ ਉਲੀਕਣ ਦੇ ਲਈ ਸਾਨੂੰ ਜਿੱਥੇ ਤੁਹਾਡੀ ਲੋੜ ਹੈ, ਤੁਹਾਡੀ ਆਵਾਜ਼ ਦੀ ਲੋੜ ਹੈ, ਉੱਥੇ ਸਾਨੂੰ ਮਾਇਕ ਸਹਾਇਤਾ ਦੀ ਵੀ ਲੋੜ ਹੈ। ਜੇ ਤੁਸੀਂ ਅੱਗੇ ਨਹੀਂ ਆ ਸਕਦੇ, ਘੱਟੋ ਘੱਟ ਪਿੱਛੇ ਰਹਿ ਕੇ ਸਾਡਾ ਸਾਥ ਜ਼ਰੂਰ ਦਿਓ। ਆਰਥਿਕ ਰੂਪ 'ਚ ਵੀ ਤੇ ਹੋਰ ਕਿਸੇ ਸੇਵਾ ਦੇ ਰੂਪ 'ਚ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੇਵਾਵਾਂ ਕਰਨ ਵਾਲੀਆਂ ਬਹੁਤ ਹੁੰਦੀਆਂ ਨੇ, ਕੰਮ ਕਰਨ ਵਾਲੇ ਬਹੁਤ ਘੱਟ ਹੁੰਦੇ ਆ। ਸੋ ਜੋ ਅੱਜ ਦਾ ਇਹ ਪ੍ਰੋਗਰਾਮ ਹੈ, ਇਸ ਨੂੰ ਵੀ ਕਰਨ ਦੇ ਲੱਗਿਆ ਸਾਨੂੰ ਬਹੁਤ ਸਮਾਂ ਲੱਗਿਆ। 1 ਹਫ਼ਤੇ ਤੋਂ ਪਿਛਲੇ ਤੋਂ ਤਿਆਰੀ ਚੱਲ ਰਹੀ ਸੀ ਤੇ ਅੱਜ ਜਾ ਕੇ ਮੁਕੰਮਲ ਹੋਇਆ ਇਹ ਪ੍ਰੋਗਰਾਮ। ਜਿਹੜੇ ਵੀਰਾਂ ਨੇ ਸਾਥ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪੰਥ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜ਼ਰੂਰ ਯਾਦ ਰੱਖੇਗਾ। ਗੱਲ ਨੂੰ ਇੱਥੇ ਸਮੇਟਦਾ ਹੋਇਆ ਖਿਮਾ ਦਾ ਜਾਚਕਾਂ ਜੀ, ਜੇ ਕੋਈ ਗਲਤ ਕਰ ਗਿਆ ਹੋਵਾਂ, ਗਲਤੀ ਬੋਲਣ ਲੱਗਿਆ ਤਾਂ ਮੈਨੂੰ ਮਾਫ ਕਰਨਾ ਤੇ ਆਪਣਾ ਫਰਜ਼ ਪਛਾਣ ਕੇ ਸਾਡਾ ਸਾਥ ਜ਼ਰੂਰ ਦਿਓ। ਤੁਸੀਂ ਕੈਸ਼ ਵੀ ਦੇ ਸਕਦੇ ਹੋ, ਕਾਰਡ ਦੇ ਥਰੂ ਪੇਮੈਂਟ ਵੀ ਕਰ ਸਕਦੇ ਹੋ, ਜਿੱਦਾਂ ਦਾ ਵੀ ਤੁਹਾਨੂੰ ਮੋਡ ਚਾਹੀਦਾ ਸਾਡੇ ਕੋਲੇ ਅਵੇਲੇਬਲ ਹੈ। ਸੋ ਜ਼ਰੂਰ ਸਾਡਾ ਸਾਥ ਦਿਓ। ਇਸ ਤੋਂ ਬਾਅਦ 21 ਤਰੀਕ ਨੂੰ ਇੱਕ ਪ੍ਰੋਗਰਾਮ ਹੈ ਜੋ ਉਲੀਕਿਆ ਜਾ ਰਿਹਾ ਹੈ, ਕਿਉਂਕਿ ਉਸ ਦਿਨ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਪੰਜਾਬੀ ਹੋਣ ਦੇ ਨਾਤੇ ਪੰਜਾਬੀ ਦੀ ਗੱਲ ਕਰਨਾ ਵੀ ਸਾਡਾ ਹੱਕ ਹੈ। ਜਿੱਥੇ ਅਸੀਂ ਆਪਣੇ ਸੰਵਿਧਾਨਿਕ ਹੱਕਾਂ ਦੀ ਗੱਲ ਕਰਦੇ ਹਾਂ, ਉੱਥੇ ਬੋਲੀ ਦੇ ਪ੍ਰਤੀ ਆਪਣੇ ਫਰਜ਼ ਨੂੰ ਪਛਾਣਦੇ ਹੋਏ ਇੱਕ ਪ੍ਰੋਗਰਾਮ ਛੋਟਾ ਜਿਹਾ ਲਿਖਿਆ ਜਾ ਰਿਹਾ। ਤੁਸੀਂ ਫੇਸਬੁੱਕ ਪੇਜ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਪੂਰੀ ਡਿਟੇਲ ਹਾਸਲ ਕਰ ਸਕਦੇ ਹੋ। ਆਪਾਂ ਇੱਥੇ ਗੱਲ ਨੂੰ ਨਿਬੇੜਦੇ ਹਾਂ। ਇਸ ਤੋਂ ਬਾਅਦ ਮਨਦੀਪ ਸਿੰਘ ਤੁਹਾਨੂੰ ਦੱਸ ਦੇਣਗੇ ਜੇ ਉਸ ਦੇ ਕੋਲ ਜੇ ਉਹਨਾਂ ਕੋਲ ਹੋਰ ਕੋਈ ਡਿਟੇਲ ਹੋਏਗੀ। ਸੋ ਇਸ ਪ੍ਰੋਗਰਾਮ ਨੂੰ ਇੱਥੇ 5 ਜਕਾਰਿਆਂ ਦੇ ਨਾਲ, 5 ਨਹੀਂ ਜਿੰਨਾ ਆਵਾਜ਼ ਨੇ ਸਾਥ ਦਿੱਤਾ, ਜ਼ਰੂਰ ਕਰਾਂਗੇ। ਸੋ ਆਓ ਜਕਾਰਿਆਂ ਦੀ ਸ਼ੁਰੂਆਤ ਕਰਦੇ ਆ। ਜੇ ਬੋਲਦਿਆਂ ਗਲਤੀ ਹੋ ਗਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ। Coming to the conclusion of the program, the last few minutes, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਵੀ ਸੁਖਵਿੰਦਰ ਸਿੰਘ ਹੁਣੀ ਦੱਸਦੇ ਸੀਗੇ ਕਿ 2 ਬੇਨਤੀਆਂ ਉਹਨਾਂ ਦੇ ਪ੍ਰਤੀ।
ਇੱਕ ਹੈਗਾ ਕਿ 21 ਤਰੀਕ ਨੂੰ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਆ ਰਿਹਾ, ਉਹਦੇ ਸੰਬੰਧ 'ਚ 25 ਫੈਬਰਰੀ ਨੂੰ ਐਡਿਥ ਕੋਵਨ ਯੂਨੀਵਰਸਿਟੀ ਮਾਊਂਟ ਲੋਲੀ 5 ਵਜੇ ਤੋਂ ਲੈ ਕੇ 7 ਵਜੇ ਤੱਕ 117 ਰੂਮ ਨੰਬਰ ਦੇ ਵਿੱਚ ਐਕੈਡੈਮਿਕ ਲੈਵਲ ਦੇ ਉੱਤੇ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਦੇ ਉੱਤੇ ਇੱਕ ਪ੍ਰੋਗਰਾਮ ਆ, ਜਿਹਦੇ ਵਿੱਚ ਪੰਜਾਬੀ, ਸ਼ਾਹਮੁਖੀ ਉਰਦੂ ਜਾਂ ਜਿਹੜਾ ਆਪਣੇ ਖਿੱਤੇ ਦੀਆਂ ਬੋਲੀਆਂ ਉਹਦੀ ਬਚਾਅ, ਉਹਦੀ ਰਿਸਰਚ ਦੇ ਉੱਤੇ ਗੱਲ ਕੀਤੀ ਜਾਊਗੀ। ਦੂਸਰੀ ਬੇਨਤੀ ਗੁਰਮੁਖੀ ਵਿਦਿਆਲਾ ਦੀ ਟੀਮ ਤੋਂ ਆ ਕਿ ਉਹਨਾਂ ਦੀਆਂ ਐਡਮਿਸ਼ਨਸ ਕੈਵਰਸ਼ਮ ਪ੍ਰਾਇਮਰੀ ਵੈਲੀ ਸਕੂਲ ਦੇ ਵਿੱਚ ਖੁੱਲ੍ਹੀਆਂ ਆ। ਤੁਸੀਂ ਐਡਮਿਸ਼ਨ www.gurmukhividyala.com.au ਤੋਂ ਤੁਸੀਂ ਐਡਮਿਸ਼ਨ ਕਰਾ ਸਕਦੇ ਆ। 4 ਫੈਬਰਰੀ ਨੂੰ ਕੈਵਰਸ਼ਮ ਸਕੂਲ ਦੇ ਵਿੱਚ ਸਵੇਰ ਨੂੰ 8:30 ਵਜੇ ਕਲਾਸਾਂ ਸ਼ੁਰੂ ਆ, ਤੇ ਜਿਨ੍ਹਾਂ ਨੇ ਪੇਰੈਂਟਸ ਨੇ ਆਲਰੇਡੀ ਇਹਨੂੰ ਕੀਤਾ ਹੋਇਆ ਐਡਮਿਸ਼ਨ, ਉਹਨਾਂ ਨੂੰ ਬੇਨਤੀ ਹੈ ਵੀ ਉਹਨਾਂ ਦਾ ਦੋਨੇ ਪੇਰੈਂਟਸ 'ਚੋਂ ਇੱਕ ਦਾ ਆਉਣਾ ਲਾਜ਼ਮੀ ਆ, ਜਿਹੜਾ ਪੇਰੈਂਟਸ ਟੀਚਰ ਮੀਟਿੰਗ ਹੋਣੀ ਆ। ਵੀ ਕਮਿੰਗ ਟੂ ਦ ਕੰਕਲੂਸ਼ਨ ਆਫ ਦ ਪ੍ਰੋਗਰਾਮ, can I please quickly invite the 3 friends, free media that we have here today, so we can offer our token of appreciation. Because we are running really short on time, I'll ask all 3 of you to come here, receive your tokens of appreciation. Can I please, मैं बेनती करूँगा कि संगत दे विचों 5 सिंह निशान साहब दे नाल आके स्टेज के सामने आ जाण ते संगत वाल नूं करके मुख ते ਜਿਹੜੇ ਫ੍ਰੀਲਾਂਸ ਵਾਲੇ ਮੀਡੀਆ ਨੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਸਨਮਾਨ ਆ ਉਹ ਜ਼ਰੂਰ ਦੇਣ ਜੀ। ਬੇਨਤੀ ਹੈ ਜੀ 5 ਸਿੰਘ ਅੱਗੇ ਆ ਜਾਣ ਜੀ। Can I ask Mr. Scott Johnson, we'll invite you at the front. We want to say thank you for being with us today. Mr. Scott Johnson, who is representing he's representing Scorpion Media and Tribal Action Group. Can I also ask Mr. Richie George from Max Freedom to also come at the front. He's also covering today's event on his Facebook and YouTube. Can I also ask Ms. Robin Jackson Stegner, if I've pronounced your name correctly. She's from Courage is Cure. We want to say thank you so much for being with us. You've made history with us today, this being the 7th protest in front of the Indian Council and yours being the 2nd with us. We hope that you extend the same courage. We were going to offer you these 3 tokens of appreciation just quickly, and then ਸੰਗਤ ਨੂੰ ਬੇਨਤੀ ਹੈ ਕਿ ਇੱਕ ਜਕਾਰਾ ਜਦੋਂ ਆਹ 3 ਬੁੱਕਾਂ ਆਪਾਂ ਸਾਰਿਆਂ ਨੂੰ ਦੇਤੀਆਂ ਫਿਰ ਉਸ ਤੋਂ ਬਾਅਦ ਆਪਾਂ ਸਮਾਪਤੀ ਕਰਦੇ ਹਾਂ। बोलो for being with us once again. एक बेनती पंजाबी सिख काउंसिल ते पंजाबी यूथ फैडरेशन वालों आई थिंक बेनती पंजाबी यूथ फैडरेशन WA वालों उन्होंने दसिया कि 18 फैबररी ਨੂੰ ਦੁਪਹਿਰ ਨੂੰ 2 ਵਜੇ ਤੋਂ ਸ਼ੁਰੂ ਹੋ ਰਿਹਾ ਇੱਕ ਸਾਲਾਨਾ ਸੁਖਮਣੀ ਸਾਲਾਨਾ ਸ਼ਰਧਾਂਜਲੀ ਸਮਾਗਮ ਆ। ਇਹ ਕਰਵਾਉਣ ਜਾ ਰਹੇ ਨੇ ਕੈਂਬੋਡੀਅਨ ਟੈਂਪਲ ਜਿਹੜਾ ਹੈਗਾ ਕੈਵਰਸ਼ਮ ਤੇ ਦੱਸ ਰਹੇ ਨੇ ਵੀ ਦੀਪ ਸਿੱਧੂ ਦੀ ਯਾਦ ਦੇ ਵਿੱਚ ਇਹਨਾਂ ਨੇ ਇਹ ਪ੍ਰੋਗਰਾਮ ਕਰਾਉਣਾ ਆ। ਆਪ ਜੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜੀ ਤੁਸੀਂ ਇਸ ਪ੍ਰੋਗਰਾਮ ਦੇ ਉੱਤੇ ਆ ਕੇ ਵੀ ਜ਼ਰੂਰ ਸ਼ਮੂਲੀਅਤ ਕਰੋ। ਇਹਨਾਂ ਨੇ ਆਪਣੇ ਪੇਜ ਦੇ ਉੱਤੇ ਫੇਸਬੁੱਕ ਪੇਜ ਦੇ ਉੱਤੇ ਪੋਸਟਰ ਪਾਇਆ ਤੇ ਕੰਟੈਕਟ ਨੰਬਰ ਨੇ, ਤੇ ਵਧੇਰੇ ਜਾਣਕਾਰੀ ਲਈ ਉਹ ਜਿਹੜੇ ਕੰਟੈਕਟ ਨੰਬਰ ਨੇ ਪਲੀਜ਼ ਤੁਸੀਂ ਉਹਨਾਂ ਤੇ ਫੋਨ ਕਰਕੇ ਪ੍ਰੋਗਰਾਮ ਬਾਰੇ ਪਤਾ ਕਰ ਸਕਦੇ ਹੋ। ਥੈਂਕ ਯੂ ਸਕਾਟ, ਰਿਚੀ ਐਂਡ ਰੋਬਿਨ ਫॉर ਬੀਇੰਗ ਹੇਅਰ ਟੁਡੇ। We're going to conclude the protest with 5 jakaras again. ਉਸ ਤੋਂ ਬਾਅਦ ਬੇਨਤੀ ਹੈ ਕਿਉਂਕਿ ਆਪਾਂ ਥੋੜਾ ਜਿਹਾ ਟਾਈਮ ਜ਼ਿਆਦਾ ਲੈ ਲਿਆ ਆ ਪਰਮਿਟ ਤੋਂ, ਤਾਂ ਬੇਨਤੀ ਹੈ ਕਿ 5 ਜਕਾਰਿਆਂ ਤੋਂ ਬਾਅਦ ਆਪਾਂ ਥੋੜਾ ਜਿਹਾ ਇੱਕ ਇਕੱਠੇ ਨਾ ਖੜੀਏ, ਥੋੜਾ ਜਿਹਾ ਖਿਲਰ ਜੀਏ ਕਿ ਪੁਲਿਸ ਨੂੰ ਪਤਾ ਲੱਗ ਜੇ ਵੀ ਹੁਣ ਆਪਾਂ ਪੈਕਅਪ ਕਰ ਰਹੇ ਹਾਂ। 5 ਜਕਾਰੇ ਫਿਰ ਸਮਾਪਤੀ ਹੈ ਜੀ। ਬੋਲੇ ਸੋ
ਅੱਜ ਸਾਡੇ ਵਿੱਚ ਸਾਡੇ ਬਜ਼ੁਰਗ ਜਿਨ੍ਹਾਂ ਨੇ ਸਾਨੂੰ ਇਹ ਸਾਰਾ ਕੁਝ ਸਿਖਾਇਆ ਜਾਂ ਦੱਸਿਆ, ਜਿਨ੍ਹਾਂ ਦੇ ਅਸੀਂ ਪੈਰ ਫੜਦੇ ਹੋਏ ਪੈਰ ਦੇ ਉੱਤੇ ਪੈਰ ਰੱਖਦੇ ਹੋਏ ਅਸੀਂ ਇੱਥੇ ਪਹੁੰਚੇ ਹਾਂ। ਅੱਜ ਉਹ ਵੀ ਸਾਡੇ ਵਿੱਚ ਹੈ। ਅੱਜ ਇਉਂ ਪ੍ਰਤੀਤ ਹੋ ਰਿਹਾ ਹੈ ਕਿ ਇਹ ਜੋ ਫਰਜ਼ ਬਜ਼ੁਰਗਾਂ ਤੋਂ ਸਾਡੇ ਹੱਥ 'ਚ ਆਇਆ, ਜੋ ਇਹ ਕੌਮੀ ਫਰਜ਼ ਇਹਨਾਂ ਨੇ ਇੰਨੀ ਦੇਰ ਨਿਭਾਇਆ, ਜੋ ਸਾਡੇ ਮੋਢਿਆਂ ਤੇ ਜ਼ਿੰਮੇਵਾਰੀ ਆਈ ਹੈ। ਸੋ ਇਹਨਾਂ ਬਜ਼ੁਰਗਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਵਿੱਚ ਅੱਜ ਹਾਜ਼ਰ ਹੋਏ ਆ। ਸੋ ਇਹਨਾਂ ਦੇ ਲਈ ਇੱਕ ਜੈਕਾਰਾ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਜ਼ਰੂਰ ਛੱਡਾਂ। ਸਾਥ ਦਿਓ, ਬੋਲੋ। ਜੀ ਆਪ ਜੀ ਸਾਰਿਆਂ ਦਾ ਫਿਰ ਇੱਕ ਵਾਰੀ ਤੇ ਬੇਨਤੀ ਹੈ ਜੀ ਕਿ ਆਪਾਂ ਸਾਰੇ ਜਣੇ ਇੱਕ ਦੂਸਰੇ ਦੀ ਹੈਲਪ ਕਰਕੇ ਤੇ ਆਪਾਂ ਜਿਹੜਾ ਪੈਕਅਪ ਦਾ ਕਾਰਜ ਆ ਉਹ ਜ਼ਰੂਰ ਕਰ ਲੈਂਦੇ ਹਾਂ ਜੀ। ਤੇ ਜੇ ਕਿਸੇ ਨੇ ਹਜੇ ਤੱਕ ਪ੍ਰਸ਼ਾਦਾ ਪਾਣੀ ਲੰਗਰ ਨਹੀਂ ਛਕਿਆ, ਕਿਰਪਾ ਕਰਕੇ ਪਲੀਜ਼ ਉਹ ਜ਼ਰੂਰ ਛਕ ਕੇ ਜਾਣ। ਫਿਰ ਇੱਕ ਵਾਰੀ ਫਿਰ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਕੁਝ ਸੰਗਤ 40-40 50-50 ਕਿਲੋਮੀਟਰ ਦੂਰੋਂ ਆਈ ਆ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ